ਤੂੰ ਪਾਗਲ ਹੈ ਤੈਨੂੰ। ਮੈਨੂੰ ਯਾਦ ਹੈ ਮੈਂ ਆਪਣੇ ਮੋਮ ਨਾਲ ਗੱਲਾਂ ਕਰਦੀ ਹੁੰਦੀ ਸੀ ਇਹਦੇ ਬਾਰੇ, ਅਤੇ ਉਹ ਕਹਿੰਦੇ ਸੀ ਵੀ ਤੈਨੂੰ ਰੱਬ ਨੇ ਤੈਨੂੰ ਬੰਦਾ ਬਣਾ ਕੇ ਭੇਜਿਆ। ਇਹ ਦੁਨੀਆ ਬੰਦਿਆਂ ਦੀ ਆ, ਰਾਈਟ? ਅਤੇ ਤੂੰ ਆਪਣੀ ਮਰਦਾਨਗੀ ਨੂੰ ਕਿਉਂ ਤੂੰ ਤਬਾਹ ਕਰਨਾ ਚਾਹੁੰਦੀ ਹੈ? ਤੈਨੂੰ ਦੁਨੀਆ ਨੇ ਉਹ ਚੀਜ਼ ਦਿੱਤੀ, ਤੈਨੂੰ ਰੱਬ ਨੇ, ਯੂਨੀਵਰਸ ਨੇ ਉਹ ਚੀਜ਼ ਦਿੱਤੀ ਜਿਹਨੂੰ ਹਰ ਕੋਈ ਚਾਹੁੰਦਾ। ਤੈਨੂੰ ਕੀ ਲੱਗਦਾ ਕਿ ਤੂੰ ਇਹ ਸਭ ਨੂੰ ਛੱਡ ਕੇ ਤੂੰ ਜ਼ਿਆਦਾ ਮਹਾਨ ਬਣ ਜਾਏਗੀ? ਮੈਂ ਸੀ 15-16 ਸਾਲ ਦੀ, ਮੈਨੂੰ ਸੀ ਯਾਰ ਮੈਨੂੰ ਇਹ ਗੱਲਾਂ ਮੈਨੂੰ ਬੱਚਿਆਂ ਨੂੰ ਇੱਥੇ ਇਹ ਗੱਲਾਂ ਦੀ ਕੀ ਸਮਝ ਹੁੰਦੀ ਹੈ। ਹੁਣ ਲੱਗਦਾ ਪਤਾ ਕਿ ਉਹ ਕੀ ਕਹਿੰਦੇ ਸੀ। ਅਤੇ ਉਦੋਂ ਖੁਦ ਨੂੰ ਪਤਾ ਚੱਲਣ ਲੱਗਿਆ ਕਿ ਮੈਨੂੰ ਖੁਦ ਦੀ ਬਾਡੀ ਤੋਂ ਵੀ ਥੋੜ੍ਹਾ ਅਜੀਬ ਫੀਲ ਹੁੰਦਾ। ਕੁਛ ਮੇਰੇ ਹੈ ਨਾ ਫੇਸ਼ੀਅਲ ਹੇਅਰ ਉਦੋਂ ਆਉਣੇ ਸ਼ੁਰੂ ਹੋਏ, ਆਵਾਜ਼ ਬਦਲਣੀ ਸ਼ੁਰੂ ਹੁੰਦੀ ਆ। ਉਹ ਸਭ ਗੱਲਾਂ ਤੋਂ ਮੈਨੂੰ ਲੱਗਦਾ ਸੀ ਯਾਰ ਦਿਸ ਡਜ਼ਨਟ ਫੀਲ ਲਾਈਕ ਮੀ। ਮੈਨੂੰ ਨਹੀਂ ਲੱਗਦਾ ਕਿ ਮੇਰੀ ਆ, ਮੇਰੀ ਆਵਾਜ਼ ਮੇਰੀ ਆ, ਮੈਂ ਇਹਨੂੰ ਕਿਵੇਂ ਚੇਂਜ ਕਰਾਂ। 11ਵੀਂ-12ਵੀਂ 'ਚ ਪਤਾ ਲੱਗ ਗਿਆ ਸੀ ਕਿ ਜਿੰਨਾ ਮਰਜ਼ੀ ਮੈਂ ਕੁਛ ਕਰ ਲਾਂ, ਜਿੰਨਾ ਮਰਜ਼ੀ ਅੱਗੇ ਵੱਧ ਜਾ ਜ਼ਿੰਦਗੀ 'ਚ, ਜਿੰਨੇ ਮਰਜ਼ੀ ਮੈਡਲਸ ਹੋਣ, ਜਿੰਨੇ ਮਰਜ਼ੀ ਮੇਰੇ ਜੋ ਗ੍ਰੇਡਸ ਹੋਣ, ਦੁਨੀਆ ਨੇ ਮੈਨੂੰ ਆਪਣੇ ਤੋਂ ਘੱਟ ਸਮਝਣਾ। ਮੇਰੀ ਸਾਈਡ ਜਿਹੜੀ ਕਲਾਸ ਸੀ ਨਾ, ਸਾਹਮਣੇ ਗਰਾਊਂਡ ਸਾਹਮਣੇ ਖੜੀ ਸੀ, ਉਹ ਸਭ ਨੇ ਮੈਨੂੰ ਗਲਤ ਅਪਸ਼ਬਦ ਕਹਿਣੇ ਸ਼ੁਰੂ ਕਰਤੇ, ਜਿਹੜੇ ਕਿ ਹੈ ਨਾ ਸਾਡੀ ਕਮਿਊਨਿਟੀ ਦੇ ਲੋਕਾਂ ਨੂੰ ਕਹਿੰਦੇ ਆਪਾਂ ਸੁਣਦੇ ਹਾਂ, 4-5 ਹੈਗੇ ਚੁਣਵੇਂ ਸ਼ਬਦ ਇੰਨੀ ਉੱਚੀ ਉੱਚੀ ਕਹਿਣ ਲੱਗ ਗਏ। ਅਤੇ ਟੀਚਰਸ ਨੇ ਉਹਨਾਂ ਨੂੰ ਉੱਧਰੋਂ ਚੁੱਪ ਕਰਾਉਣ, ਤਾਂ ਉਹਨਾਂ ਨਾਲ ਲੱਗ ਕੇ ਦੂਜੀ ਸਾਈਡ ਸ਼ੁਰੂ ਹੋ ਗਈ। ਜਿਹੜੇ ਛੋਟੇ ਬੱਚੇ ਸੀ, ਜਿਹੜੇ ਸਾਡੇ ਤੋਂ ਬਹੁਤ ਛੋਟੇ ਸੀ, ਹੈ ਨਾ, ਉਹਨਾਂ ਨੂੰ ਵੀ ਸੁਣ ਲਿਆ ਸ਼ਬਦ। ਉੱਧਰੋਂ ਫਿਰ ਉੱਧਰ ਮੈਨੂੰ ਲੱਗਿਆ ਕਿ ਜਿਹੜੀ ਇੱਕ ਮੂਮੈਂਟ ਜਿੱਥੇ ਮੈਂ ਇੰਨਾ ਕੁਛ ਹਾਸਿਲ ਕੀਤਾ ਦੁਨੀਆ ਲਈ, ਹੈ ਨਾ, ਜੇ ਮੈਂ ਇੱਥੇ ਵੀ ਹੁਣ ਵੀ ਮਾੜੀ ਮੋਟੀ ਰਿਸਪੈਕਟ ਨਹੀਂ ਮਿਲ ਸਕਦੀ ਮੈਨੂੰ ਦੁਨੀਆ ਤੋਂ, ਤਾਂ ਮੈਂ ਹੁਣ ਤੱਕ ਯਾਰ ਮੈਂ ਕੀ ਕਰਦੀ ਰਹੀ ਹਾਂ। ਮੇਰੇ ਟੀਚਰ ਨੇ, ਸਾਡੇ ਜਿਹੜੀ ਮੈਥ ਦੇ ਟੀਚਰ ਸੀ ਉਦੋਂ, ਉਹਨਾਂ ਨੇ ਸਭ ਦੇ ਸਾਹਮਣੇ ਮੈਨੂੰ ਅੱਗੇ ਖੜ੍ਹਾ ਕੀਤਾ ਕਲਾਸ ਦੇ, ਕਹਿੰਦੇ ਵੀ ਕੁਛ ਇਹਨਾਂ ਨੇ ਮੈਨੂੰ ਹਜੇ ਤੱਕ ਗੱਲਾਂ ਇਹ ਯਾਦ ਨੇ, ਕਹਿੰਦੇ ਵੀ ਕੁਛ ਬੱਚੇ ਫੋਰਚੂਨੇਟ ਹੁੰਦੇ ਨੇ, ਕੁਛ ਬੱਚੇ ਅਨਫੋਰਚੂਨੇਟ ਹੁੰਦੇ ਨੇ। ਜਿਹੜੇ ਬੱਚੇ ਤੁਹਾਡੇ ਤੋਂ ਘੱਟ ਫੋਰਚੂਨੇਟ ਹੁੰਦੇ ਨੇ, ਉਹਨਾਂ ਨੂੰ ਘੱਟ ਨਹੀਂ ਸਮਝਣਾ ਚਾਹੀਦਾ। ਓਹ ਨੋ। ਮੈਂ ਕਿਹਾ ਸਾਰੀ ਕਲਾਸ ਦੇ ਸਾਹਮਣੇ ਤੁਹਾਨੂੰ ਅਨਫੋਰਚੂਨੇਟ ਕਿਹਾ ਜਾ ਰਿਹਾ। ਜਿਹੜੇ ਲੋਕ ਸਮਝਦੇ ਵੀ ਸੀ, this is hard, oh my god, I don't want to cry, ਜਿਹੜੇ ਲੋਕ ਸਮਝਦੇ ਵੀ ਸੀ, ਉਹ ਦੂਜਿਆਂ ਦੇ ਸਾਹਮਣੇ ਖੜੇ ਨਹੀਂ ਹੋਣਾ ਚਾਹੁੰਦੇ ਸੀ। Oh my god, I'm so sorry. No, please don't be. Hi Mackenzie. Hello. ਕੀ ਹਾਲ ਚਾਲ? ਵਧੀਆ ਜੀ, ਤੁਸੀਂ ਸੁਣਾਓ? ਬਹੁਤ ਵਧੀਆ। I'm so excited ਕਿ ਤੁਸੀਂ ਚਾਏ ਵਿਦ ਟੀ ਤੇ ਅੱਜ ਆਏ ਹੋ। ਮੈਂ ਵੀ ਸੋਚਿਆ ਨਹੀਂ ਸੀ ਕਿ ਇੱਥੇ ਹੋਂ, ਪਰ somehow we made it happen. We did make it happen. Mackenzie ਨੂੰ ਪਹਿਲੀ ਵਾਰੀ ਮੈਂ TikTok ਤੇ ਦੇਖਿਆ ਸੀ, ਔਰ ਮੈਂ TikTok ਤੇ ਦੇਖ ਕੇ ਇੰਨੀ ਜ਼ਿਆਦਾ ਫੈਸੀਨੇਟ ਹੋਈ ਸੀ ਕਿ ਮੈਨੂੰ ਇਹਨਾਂ ਨੂੰ ਸਪੈਸ਼ਲ ਇਨਵਾਈਟ ਭੇਜਣਾ ਪਿਆ, ਅਤੇ ਇਹਨਾਂ ਨੇ ਸਪੈਸ਼ਲੀ ਟੋਰਾਂਟੋ ਤੋਂ ਆ ਕੇ ਪੋਡਕਾਸਟ ਦਾ ਹਿੱਸਾ ਬਣਨ ਦਾ ਫੈਸਲਾ ਕੀਤਾ, ਐਂਡ ਆਈ ਐਮ ਸੋ ਗ੍ਰੇਟਫੁਲ ਫॉर ਦੈਟ। ਥੈਂਕ ਯੂ। ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਸਾਨੂੰ TikTok ਤੇ ਦੇਖਿਆ। ਮੈਨੂੰ ਲੱਗਦਾ ਮੇਰੇ TikTok ਨਾਲ ਆਪਣੇ ਸਾਰੇ ਪੰਜਾਬੀ ਲੋਕਾਂ ਨੂੰ somehow ਉਹ ਪਹੁੰਚ ਚੁੱਕੀ ਆ। ਉਹ ਜਿੱਥੇ ਵੀ ਹੁਣ ਜਾਵਾਂ, ਸਪੈਸ਼ਲੀ ਬਰੈਂਪਟਨ ਜਾਂ ਸਰੀ 'ਚ, ਉਹਨਾਂ ਨੂੰ ਪਤਾ ਹੁੰਦਾ ਮੇਰੇ TikTok ਤੋਂ ਕਿ ਮੈਂ ਕੌਣ। ਮੈਨੂੰ ਪਤਾ ਨਹੀਂ ਸੀ ਇੰਨਾ ਹੋਊਗਾ, ਪਰ ਮੈਂ ਤਾਂ ਇੱਕ ਛੋਟੀ ਜਿਹੀ ਵੀਡੀਓ ਬਣਾਈ ਸੀ, ਸੋਚਿਆ ਨਹੀਂ ਸੀ ਕੁਛ ਹੋਊ। ਅਤੇ ਹੁਣ ਐਵੇਂ ਹੈ ਕਿ ਮੇਰਾ ਨਾਮ Mackenzie TikTok ਦੇ ਥਰੂ ਪੰਜਾਬੀ ਕਮਿਊਨਿਟੀ ਜਾਣਨ ਨੂੰ ਮਿਲਦਾ। ਨਹੀਂ, ਪੰਜਾਬੀ ਕਮਿਊਨਿਟੀ Mackenzie ਤਾਂ ਨਹੀਂ ਕਹਿੰਦੀ ਜੀ, ਉਹ ਕਹਿੰਦੇ Mackenzie, ਉਹ ਵੀ ਸਹੀ ਆ, ਜਿਵੇਂ ਮਰਜ਼ੀ ਬੋਲੋ। Mackenzie, ਹਾਂਜੀ Mackenzie, ਐਟਲੀਸਟ ਉਹ ਕਹਿ ਤਾਂ ਲੈਂਦੇ। ਤਰਨਮ ਕਹਿਣਾ ਪਤਾ ਕਿੰਨਾ ਔਖਾ ਲੱਗਦਾ ਸਾਰਿਆਂ ਨੂੰ। ਉਹ ਕੀ ਕਹਿੰਦੇ ਤੁਹਾਡਾ? ਤਰਨਮ ਕਈ ਵਾਰੀ ਤਾਂ ਉਹ ਥਿੰਦ ਬੇਟਾ ਹੀ ਕਹਿ ਦਿੰਦੇ ਆ। Let me just say the last name. ਔਖਾ ਲੱਗਦਾ। ਪਰ ਹਮੇਸ਼ਾ ਤੋਂ ਇਹ ਬੇਬਾਕੀ ਨਹੀਂ ਸੀ, ਹੈ ਨਾ, ਹਮੇਸ਼ਾ ਤੋਂ ਇਹ ਕੌਨਫੀਡੈਂਸ ਨਹੀਂ ਸੀ ਕਿ ਇੱਦਾਂ ਆਪਣੀ ਸਾਰੀ ਜਰਨੀ ਜਿਹੜੀ ਹੈ ਉਹ TikTok 'ਤੇ ਓਪਨਲੀ ਸ਼ੇਅਰ ਕਰਾਂ। ਇਹ ਕਿਉਂ ਆਈ, ਕਦੋਂ ਆਈ, ਅਤੇ ਕਿਉਂ ਜ਼ਰੂਰੀ ਸੀ? ਲੋਡਡ ਕੁਐਸਚਨ ਹੋ ਗਿਆ ਜ਼ਿਆਦਾ, ਪਰ ਹਾਂਜੀ, ਪਰ 2022 ਦਸੰਬਰ 'ਚ ਬਹੁਤ ਵੱਡੀ ਚੇਂਜ ਆਈ। 8 ਸਾਲ ਬਾਅਦ ਇੱਥੇ ਰਹਿ ਕੇ, ਮੈਂ ਕੈਨੇਡਾ ਰਹਿ ਕੇ, ਮੈਂ ਇੰਡੀਆ ਗਈ ਆਪਣੀ ਫੈਮਿਲੀ ਨੂੰ ਮਿਲਣ। ਜਦੋਂ ਮੈਂ ਇੱਥੇ ਆਈ ਸੀ, ਮੈਂ 18 ਸਾਲ ਦੀ ਸੀ, ਅਤੇ ਜਦੋਂ ਉੱਥੇ ਗਈ ਤਾਂ 26 ਸਾਲ ਦੀ। ਤਾਂ ਉਹ ਸਮੇਂ 'ਚ ਕੀ ਕੁਛ ਦੇਖਿਆ, ਅਤੇ ਉੱਥੇ ਜਾ ਕੇ ਪਤਾ ਲੱਗਿਆ ਕਿ ਹਾਂ, ਚਾਹੇ ਮੈਂ ਆਪਣੀਆਂ ਜੜ੍ਹਾਂ ਤੋਂ ਜਿੰਨਾ ਮਰਜ਼ੀ ਦੂਰ ਹੋ ਜਾ, ਅਤੇ ਮੈਂ ਆਪਣੀ ਧੁਰ ਅੰਦਰ ਤੱਕ ਹਮੇਸ਼ਾ ਪੰਜਾਬੀ ਰਹਿਣਾ। ਅਤੇ ਫਿਰ ਲੱਗਿਆ ਕਿ ਜੇ ਹੁਣ ਇੰਨੀ ਦੂਰ ਆਪਾਂ ਰਹਿੰਦੇ ਹਾਂ, ਹੈ ਨਾ, ਆਪਣੇ ਦੇਸ਼ ਤੋਂ, ਆਪਣੀ ਫੈਮਲੀ ਤੋਂ, ਤਾਂ ਕਿਉਂ ਨਾ ਉਹ ਆਪਣੀਆਂ ਰੂਟਸ ਨਾਲ ਜੁੜਨ ਦਾ ਦੁਬਾਰਾ ਕੋਸ਼ਿਸ਼ ਕੀਤੀ ਜਾਏ। ਚਾਹੇ ਮੇਰੀ ਕਹਾਣੀ ਤੋਂ ਲੱਗਿਆ ਕਿ ਮੈਂ ਨਹੀਂ ਆਪਣੀ ਰੂਟਸ ਨਾਲ ਜੁੜ ਸਕਦੀ, ਪਰ ਮੈਂ ਕਿਹਾ ਚਲੋ ਕੋਸ਼ਿਸ਼ ਕਰਦੇ ਹਾਂ। ਅਤੇ ਕਿਉਂਕਿ ਮੈਂ
ਮੇਰੀ ਇੱਥੇ ਕੋਈ ਹੈ ਨਹੀਂ ਸੀ ਇੰਨੀ ਫੈਮਿਲੀ ਜਾਂ ਫਰੈਂਡਸ ਜਿਹੜੇ ਪੰਜਾਬੀ ਸੀ, ਤਾਂ ਸੋਸ਼ਲ ਮੀਡੀਆ ਹੈ ਨਾ, ਇੱਥੇ ਪਾਵਰ ਆਫ ਸੋਸ਼ਲ ਮੀਡੀਆ ਆਉਂਦੀ ਆ। ਵੀਡੀਓ ਬਣਾਈ, ਸੋਚਿਆ ਦੇਖਦੇ ਹਾਂ ਜੇ ਹੋਰ ਲੋਕ ਹੈਗੇ ਮੇਰੇ ਵਰਗੇ ਜਿਹਨਾਂ ਨੂੰ, ਮੇਰੀ ਕਮਿਊਨਿਟੀ ਜਿਹਨਾਂ ਨੂੰ ਸ਼ਾਇਦ ਥੋੜ੍ਹਾ ਆਸਰਾ ਮਿਲ ਜੇ। ਐਂਡ ਉਹ ਤੋਂ ਬਾਅਦ ਇੱਥੇ ਆ ਗਏ ਹੁਣ 8 ਮਹੀਨੇ ਬਾਅਦ। ਉਸ ਵੀਡੀਓ 'ਚ ਕੀ ਸ਼ੇਅਰ ਕੀਤਾ ਸੀ ਪਹਿਲੀ ਵਾਰੀ? ਪਹਿਲੀ ਵੀਡੀਓ 'ਚ ਸ਼ੇਅਰ ਕੀਤਾ ਸੀ ਵੀ ਮੇਰੇ ਵਰਗੇ, ਪੰਜਾਬੀ 'ਚ ਦੱਸ ਦਿੰਦੀ ਹਾਂ, ਇੰਗਲਿਸ਼ ਟਾਈਟਲ ਸੀ। ਮੈਂ ਸੋਚਿਆ ਨਹੀਂ ਸੀ ਵੈਸੇ ਕਿ ਪੰਜਾਬੀ 'ਚ ਮੈਨੂੰ ਬਾਅਦ 'ਚ ਬਣਾਉਣ ਦਾ ਮੌਕਾ, ਮੈਨੂੰ ਪਤਾ ਨਹੀਂ ਸੀ ਟਿਕਟੋਕ 'ਤੇ ਪੰਜਾਬੀ ਇੰਨੇ ਹੈਗੇ। ਹਾਂਜੀ, ਕਿਉਂਕਿ ਇੰਡੀਆ ਬੈਨ ਹੋ ਚੁੱਕੀ ਨਾ, ਤਾਂ ਮੈਂ ਸੋਚਿਆ ਨਹੀਂ ਸੀ। ਪਰ ਟਾਈਟਲ ਸੀ ਵੀ ਮੇਰੇ ਵਰਗੇ ਟਰਾਂਸ ਕੁੜੀਆਂ ਦੀਆਂ ਫੈਮਲੀਜ਼ ਬਹੁਤ ਨੇ ਜਿਹੜੀਆਂ ਐਕਸੈਪਟ ਕਰਦੀਆਂ ਨੇ ਅਤੇ ਉਹ ਪੰਜਾਬੀ ਨੇ, ਅਤੇ ਸਾਨੂੰ ਵਿਜ਼ੀਬਲ ਹੋਣਾ ਚਾਹੀਦਾ ਹੈ, ਕਿਉਂਕਿ ਹੋਰ ਲੋਕਾਂ ਨੇ ਜਿਹਨਾਂ ਨੂੰ ਨਹੀਂ ਐਕਸੈਪਟ ਕਰਦੀਆਂ ਉਹਨਾਂ ਨੂੰ ਵੀ ਐਕਸੈਪਟ ਕਰਨ ਦਾ ਮੌਕਾ ਮਿਲੂ। 10 ਸਕਿੰਟ ਦੀ ਵੀਡੀਓ ਸੀ, ਬਸ ਉੱਪਰ ਲਿਖਿਆ ਹੋਇਆ ਸੀ, ਤੇ ਲਾਲ ਸੂਟ ਪਾਇਆ ਹੋਇਆ ਸੀ ਮੈਂ ਆਪਣੇ ਮਮ ਦਾ। ਉਹ ਬਹੁਤ ਸੋਹਣਾ ਲੱਗਦਾ ਲਾਲ ਸੂਟ, ਬਾਏ ਦ ਵੇ। ਉਹ ਹੁਣ ਫੇਮਸ ਹੋ ਗਿਆ ਮੈਂ, ਤੇ ਉਹ ਮੇਰੇ ਮਮ ਦਾ ਸੀ ਐਕਚੁਅਲੀ, ਵਰੀ ਦਾ, 30 ਸਾਲ ਪੁਰਾਣਾ, ਰਾਈਟ। ਵਾਓ। ਕਿਉਂਕਿ ਮੇਰੇ ਕੋਲ ਹੈ ਨਹੀਂ ਸੀ ਕੱਪੜੇ ਪੰਜਾਬੀ। ਹਾਂਜੀ, ਕੋਈ ਪੰਜਾਬੀ ਕੱਪੜੇ ਨਹੀਂ ਸੀ ਜਦੋਂ ਮੈਂ ਉੱਥੇ ਗਈ ਹਾਂ, ਇੱਥੋਂ ਗਈ ਹਾਂ ਉੱਥੇ। ਤਾਂ ਉਹ 10 ਸਕਿੰਟ ਦੀ ਮੈਂ ਸਵੇਰੇ ਪਾਈ, ਸੈਟਰਡੇ ਸੀ, ਗੁਰਦੁਆਰਾ ਸਾਹਿਬ ਜਾ ਕੇ ਹਜੇ ਆਈ ਸੀ ਆਪਣੇ ਫਰੈਂਡਸ ਨਾਲ, ਅਤੇ ਸਵੇਰੇ ਪਾਈ, ਸ਼ਾਮ ਤੱਕ ਮੈਂ ਆਪਣਾ ਫੋਨ ਨਹੀਂ ਦੇਖਿਆ। ਅਤੇ ਫਿਰ ਮੈਨੂੰ ਮੈਸੇਜ ਆਉਣ ਲੱਗ ਗਏ ਮੇਰੇ ਸਾਰੇ ਫਰੈਂਡਸ ਨੇ, ਅਤੇ ਵੀ ਤੇਰੀ ਵੀਡੀਓ ਸਾਨੂੰ ਤੇਰੀ ਵੀਡੀਓ ਲੋਕ ਭੇਜ ਰਹੇ ਨੇ। ਐਂਡ ਦੈਨ ਵਨ ਆਈ ਲੁੱਕਡ ਐਟ ਇਟ, ਅਗਲੇ ਸਵੇਰ 2 ਮਿਲੀਅਨ ਵਿਊਜ਼ ਆਏ ਹੋਏ ਸੀ। 2 ਮਿਲੀਅਨ ਵਿਊਜ਼, ਦੈਟ ਇਜ਼ ਅਨਰੀਅਲ। ਯਾ, ਔਰ ਇਸ ਦੀ ਵਜ੍ਹਾ ਓਬਵੀਅਸਲੀ ਇਹੀ ਹੈ ਕਿ ਤੁਹਾਡੇ ਵਰਗੇ ਬਹੁਤ ਸਾਰੇ ਅਜਿਹੇ ਲੋਕ ਨੇ ਜਿਨ੍ਹਾਂ ਦੇ ਵਿੱਚੋਂ ਹਿੰਮਤ ਨਹੀਂ ਹੁੰਦੀ। ਜਦੋਂ ਆਪਾਂ ਕਹਿੰਦੇ ਤੁਹਾਡੇ ਵਰਗੇ, ਪਹਿਲਾਂ ਤਾਂ ਮੈਨੂੰ ਇਹ ਕਹਿਣਾ ਹੀ ਬਹੁਤ ਅਜੀਬ ਲੱਗਦਾ, ਆਈ ਫਾਈਂਡ ਇਟ ਰੀਲੀ ਰੀਲੀ ਔਡ, ਪਰ ਕਿਉਂਕਿ ਤੁਸੀਂ ਕਿਹਾ ਕਿ ਯੂ ਵਾਂਟਡ ਪੀਪਲ ਟੂ ਰਿਲੇਟ, ਹੈ ਨਾ, ਤੁਸੀਂ ਚਾਹੁੰਦੇ ਸੀ ਕਿ ਤੁਹਾਡੀ ਕਹਾਣੀ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੇ। ਇਸ ਲਈ ਪਹੁੰਚੇ ਕਿਉਂਕਿ ਕੁੱਟ ਕੇ ਬਹੁਤ ਲੋਕ ਜਿਹੜੇ ਨੇ ਉਹ ਜੀ ਰਹੇ ਨੇ। ਇਸ ਤੋਂ ਪਹਿਲਾਂ ਕਿ ਆਪਾਂ ਉਹਦੇ 'ਚ ਡਾਈਵ ਇਨ ਕਰੀਏ, ਆਈ ਵੁੱਡ ਲਵ ਟੂ ਨੋ, ਕਿਉਂਕਿ ਕਈ ਵਾਰੀ ਨਾ ਮਿਸਕਨਸੈਪਸ਼ਨਸ ਅਤੇ ਪਰਸੈਪਸ਼ਨਸ ਬਣੀਆਂ ਹੁੰਦੀਆਂ ਆਪਣੇ ਦਿਮਾਗ ਦੇ ਵਿੱਚ, ਕਈ ਗਲਤ ਫਹਿਮੀਆਂ ਹੁੰਦੀਆਂ ਨੇ ਜੋ ਤੁਸੀਂ ਬਚਪਨ ਤੋਂ ਸੁਣਦੇ ਆਏ ਹੋ, ਜੋ ਤੁਹਾਨੂੰ ਸੁਣਾਇਆ ਜਾ ਰਿਹਾ ਹੈ, ਜੋ ਤੁਸੀਂ ਆਲੇ ਦੁਆਲੇ ਦੇਖਿਆ ਹੈ। ਤੁਹਾਨੂੰ ਪਤਾ ਹੀ ਨਹੀਂ ਹੁੰਦਾ ਵੀ ਇਹ ਜਿਹੜੀਆਂ ਵੱਖ-ਵੱਖ ਪਰਿਭਾਸ਼ਾਵਾਂ ਸਾਡੇ ਸਾਹਮਣੇ ਆ ਰਹੀਆਂ ਨੇ, ਡੈਫੀਨੇਸ਼ਨਸ, ਇਹਨਾਂ ਦਾ ਮਤਲਬ ਹੈ ਕੀ ਆ। ਸੋ ਜਦੋਂ ਤੁਸੀਂ ਕਿਹਾ ਕਿ ਤੁਸੀਂ ਟਰਾਂਸ ਵੂਮਨ ਹੋ, ਇਹਦਾ ਮਤਲਬ ਕੀ ਹੈ? ਪਹਿਲਾਂ ਤਾਂ ਟਰਾਂਸ ਦਾ ਕੀ ਮਤਲਬ ਹੈ, ਟਰਾਂਸ ਵੂਮਨ ਦਾ ਕੀ ਮਤਲਬ ਹੈ? ਟਰਾਂਸ ਦਾ ਮਤਲਬ ਹੁੰਦਾ ਵੀ ਜਿਹੜੇ ਕਿ ਆਪਣੀ, ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਅੰਗਰੇਜ਼ੀ ਦਾ ਸ਼ਬਦ ਹੈ ਨਾ, ਤਾਂ ਕੁਛ ਹੋ ਸਕਦਾ ਟਰਾਂਸਲੇਸ਼ਨ 'ਚ ਕੁਛ ਚੀਜ਼ਾਂ ਨਾ ਮਤਲਬ ਸਮਝਣ ਉਹਨਾਂ ਦਾ, ਬਿਲਕੁਲ, ਪਰ ਮੈਂ ਸਿਰਫ ਆਪਣੀ ਕਹਾਣੀ ਦੱਸ ਸਕਦੀ ਹਾਂ, ਅਤੇ ਜੋ ਮੇਰੀ ਡੈਫੀਨੇਸ਼ਨ ਆ ਉਹ ਮੇਰੇ ਲਈ ਹੈ। ਹਰ ਟਰਾਂਸ ਬੰਦੇ ਦੀ ਤੁਸੀਂ ਉਹ ਡੈਫੀਨੇਸ਼ਨ ਨਹੀਂ ਲਾ ਸਕਦੇ, ਕਿਉਂਕਿ ਹਰ ਕਿਸੇ ਦੀ ਆਪਣੀ ਆਪਣੀ ਕਹਾਣੀ ਹੈ, ਰਾਈਟ। ਪਰ ਮੇਰੇ ਲਈ ਸੀ ਕਿ ਮੈਂ ਐਜ਼ ਅ ਮੁੰਡਾ ਪੈਦਾ ਹੋਈ ਸੀ, ਅਤੇ ਮੈਨੂੰ ਬਾਅਦ 'ਚ ਪਤਾ ਲੱਗਿਆ ਕਿ ਮੇਰੀ ਆਤਮਾ ਕੁੜੀ ਦੀ ਆ, ਔਰ ਮੈਨੂੰ ਹਮੇਸ਼ਾ ਤੋਂ ਪਤਾ ਸੀ ਕਿ ਮੇਰੀ ਆਤਮਾ ਕੁੜੀ ਦੀ ਆ, ਪਰ ਫਿਰ ਸਮਝ ਆਇਆ ਕਿ ਮੇਰਾ ਜਿਹੜਾ ਮੇਰਾ ਸਰੀਰ ਹੈ ਉਹ ਮੇਰੀ ਆਤਮਾ ਜਾਂ ਮੇਰੇ ਦਿਮਾਗ ਨਾਲ ਨਹੀਂ ਮਿਲਦਾ, ਅਤੇ ਇਹਨੂੰ ਮੈਂ ਇੱਕ ਕਰਨਾ ਚਾਹੁੰਦੀ ਹਾਂ। ਅਤੇ ਜੇ ਮੌਕਾ ਮਿਲਿਆ ਸਹੀ ਹੈ, ਜੇ ਨਹੀਂ ਮੌਕਾ ਮਿਲਿਆ ਤਾਂ ਆਪਾਂ, ਮੈਨੂੰ ਪਤਾ ਮੇਰੀ ਸੱਚਾਈ ਕੀ ਹੈ, ਆਪਾਂ ਔਖੇ ਸੌਖੇ ਜਾਵਾਂਗੇ। ਤਾਂ ਫਿਰ ਜਦੋਂ ਮੈਂ ਟੀਨੇਜ ਈਅਰਸ 'ਚ ਹਿੱਟ ਹੋਈ ਹੈ ਨਾ, ਪਹਿਲਾਂ ਉਹ ਤੋਂ ਇਹ ਪਹਿਲਾਂ ਦੀਆਂ ਗੱਲਾਂ ਨੇ, ਹੈ ਨਾ, ਅਤੇ ਜਦੋਂ ਮੈਂ 12-13 ਸਾਲ ਦੀ ਸੀ, ਉਦੋਂ ਮੈਨੂੰ ਹੋਰ ਵੀ ਆਪਣੀ ਬਾਡੀ ਤੋਂ ਅਜੀਬ ਜਿਹਾ ਫੀਲ ਹੋਣ ਲੱਗ ਗਿਆ, ਕਿਉਂਕਿ ਲੱਗਦਾ ਸੀ ਕਿ I don't belong here. ਉਹ ਤੋਂ ਪਹਿਲਾਂ ਮੁੰਡੇ ਕੁੜੀਆਂ ਸਾਰੇ ਇਕੱਠੇ ਖੇਡਦੇ ਨੇ, ਹਰ ਚੀਜ਼ ਇਕੱਠੇ ਕਰਦੇ ਨੇ। ਉਹ ਉਮਰ 'ਚ ਆ ਕੇ ਸਪੈਸ਼ਲੀ ਆਪਣੀ ਸੋਸਾਇਟੀ 'ਚ, ਉੱਥੇ ਸਕੂਲ 'ਚ ਕੁੜੀਆਂ ਅੱਡ ਬੈਠਦੀਆਂ ਨੇ, ਮੁੰਡੇ ਅੱਡ ਬੈਠਦੇ ਨੇ, ਹੈ ਨਾ, ਤਾਂ ਉੱਥੇ ਮੈਨੂੰ ਲੱਗਦਾ ਸੀ ਯਾਰ ਮੈਂ ਹਮੇਸ਼ਾ ਮੁੰਡਿਆਂ ਵਾਲਾਂ ਮੈਨੂੰ ਇਹ ਹਰ ਚੀਜ਼ ਫੋਰਸ ਕਰਦਾ ਹੈ, ਅਤੇ ਬੁਲਿੰਗ ਵੀ ਹੁੰਦੀ ਹੈ, ਹੈ ਨਾ, ਤਾਂ ਲੱਗਦਾ ਸੀ ਕਿ ਮੈਂ ਇੱਥੇ ਨਹੀਂ ਬਿਲੋਂਗ ਕਰਦੀ, ਮੈਂ ਉੱਧਰ ਬਿਲੋਂਗ ਕਰਦੀ ਹਾਂ। ਅਤੇ ਉਦੋਂ ਖੁਦ ਨੂੰ ਪਤਾ ਚੱਲਣ ਲੱਗਿਆ ਕਿ ਮੈਨੂੰ ਖੁਦ ਦੀ ਬਾਡੀ ਤੋਂ ਵੀ ਥੋੜ੍ਹਾ ਅਜੀਬ ਫੀਲ ਹੁੰਦਾ, ਕੁਛ ਮੇਰੇ ਹੈ ਨਾ, ਫੇਸ਼ੀਅਲ ਹੇਅਰ ਉਦੋਂ ਆਉਣੇ ਸ਼ੁਰੂ ਹੋਏ, ਆਵਾਜ਼ ਬਦਲਣੀ ਸ਼ੁਰੂ ਹੁੰਦੀ ਆ, ਉਹ ਸਭ ਗੱਲਾਂ ਤੋਂ ਮੈਨੂੰ ਲੱਗਦਾ ਸੀ ਯਾਰ ਦਿਸ ਡਜ਼ਨਟ ਫੀਲ ਲਾਈਕ ਮੀ, ਮੈਨੂੰ ਨਹੀਂ ਲੱਗਦਾ ਕਿ ਇਹ ਮੇਰੀ ਹੈ, ਮੇਰੀ ਆਵਾਜ਼ ਮੇਰੀ ਹੈ, ਮੈਂ ਇਹਨੂੰ ਕਿਵੇਂ ਚੇਂਜ ਕਰਾਂ। ਉਦੋਂ ਤੋਂ ਸ਼ੁਰੂ ਹੋ ਕੇ ਸਮਝ ਲੱਗਿਆ ਵੀ ਹਾਂ 8ਵੀਂ 9ਵੀਂ 'ਚ ਪਤਾ ਲੱਗਿਆ ਮੈਨੂੰ ਕਿ ਸ਼ਬਦ ਕੀ ਹੁੰਦਾ ਟਰਾਂਸ। ਉਦੋਂ ਪਹਿਲਾਂ ਤਾਂ ਸੀ ਯਾਰ ਬਸ ਕੁਛ ਗਲਤ ਹੈ, ਮੈਨੂੰ ਨਹੀਂ ਪਤਾ ਮੇਰੇ ਨਾਲ ਕੀ ਗਲਤ ਹੈ। ਫਿਰ ਪਤਾ ਲੱਗਿਆ ਨਹੀਂ ਗਲਤ ਤਾਂ ਕੀ ਆ, ਜੋ ਹੋ ਤੁਸੀਂ ਹੋ। ਅਖੀਰ 'ਚ ਆਪਾਂ ਆਪਣਾ ਰੋਲ ਨਿਭਾਉਣਾ ਹੁੰਦਾ ਹੈ ਸੋਸਾਇਟੀ 'ਚ, ਅਤੇ ਮੈਨੂੰ ਸੀ ਕਿ ਜੇ ਮੈਂ ਆਪਣਾ ਰੋਲ ਮੈਂ ਤਾਂ ਹੀ ਨਿਭਾ ਸਕਦੀ ਜੇ ਮੈਂ ਖੁਦ ਨਾਲ ਖੁਸ਼ ਹਾਂ, ਤਾਂ ਰਿਸਪੋਂਸੀਬਿਲਿਟੀਜ਼ ਆਪਣੀਆਂ ਖੁਦ ਦੀਆਂ ਤਾਂ ਧਿਆਨ ਰੱਖ ਸਕਦੀ ਹਾਂ ਜੇ ਮੈਂ ਆਪਣੀਆਂ ਅੰਦਰੂਨੀਆਂ ਜਿਹੜੀਆਂ ਲੜਾਈਆਂ ਨੇ ਉਹਨਾਂ ਨੂੰ ਖ਼ਤਮ ਕਰ ਲਾਂ ਹੁਣ। ਔਰ ਇਹ ਕਹਿਣਾ ਬਹੁਤ ਆਸਾਨ ਹੁੰਦਾ, ਇਹ ਕਰਨਾ ਬਹੁਤ ਔਖਾ ਹੁੰਦਾ।
ਹਾਂਜੀ ਆਪਣੇ ਅੰਦਰ ਜਿਹੜੀਆਂ ਲੜਾਈਆਂ ਚੱਲ ਰਹੀਆਂ ਹੁੰਦੀਆਂ ਜਾਂ ਤਾਂ ਸਾਨੂੰ ਆਬਾਦ ਕਰ ਦਿੰਦੀਆਂ ਜਾਂ ਬਰਬਾਦ ਕਰ ਦਿੰਦੀਆਂ। ਕਿਉਂਕਿ ਉਹ ਜਿਹੜੀ ਸੈਲਫ ਐਕਸੈਪਟੈਂਸ ਹੈ ਉਹਦੇ ਵਿੱਚ ਤੁਹਾਨੂੰ ਅਕਸਰ ਬਾਕੀ ਲੋਕਾਂ ਦੀ ਵੈਲੀਡੇਸ਼ਨ ਚਾਹੀਦੀ ਹੁੰਦੀ ਹੈ। ਤੁਹਾਨੂੰ ਹਮੇਸ਼ਾ ਐਂ ਲੱਗਦਾ ਕਿ ਜੇ ਸੁਸਾਇਟੀ ਨੇ ਸਾਨੂੰ ਐਕਸੈਪਟ ਨਹੀਂ ਕੀਤਾ ਤਾਂ ਮੈਂ ਠੀਕ ਨਹੀਂ ਹਾਂ, ਮੇਰੇ 'ਚ ਕੁਛ ਕਮੀਆਂ ਨੇ, ਮੇਰੇ 'ਚ ਕੁਛ ਗਲਤੀਆਂ ਨੇ। ਸੋ ਇਹ ਜਿਹੜਾ ਪਹਿਲਾਂ ਤਾਂ ਇਹ ਸਮਝ ਲੈਣਾ ਕਿ ਮੇਰੇ 'ਚ ਕੁਛ ਵੱਖਰਾ ਹੈ, ਇਹਦੇ ਵਾਸਤੇ ਵੀ ਬਹੁਤ ਹਿੰਮਤ ਚਾਹੀਦੀ ਹੈ। ਐਗਜ਼ੈਕਟਲੀ ਯਾ ਨਾਲੇ ਲੋਕਾਂ ਨੂੰ ਆਉਂਦਾ ਵੀ ਇੱਕ ਦਿਨ 'ਚ ਹੀ ਸਮਝ ਗਏ ਹੈ ਨਾ ਅਸੀਂ, ਤੇ ਬਸ ਇੱਕ ਵਾਰ ਇੱਕ ਠਾਣ ਲਿਆ ਹੀ ਕਰਨਾ ਤੇ ਉੱਥੇ ਲੱਗ ਗਏ। ਬਹੁਤ ਸਾਲ ਤਾਂ ਐਵੇਂ ਵੀ ਸੀ ਸਦਾ ਸੀ ਯਾਰ ਤੂੰ ਤੇਰਾ ਦਿਮਾਗ ਖਰਾਬ ਹੈ, ਤੂੰ ਕੀ ਕਰ ਰਹੀ ਹੈ, ਤੈਨੂੰ ਲੱਗਦਾ ਤੂੰ ਪਾਗਲ ਹੈ। ਮੈਨੂੰ ਯਾਦ ਹੈ ਮੈਂ ਆਪਣੇ ਮਮ ਨਾਲ ਗੱਲਾਂ ਕਰਦੀ ਹੁੰਦੀ ਸੀ ਇਹਦੇ ਬਾਰੇ, ਤੇ ਉਹ ਕਹਿੰਦੇ ਸੀ ਵੀ ਤੈਨੂੰ ਰੱਬ ਨੇ ਤੈਨੂੰ ਬੰਦਾ ਬਣਾ ਕੇ ਭੇਜਿਆ, ਇਹ ਦੁਨੀਆ ਬੰਦਿਆਂ ਦੀ ਹੈ, ਰਾਈਟ? ਤੇ ਤੂੰ ਆਪਣੀ ਮਰਦਾਨਗੀ ਨੂੰ ਕਿਉਂ ਤੂੰ ਤਬਾਹ ਕਰਨਾ ਚਾਹੁੰਦੀ ਹੈ? ਤੈਨੂੰ ਦੁਨੀਆ ਨੇ ਉਹ ਚੀਜ਼ ਦਿੱਤੀ, ਤੈਨੂੰ ਰੱਬ ਨੇ, ਯੂਨੀਵਰਸ ਨੇ ਉਹ ਚੀਜ਼ ਦਿੱਤੀ ਜਿਹਨੂੰ ਹਰ ਕੋਈ ਚਾਹੁੰਦਾ ਹੈ। ਤੈਨੂੰ ਕੀ ਲੱਗਦਾ ਕਿ ਤੂੰ ਇਹ ਸਭ ਨੂੰ ਛੱਡ ਕੇ ਤੂੰ ਜ਼ਿਆਦਾ ਮਹਾਨ ਬਣ ਜਾਏਗੀ? ਮੈਂ ਸੀ 15-16 ਸਾਲ ਦੀ, ਮੈਨੂੰ ਸੀ ਯਾਰ ਮੈਨੂੰ ਇਹ ਗੱਲਾਂ ਮੈਨੂੰ ਬੱਚਿਆਂ ਨੂੰ ਇੱਥੇ ਇਹ ਗੱਲਾਂ ਦੀ ਕੀ ਸਮਝ ਹੁੰਦੀ ਹੈ। ਹੁਣ ਲੱਗਦਾ ਪਤਾ ਕਿ ਉਹ ਕੀ ਕਹਿੰਦੇ ਸੀ, ਕਿਉਂਕਿ ਉਹਨਾਂ ਦੀ ਗੱਲ ਵੀ ਸੱਚੀ ਸੀ ਬਹੁਤ। ਪਰ ਇਹ ਹਿੰਮਤ ਕਿੱਥੋਂ ਆਈ ਮਦਰ ਦੇ ਨਾਲ ਇਹ ਗੱਲ ਕਰਨ ਦੀ? ਜਾਂ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਅੰਦਾਜ਼ਾ ਹੋ ਗਿਆ ਸੀ, ਮਾਵਾਂ ਨੂੰ ਪਤਾ ਲੱਗ ਜਾਂਦੀਆਂ ਨੇ ਇਹੋ ਜਿਹੀਆਂ ਚੀਜ਼ਾਂ? ਹਾਂਜੀ ਹੈ ਨਾ। ਮੇਰੇ ਮਾਮ ਸਭ ਤੋਂ ਓਪਨ ਮਾਈਂਡਡ ਤੇ ਠਹਿਰਾਅ ਤੇ ਠਰਮੇ ਵਾਲੇ ਇਨਸਾਨ ਨੇ। ਉਹਨਾਂ ਨੇ ਚਾਹੇ ਉਹਨਾਂ ਨੂੰ ਗੱਲਾਂ ਨਹੀਂ ਸਮਝਾਈਆਂ, ਉਹਨਾਂ ਨੇ ਆਪਣੇ ਦੋਨੋਂ ਬੱਚਿਆਂ ਨੂੰ, ਮੇਰਾ ਛੋਟਾ ਭਰਾ ਵੀ ਆ, ਸਾਨੂੰ ਆਪਣੇ ਮਨ ਦੀਆਂ ਗੱਲਾਂ ਕਹਿਣ ਦਾ ਜ਼ਰੂਰ ਮੌਕਾ ਦਿੱਤਾ, ਚਾਹੇ ਗਲਤ ਸੀ ਚਾਹੇ ਸਹੀ ਸੀ। ਉਹ ਕਹਿੰਦੇ ਸੀ ਤੁਸੀਂ ਮੈਨੂੰ ਜੇ ਦੱਸੋਗੇ ਨਾ ਜੇ ਸਹੀ ਗਲਤ ਵੀ ਆ, ਆਪਾਂ ਸੋਲੂਸ਼ਨ ਇਕੱਠੇ ਆਪ ਲੱਭ ਲਾਂਗੇ। ਕਿੰਨੀ ਵੱਡੀ ਗੱਲ ਹੈ। ਕਿਉਂਕਿ ਤੁਸੀਂ ਕਦੇ ਵੀ ਬਚਪਨ ਦੇ ਵਿੱਚ ਫਿਰ ਡਰ ਨਹੀਂ ਮਹਿਸੂਸ ਕਰਦੇ, ਤੁਹਾਨੂੰ ਇਹ ਨਹੀਂ ਲੱਗਦਾ ਕਿ ਤੁਸੀਂ ਕੁਛ ਲੁਕੋ ਕੇ ਰੱਖਣਾ। ਬਿਲਕੁਲ। ਤੁਹਾਨੂੰ ਜਿਹੜੀ ਇਹ ਖੁੱਲ੍ਹ ਦਿੱਤੀ ਜਾਂਦੀ ਹੈ ਨਾ, ਇਹ ਟਰਸਟ ਬਿਲਡ ਕਰਨਾ ਬੜਾ ਜ਼ਰੂਰੀ ਹੈ। ਹਾਂਜੀ, ਤੇ ਉਹੀ ਉਹਨਾਂ ਨੇ ਬਹੁਤ ਕੀਤਾ। ਉਹਨਾਂ ਨੇ ਕਿਹਾ ਕਿ ਚਾਹੇ ਕੁਛ ਵੀ ਹੈ, ਚਾਹੇ ਸਕੂਲ ਕੋਈ ਲੜਾਈ ਹੋਣੀ ਜਾਂ ਮਾਰਕਸ ਘੱਟ ਹੋਣੇ, ਆਪਣੇ ਹੁੰਦੇ ਹੀ ਆ, ਗ੍ਰੇਡਸ ਨਹੀਂ ਸਹੀ ਹੈਗੇ, ਟੀਚਰ ਤੋਂ ਕੋਈ ਸ਼ਿਕਾਇਤ, ਕੁਛ ਵੀ, ਉਹਨਾਂ ਨੇ ਕਿਹਾ ਤੁਸੀਂ ਬਸ ਮੈਨੂੰ ਦੱਸਣੀ ਹੈ, ਮੈਂ ਤੁਹਾਨੂੰ ਕੁਛ ਨਹੀਂ ਕਹੂੰਗੀ। ਗਾਲਾਂ ਪੈਂਦੀਆਂ ਸੀ ਫਿਰ ਵੀ। ਇੰਨਾ ਕੁ ਤਾਂ ਹੱਕ ਬਣਦਾ ਮਦਰ ਦਾ। ਪਰ ਦੱਸਣਾ ਜ਼ਰੂਰ ਹੈ। ਅਤੇ ਮੈਂ ਦੁਨੀਆ ਨੂੰ ਹੋਰ ਕਿਸੇ ਨੂੰ ਦੱਸ ਵੀ ਸਕਦੀ ਨਹੀਂ ਸੀ, ਅਤੇ ਮੈਂ ਆਪਣੀ ਮਾਮ ਨੂੰ ਹੀ ਦੱਸਦੀ ਸੀ। ਫਿਰ ਉਹ ਤੋਂ ਬਾਅਦ ਲੱਗਿਆ ਕਿ ਚਲੋ, ਜਦੋਂ ਮੈਨੂੰ ਯਾਦ ਹੈ ਜਦੋਂ ਕੁਛ ਵੀ ਮੇਰੀ ਜ਼ਿੰਦਗੀ 'ਚ ਗਲਤ ਹੁੰਦਾ ਸੀ, ਮੈਨੂੰ ਅੰਦਰੋਂ ਪਤਾ ਸੀ ਮੇਰੀਆਂ ਫੀਲਿੰਗਸ ਹੈ ਨਾ, ਵੀ ਮੈਂ ਔਰਤ ਹਾਂ, ਮੈਂ ਆਪਣੇ ਬਾਹਰ ਆਪਣੀ ਬਾਡੀ ਨੂੰ ਚੇਂਜ ਕਰਨਾ। ਅੰਦਰੋਂ ਜੇ ਕੁਛ ਹੁੰਦਾ ਸੀ ਤਾਂ ਮੈਂ ਜਦੋਂ ਕੁਛ ਗਲਤ ਹੁੰਦਾ ਸੀ ਮੇਰੀ ਲਾਈਫ 'ਚ, ਜਾਂ ਮੇਰੇ ਪੇਰੈਂਟਸ ਦੀ ਲੜਾਈ ਹੋ ਗਈ, ਕੁਛ ਵੀ ਹੈ ਨਾ, ਆਮ ਕੁਛ ਵੀ, ਮੈਂ ਅਰਦਾਸਾਂ ਕਰਦੀ ਹੁੰਦੀ ਸੀ ਵੀ ਰੱਬਾ ਪਲੀਜ਼ ਮੈਨੂੰ ਬੰਦਾ ਬਣਾ ਦੇ, ਹੈ ਨਾ, ਮੈਨੂੰ ਤੂੰ ਬੰਦਾ ਬਣਾਇਆ, ਤੂੰ ਉਹ ਮੈਨੂੰ ਉਹਦੇ 'ਚ ਐਕਸੈਪਟੈਂਸ ਫੀਲ ਕਰਾ ਦੇ। ਕਿਉਂ ਤੂੰ ਮੈਨੂੰ ਇਹ ਚੱਕਰਾਂ 'ਚ ਪਾਇਆ, ਕਿਉਂ ਤੂੰ ਮੈਨੂੰ ਇਹ ਫੀਲ ਕਰਾ ਰਿਹਾ ਵੀ ਮੈਂ ਨਹੀਂ ਹਾਂ? ਕਿਉਂਕਿ ਮੈਨੂੰ ਲੱਗਦਾ ਸੀ ਵੀ ਇਹ ਸਾਰਾ ਕੁਛ ਮੇਰੇ ਨਾਲ ਗਲਤ ਤਾਂ ਹੋ ਰਿਹਾ ਕਿਉਂਕਿ ਮੈਂ ਐਵੇਂ ਸੋਚਦੀ ਹਾਂ। ਐਜ਼ ਬੱਚਿਆਂ ਨੂੰ ਹਰ ਐਵੇਂ ਹੁੰਦਾ ਨਾ, ਜਦੋਂ ਵੀ ਕੁਛ ਗਲਤ ਹੁੰਦਾ ਆਪਣੀਆਂ ਫੈਮਿਲੀ 'ਚ, ਬੱਚੇ ਖੁਦ ਤੇ ਲਿਆਉਂਦੇ ਨੇ, ਤੁਸੀਂ ਬਲੇਮ ਕਰਦੇ ਹੋ ਆਪਣੇ ਆਪ ਨੂੰ। ਐਗਜ਼ੈਕਟਲੀ, ਸਪੈਸ਼ਲੀ ਜਦੋਂ ਸਾਰੀ ਦੁਨੀਆ ਤੁਹਾਨੂੰ ਕਹਿ ਰਹੀ ਵੀ ਨਹੀਂ ਤੁਸੀਂ ਗਲਤ ਹੋ, ਤਾਂ ਮੈਂ ਆਪਣੇ ਆਪ ਨੂੰ ਕਹਿਣਾ ਯਾਰ ਕਿ ਤੂੰ ਕਿਉਂ ਇਹ ਸੋਚਦੀ ਆ? ਅਤੇ ਮੈਂ ਕਹਿਣਾ ਰੱਬਾ ਹੁਣ ਨਹੀਂ ਮੈਂ ਸੋਚਣਾ, ਬਸ ਮੈਨੂੰ ਤੂੰ ਕੰਫਰਟ ਦੇ ਆਪਣੀ ਬਾਡੀ 'ਚ, ਮੈਂ ਬੰਦਾ ਹੀ ਬਣ ਕੇ ਰਹਿਣਾ, ਮੈਂ ਕਮਿਟ ਕਰੂੰਗੀ, ਹੈ ਨਾ, ਕੁਛ ਵੀ ਹੈ, ਬਸ ਤੂੰ ਮੈਨੂੰ ਇਹ ਸੋਚਣਾ ਲਿਆ। ਮੈਂ ਹਜੇ 14-15 ਸਾਲ ਦੀ ਸੀ। ਫਿਰ ਉਦੋਂ ਹੀ ਮੈਂ ਸਵਿਮਿੰਗ ਕਰਦੀ ਸੀ ਕੰਪੈਰੇਟਿਵਲੀ, ਅਤੇ ਫਿਰ ਮੈਂ ਕਿਹਾ ਮੈਂ ਪੂਰਾ ਜ਼ੋਰ ਲਾਉਂਗੀ ਆਪਣੀ ਸਵਿਮਿੰਗ 'ਚ, ਪੜ੍ਹਾਈ 'ਚ। 5ਵੀਂ ਕਲਾਸ ਤੋਂ ਲੈ ਕੇ 12ਵੀਂ ਕਲਾਸ 'ਚ ਉੱਥੇ ਰਹੇ ਹੈ ਨਾ, ਤੱਕ ਮੈਂ ਬਸ ਉੱਧਰ ਹੀ ਧਿਆਨ ਦਿੱਤਾ। ਸਵੇਰੇ 5-4:30 ਵਜੇ ਉੱਠ ਕੇ ਸਵਿਮਿੰਗ ਪੂਲ, ਪ੍ਰੈਕਟਿਸ ਕਰਕੇ ਸਕੂਲੋਂ ਆ ਕੇ ਖਾਣਾ ਖਾ ਕੇ ਫਿਰ ਸਵਿਮਿੰਗ 2 ਘੰਟੇ ਸ਼ਾਮ ਨੂੰ, ਅਤੇ ਫਿਰ ਘਰ ਆ ਕੇ ਹੋਮਵਰਕ, ਅਤੇ ਫਿਰ ਸੌਂ ਜਾਣਾ। ਮੰਡੇ ਤੋਂ ਸੈਟਰਡੇ ਤੱਕ ਇਹੀ, ਸੰਡੇ ਹੁੰਦਾ ਤਾਂ ਕਿ ਸੋਚਣਾ ਨਾ ਪਵੇ। ਹਾਂਜੀ, ਹੈ ਨਾ। ਇਹ ਪੇਰੈਂਟਸ ਨੂੰ ਇਹੀ ਲੱਗਿਆ ਵੀ ਜਿੰਨਾ ਇਹਨੂੰ ਬਿਜ਼ੀ ਕਰ ਦਿੰਦੇ ਆ ਓਨਾ ਬੈਟਰ ਹੈ। ਅਤੇ ਫਿਰ ਉਹੀ ਫੀਲਿੰਗਸ ਇੱਥੇ ਆਉਂਦੀਆਂ ਨੇ ਫਿਰ ਵੀ ਅੰਦਰੋਂ, ਜਿਹੜੇ ਜਿਵੇਂ ਹੈ ਨਾ, ਦੂਜੀ ਗੱਲ ਲੋਕ ਇਹ ਬਹੁਤ ਕਹਿੰਦੇ ਹੁੰਦੇ ਨੇ ਵੀ ਯਾਰ ਤੈਨੂੰ ਮੁੰਡਿਆਂ ਵੱਲ ਅਟਰੈਕਸ਼ਨ ਹੁੰਦੀ ਹੋਊਗੀ। ਜਿਹੜੇ ਸਾਲਾਂ 'ਚ ਕੁੜੀਆਂ ਮੁੰਡੇ ਕਲਾਸ 'ਚ ਤੇ ਹੱਸ ਕੇ ਗੱਲਾਂ ਕਰ ਰਹੇ ਸੀ, ਦੇਖ ਰਹੇ ਸੀ, ਉਹ ਸਾਲਾਂ 'ਚ ਤਾਂ ਮੈਂ ਖੁਦ 'ਚ ਉਲਝੀ ਹੋਈ ਸੀ। ਮੈਨੂੰ ਮੌਕਾ ਹੀ ਨਹੀਂ ਲੱਗਿਆ ਮਿਲਣ ਦਾ ਕਿ ਮੈਂ ਕਿਹਦੇ ਵੱਲ ਅਟਰੈਕਟ ਹੁੰਦੀ ਹਾਂ, ਕਿਹਦੇ ਵੱਲ ਨਹੀਂ। ਉਹ ਮੈਨੂੰ ਸੋਚਣ ਦਾ ਟਾਈਮ ਹੀ ਨਹੀਂ ਮਿਲਿਆ। ਬਸ ਜਾਂ ਸਕੂਲ ਸੀ ਅਤੇ ਸਵਿਮਿੰਗ ਸੀ, ਬਾਕੀ ਖੁਦ 'ਚ ਵੀ ਯਾਰ ਮੇਰੇ ਖੁਦ 'ਚ ਕੀ ਖਰਾਬੀਆਂ। ਤੁਹਾਡੇ ਲੰਬੇ ਵਾਲ ਹੁੰਦੇ ਸੀ? ਹਾਂਜੀ, ਉਹ ਤਾਂ ਹੁਣ ਸੋ ਤੁਸੀਂ ਜੂੜਾ ਕਰਦੇ ਹੁੰਦੇ ਸੀ ਤਾਂ ਕਰਕੇ। ਓਹ ਅੱਛਾ। ਔਰ ਜਿਹੜੀਆਂ ਤੁਹਾਡੇ ਖੁੱਲ੍ਹੇ ਵਾਲਾਂ ਵਾਲੀਆਂ ਤਸਵੀਰਾਂ ਨੇ ਨਾ, ਇੰਨੀਆਂ ਪਿਆਰੀਆਂ ਤਸਵੀਰਾਂ ਨੇ, ਉਹ ਦੇ ਆਰ ਬਿਊਟੀਫੁਲ। ਹਾਂਜੀ, ਉਹ ਫਿਰ ਹੁਣ ਸੰਡੇ ਨੂੰ ਹੁਣ ਆਪਾਂ ਸਿਰ ਧੋਂਦੇ ਸੀ। ਮੈਕੈਂਜ਼ੀ, ਜਦੋਂ ਉਹ ਤਸਵੀਰਾਂ ਦੇਖਦੇ ਹੋ, ਜਦੋਂ ਉਸ ਬੱਚੇ ਨੂੰ ਦੇਖਦੇ ਹੋ,
ਤਾਂ ਜ਼ਿਹਨ ਦੇ ਵਿੱਚ ਕੀ ਚੱਲ ਰਿਹਾ ਹੁੰਦਾ ਜਦੋਂ ਤਸਵੀਰ ਸਾਹਮਣੇ ਆਉਂਦੀ ਹੈ ਜਿਹਦੇ 'ਚ ਉਹਨੇ ਇੰਨੇ ਖੂਬਸੂਰਤ ਵਾਲ ਆਪਣੇ ਖੋਲ੍ਹੇ ਹੋਏ ਨੇ, ਹਾਲਾਂਕਿ ਹੈ ਮੁੰਡਾ ਹੈ ਨਾ, ਪਰ ਤੁਸੀਂ ਬਾਕੀਆਂ ਵਾਸਤੇ ਤਾਂ ਮੁੰਡਾ ਹੀ ਹੈ, ਪਰ ਜਦੋਂ ਤੁਸੀਂ ਉਹ ਤਸਵੀਰ ਸਾਹਮਣੇ ਆਉਂਦੀ ਹੈ ਤਾਂ ਤੁਹਾਡੇ ਜ਼ਿਹਨ 'ਚ ਕੀ ਚੱਲ ਰਿਹਾ ਹੁੰਦਾ? ਉਦੋਂ ਮੈਂ ਇਹ ਸੋਚਦੀ ਹਾਂ ਕਿ ਯਾਰ ਦੇਖ ਦੁਨੀਆ ਨੂੰ ਕਿਵੇਂ ਨਹੀਂ ਸੀ ਪਤਾ। ਤੁਹਾਨੂੰ ਲੱਗਦਾ ਵੀ ਮੈਂ ਤੁਹਾਨੂੰ ਫੋਟੋ ਜੇ ਦਿਖਾਵਾਂ ਹੈ ਨਾ, ਜੇ ਸਭ ਨੇ ਦੇਖੀਆਂ ਨੇ ਮੇਰੇ ਟਿਕਟੋਕ 'ਤੇ ਮੇਰੇ ਇੰਸਟਾਗ੍ਰਾਮ 'ਤੇ ਵੀ, ਹੁਣ ਵੀ ਮੋਮ ਤੇ ਮੈਂ ਅਸੀਂ ਦੋਨੋਂ ਬਹਿ ਕੇ ਗੱਲਾਂ ਕਰਦੇ ਵੀ ਸਾਨੂੰ ਵੀ ਨਹੀਂ, ਅਸੀਂ ਵੀ ਨਹੀਂ ਸੋਚਿਆ ਸੀ ਵੀ ਸਾਨੂੰ ਕਿਵੇਂ ਨਹੀਂ ਸੀ ਪਤਾ। ਸੋ ਮੋਮ ਨੂੰ ਕੋਈ ਕਦੇ ਵੀ ਇਸ ਚੀਜ਼ ਦਾ, ਜਾਂ ਘਰਦਿਆਂ ਨੂੰ ਕਦੇ ਹਿੰਟ ਨਹੀਂ ਮਿਲਿਆ ਜਾਂ ਇੰਕਲਿੰਗ ਨਹੀਂ ਹੋਈ? ਇਨਕਲੀਨੇਸ਼ਨ ਹੋਈ ਸੀ ਜੀ, ਵੀ ਜਿਵੇਂ ਹੁਣ ਜਦੋਂ ਮੈਂ ਉਹਨਾਂ ਨੂੰ ਇੱਕ ਤਾਂ ਮੈਂ ਇਹ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ ਸੀ 5ਵੀਂ ਕਲਾਸ 'ਚ ਹੈ ਨਾ, 5ਵੀਂ ਕਲਾਸ ਤੋਂ ਬਹੁਤ ਛੋਟੀ ਸੀ ਉਦੋਂ ਦੀਆਂ ਇਹ ਗੱਲਾਂ ਉਹਨਾਂ ਨੂੰ ਪਤਾ ਹੀ ਸੀ, ਪਰ ਉਹਨਾਂ ਨੂੰ ਲੱਗਦਾ ਸੀ ਵੀ ਬਸ ਇਹਦਾ ਕੁੜੀਆਂ ਨਾਲ ਯਾਦ ਰਹਿੰਦੀ ਹੈ, ਇਹ ਤਾਂ ਇਹਦਾ ਫੇਜ਼ ਕੁੜੀਆਂ ਵਾਲਾ ਹੈ, ਆਪੇ ਮੂਵ ਆਨ ਹੋ ਜਾਣਗੇ ਹੈ ਨਾ। ਇੱਕ ਗੱਲ ਜ਼ਰੂਰ ਸੀ, ਮੇਰੇ ਡੈਡ ਆਬਵੀਅਸਲੀ ਬਹੁਤ ਸਟ੍ਰਿਕਟ ਸੀ ਇਹ ਗੱਲਾਂ ਕਰਕੇ, ਪਰ ਮਾਮ ਦਾ ਇਹ ਸੀ ਕਹਿਣਾ ਵੀ ਜਦੋਂ ਤੱਕ ਤੁਹਾਡੇ ਇਹ ਇੱਕ ਤੁਹਾਡੀ ਸ਼ਿਕਾਇਤ ਨਹੀਂ ਹੋਣੀ ਚਾਹੀਦੀ ਸਕੂਲੋਂ ਵੈਲਿਡ, ਤੇ ਇੱਕ ਤੁਸੀਂ ਆਲ ਰਾਊਂਡਰ ਹੋਣਾ, ਹਰ ਚੀਜ਼ ਪਾਰਟੀਸਪੇਟ ਕਰਨਾ, ਕੁਛ ਵੀ ਹੋਏ, ਚਾਹੇ ਤੁਸੀਂ ਜਿੱਤੋ ਚਾਹੇ ਹਾਰੋ, ਤੇ ਇੱਕ ਤੇਰੀ ਸਵਿਮਿੰਗ ਤੂੰ ਕਰਦੀ ਆ ਤਾਂ ਉਹਦੇ 'ਚ ਤੁਹਾਡੇ ਵਧੀਆ ਮੈਨਰਸ ਆਉਣੇ ਚਾਹੀਦੇ ਨੇ ਹੈ ਨਾ। ਤੇ ਆਪਾਂ ਉੱਧਰ ਜੋ ਲਾਇਆ, ਮੈਂ ਕਿਹਾ ਜਦੋਂ ਤੱਕ ਉਹ ਮੈਨੂੰ ਮਿਲੂਗਾ ਤੁਸੀਂ ਮੈਨੂੰ ਸੰਡੇ ਨੂੰ ਖੁਦ ਡਰੈਸ ਅਪ ਕਰਨ ਦਓਗੇ, ਕਹਿੰਦੇ ਤੁਹਾਨੂੰ 2 ਘੰਟੇ ਮਿਲਣਗੇ ਜੋ ਤੇਰੇ ਵਾਲ ਸੁੱਕ ਰਹੇ ਨੇ। ਅੱਛਾ, ਤੇ ਇਟ ਵਾਸ ਐਵਰੀਥਿੰਗ ਇਜ਼ ਨੈਗੋਸ਼ੀਏਸ਼ਨ। ਜਿਵੇਂ ਸਾਰਾ ਕੁਝ ਠੀਕ ਕਰੂੰਗੀ ਪੂਰਾ ਹਫਤਾ ਤਾਂ ਮੈਨੂੰ ਕੁੜੀਆਂ ਵਾਂਗ ਤਿਆਰ ਹੋ ਲੈਣ ਦਿਓ। ਹਾਂਜੀ, ਤਿਆਰ ਵੀ ਕੀ, ਬਸ ਮੈਨੂੰ ਮੈਂ ਤਾਂ ਵਾਲ ਖੁੱਲੇ ਛੱਡਣੇ ਯਾਰ, ਬਾਕੀ ਤੁਸੀਂ ਕੱਪੜੇ ਜੋ ਵੀ ਪਾਓ ਹੈ ਨਾ। ਮੈਂ ਬਸ ਆਪਣੇ ਆਪ ਨੂੰ ਮੈਂ 2 ਮਿੰਟ ਖੁਦ ਦੀ ਸਕਿਨ 'ਚ ਕੰਫਰਟੇਬਲ ਫੀਲ ਕਰਨਾ ਚਾਹੁੰਦੀ ਹਾਂ ਸੰਡੇ ਨੂੰ। ਤੇ ਉਹ ਕਹਿੰਦੇ ਇਹ ਮੈਨੂੰ ਨਹੀਂ ਪਤਾ, ਤੂੰ ਜਿਵੇਂ ਤੂੰ ਹੈ ਬਸ ਤੂੰ ਆਪਣੇ ਵੱਲ ਫੋਕਸ ਕਰ ਹੈ ਨਾ। ਤਾਂ ਮੈਂ ਉਸ ਸਾਲਾਂ 'ਚ ਉਦੋਂ ਮੈਂ ਇਹ ਸਿੱਖ ਲਿਆ ਵੀ ਜਦੋਂ ਤੱਕ ਮੈਂ ਹਰ ਚੀਜ਼ 'ਚ ਐਕਸੈਲ ਕਰਾਂ ਤਾਂ ਮੈਨੂੰ ਕੁਛ ਪਲ ਮਿਲ ਸਕਦੇ ਨੇ ਖੁਦ ਲਈ। ਤਾਂ ਆਪਾਂ ਉੱਧਰ ਜ਼ੋਰ ਲਾਇਆ ਹੈ ਨਾ, ਚਾਹੇ ਉਹ ਸਕੂਲ ਡਿਬੇਟ ਕੰਪੀਟੀਸ਼ਨ ਸੀ, ਪੋਇਟਰੀ ਕੰਪੀਟੀਸ਼ਨ ਸੀ, ਇੱਕ ਕ੍ਰੀਏਟਿਵ ਸਟ੍ਰੀਕ ਤਾਂ ਹਰ ਚੀਜ਼ 'ਚ ਸੀ, ਪਰ ਮੈਂ ਸੁਣਿਆ ਉਹੀ ਸਮਝਿਆ ਵੀ ਉਹਦੇ ਨਾਲ ਹਰ ਪੜ੍ਹਾਈ 'ਚ ਵੀ ਚੰਗੇ ਮਾਰਕਸ ਆਉਣੇ ਚਾਹੀਦੇ ਨੇ, ਅਤੇ ਸਵਿਮਿੰਗ ਵੀ ਹੈ ਨਾ, ਸਪੋਰਟ ਵੀ ਵਧੀਆ ਹੋਣੀ ਚਾਹੀਦੀ ਹੈ, ਨਹੀਂ ਤਾਂ ਨਹੀਂ ਸਪੋਰਟ ਹੋਣੀ ਮੈਨੂੰ। ਮੈਕੈਂਜੀ ਕਿੱਥੇ ਵੱਡੇ ਹੋਏ ਤੁਸੀਂ, ਕਿੱਥੇ ਜਨਮ ਹੋਇਆ? ਮੇਰਾ ਜਨਮ ਵੈਸੇ ਹੋਇਆ ਸੀ ਜੀ ਨਾਭੇ, ਪਟਿਆਲੇ ਜ਼ਿਲ੍ਹੇ 'ਚ, ਪਰ ਸਾਡਾ ਘਰ ਹੈਗਾ ਛੋਟਾ ਜਿਹਾ ਸ਼ਹਿਰ ਹੈ ਸੰਗਰੂਰ ਜ਼ਿਲ੍ਹੇ 'ਚ, ਭਵਾਨੀਗੜ੍ਹ। ਅੱਛਾ, ਤੁਸੀਂ ਭਵਾਨੀਗੜ੍ਹ ਤੋਂ? ਹਾਂਜੀ। ਅੱਛਾ, ਪਿੰਡ ਕਾਕੜਾ। ਮੈਨੂੰ ਕਮਾਲ ਦੀ ਗੱਲ ਲੱਗਦੀ ਹੈ ਕਿ ਭਵਾਨੀਗੜ੍ਹ ਦੇ ਵਿੱਚ ਤੁਹਾਡੀ ਮਦਰ ਦੀ ਸੋਚ ਸਮਝ ਕੇ ਕਿ ਇੰਨਾ ਉਹਨਾਂ ਦੇ ਵਿੱਚ ਇੰਨੀ ਸਿਆਣਪ ਅਤੇ ਇੰਨੇ ਓਪਨ ਮਾਈਂਡਡ, ਇੱਕ ਛੋਟੇ ਜਿਹੇ ਸ਼ਹਿਰ, ਛੋਟੇ ਜਿਹੇ ਕਸਬੇ ਦੇ ਵਿੱਚ ਰਹਿਣ ਦੇ ਬਾਵਜੂਦ। ਹਾਂਜੀ, ਦੈਟਸ ਕੁਆਇਟ ਇਨਕ੍ਰੈਡੀਬਲ। ਹਾਂਜੀ, ਉਹ ਪੈਦਾ ਹੋਏ ਸੀ ਅਤੇ ਵੱਡੇ ਹੋਏ ਸੀ ਅਜਨੌਤ ਦੇ, ਪਟਿਆਲੇ ਦੇ ਕੋਲ ਪਿੰਡ ਅਜਨੌਤਾਂ, ਅਤੇ ਉਹ ਪੜ੍ਹੇ ਹੋਏ ਨੇ ਪਹਿਲਾਂ ਵੂਮੈਨਸ ਕਾਲਜ, ਫਿਰ ਪੰਜਾਬੀ ਯੂਨੀਵਰਸਿਟੀ ਪਟਿਆਲਾ। ਤਾਂ ਮੈਨੂੰ ਲੱਗਦਾ ਕਿ ਇੱਕ ਹੱਦ ਤੱਕ ਪੜ੍ਹਾਈ ਦਾ ਅਤੇ ਕ੍ਰਿਟੀਕਲ ਥਿੰਕਿੰਗ ਸਕਿੱਲਸ ਜਿਹੜੇ ਆਪਾਂ ਯੂਨੀਵਰਸਿਟੀਜ਼ 'ਚ ਡਿਵੈਲਪ ਕਰਦੇ ਹਾਂ ਉਹਨਾਂ ਦਾ ਬਹੁਤ ਫਰਕ ਪੈਂਦਾ। ਬਿਲਕੁਲ, ਤੁਸੀਂ ਵੱਖ-ਵੱਖ ਤਰ੍ਹਾਂ ਦੇ ਲੋਕਾਂ ਨੂੰ ਮਿਲਦੇ ਹੋ, ਅਤੇ ਔਰ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਕਿਉਂਕਿ ਥੀਏਟਰ ਡਿਪਾਰਟਮੈਂਟ ਵੀ ਬਹੁਤ ਵੱਡਾ ਹੈ ਨਾ, ਮੈਨੂੰ ਐਂ ਲੱਗਦਾ ਹੁੰਦਾ ਵੀ ਉੱਥੇ ਹਰ ਤਰ੍ਹਾਂ ਦੇ ਲੋਕ ਨੇ ਓਬਵੀਅਸਲੀ। ਅਸੀਂ ਵੀ ਉੱਥੇ ਬਹੁਤ ਜਾਂਦੇ ਹੁੰਦੇ ਸੀ ਛੋਟੇ ਹੁੰਦੇ, ਬਹੁਤ ਯਾਦਾਂ ਨੇ। ਮੇਰਾ ਬਚਪਨ ਬਹੁਤ ਗੁਜ਼ਰਿਆ ਪਤਾ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ। ਅਮਲਤਾਸ ਦੇ ਬੂਟੇ ਭੱਜਣਾ ਹੈ ਨਾ, ਸੀ ਮੈਨੂੰ ਬਹੁਤ ਯਾਦ ਹੈ, ਉਹ ਇੰਨੀਆਂ ਯਾਦਾਂ ਨੇ ਪੁਰਾਣੀਆਂ ਉੱਥੇ। ਅਤੇ ਮੋਮ ਦੇ ਇੱਕ ਪ੍ਰੋਫੈਸਰ ਹੁੰਦੇ ਸੀ ਜਿਹੜੇ ਉੱਥੇ ਰਹਿੰਦੇ ਸੀ, ਉਹਨਾਂ ਨੂੰ ਅਸੀਂ ਮਿਲਣ ਜਾਂਦੇ ਹੁੰਦੇ ਸੀ। ਉਹ ਐਕਚੁਅਲੀ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਉਹਨਾਂ ਦੀਆਂ ਬੜੀਆਂ ਵੀਡੀਓਜ਼ ਆ ਰਹੀਆਂ ਨੇ, ਟਿਵਾਣਾ ਮੈਮ ਕਹਿ ਕੇ ਬੁਲਾਉਂਦੇ ਹੁੰਦੇ ਸੀ ਉਹਨਾਂ ਨੂੰ, ਅਤੇ ਉਹਨਾਂ ਨੂੰ ਮਿਲਣ ਜਾਂਦੇ ਹੁੰਦੇ ਸੀ ਉਦੋਂ ਹੈ ਨਾ। ਅਤੇ ਉਦੋਂ ਅਸੀਂ ਬਹੁਤ ਮਜ਼ੇ ਕਰਦੇ ਸੀ, ਇੰਨੀਆਂ ਆਈਸ ਕ੍ਰੀਮ ਲੈਂਦੇ ਸੀ, ਖੇਡਦੇ ਸੀ। ਲੋਟ ਆਫ ਮੈਮੋਰੀਜ਼। ਮੈਂ ਕਹਿੰਦੀ ਤੁਸੀਂ ਇੱਥੇ 2015 ਦੇ ਵਿੱਚ ਆਏ ਹਨ? ਹਾਂਜੀ। ਇਹ ਕੈਨੇਡਾ ਆਉਣ ਦਾ ਡਿਸੀਜ਼ਨ ਤੁਹਾਡਾ ਆਪਣਾ ਸੀ, ਘਰਦਿਆਂ ਦਾ ਸੀ? ਮਿਊਚੁਅਲ ਸੀ। ਬਾਕੀ ਹਰ ਚੀਜ਼ ਮੇਰੀ ਉੱਥੇ ਸਭ ਵਧੀਆ ਸੀ ਹੈ ਨਾ, ਕੁਛ ਹੈ ਨਹੀਂ ਸੀ ਇਹੋ ਜਿਹਾ ਵੀ ਜਿਹੜਾ ਨਾ ਹੋਏ, ਅਤੇ ਮੇਰੇ ਮਾਰਕਸ ਵੀ ਵਧੀਆ ਸੀ, ਉਦੋਂ ਵਧੀਆ ਯੂਨੀਵਰਸਿਟੀ 'ਚ ਐਡਮਿਸ਼ਨ ਹੋ ਗਈ ਸੀ। ਪਰ ਸੋਚਿਆ ਕਿ ਮੈਨੂੰ ਜ਼ਿੰਦਗੀ 'ਚ ਖੁਦ ਦੀ ਜ਼ਿੰਦਗੀ ਜਿਉਣ ਦਾ ਮੌਕਾ ਨਹੀਂ ਮਿਲਣਾ। 11ਵੀਂ 12ਵੀਂ 'ਚ ਪਤਾ ਲੱਗ ਗਿਆ ਸੀ ਕਿ ਜਿੰਨਾ ਮਰਜ਼ੀ ਮੈਂ ਕੁਛ ਕਰ ਲਾਂ, ਜਿੰਨਾ ਮਰਜ਼ੀ ਅੱਗੇ ਵੱਧ ਜਾ ਜ਼ਿੰਦਗੀ 'ਚ, ਜਿੰਨੇ ਮਰਜ਼ੀ ਮੈਡਲਸ ਹੋਣ, ਜਿੰਨੇ ਮਰਜ਼ੀ ਮੇਰੇ ਗ੍ਰੇਡਸ ਹੋਣ, ਦੁਨੀਆ ਨੇ ਮੈਨੂੰ ਆਪਣੇ ਤੋਂ ਘੱਟ ਸਮਝਣਾ। ਇਹਦੇ ਨਾਲ ਜੁੜੇ ਹੋਏ ਤਜਰਬੇ ਹੋਏ ਤੁਹਾਡੇ ਨਾਲ? ਹਾਂਜੀ, ਸਕੂਲ ਦੇ ਵਿੱਚ, ਤਾਂ ਕਰਕੇ ਤੁਹਾਨੂੰ ਇਹ ਮਹਿਸੂਸ ਹੁੰਦਾ ਸੀ? ਹਾਂਜੀ। ਕਿਹੋ ਜਿਹੇ ਤਜਰਬੇ? ਚਲੋ ਇੱਕ ਤਜਰਬਾ ਦੱਸ ਦਿੰਦੀ ਹਾਂ, ਇੱਕ ਤੁਹਾਨੂੰ ਇਨਸੀਡੈਂਟ ਦੱਸ ਦਿੰਦੀ ਜਿੱਥੇ ਮੈਨੂੰ ਲੱਗਿਆ ਕਿ ਅੱਜ ਤੋਂ ਬਾਅਦ ਮੈਂ ਦੁਨੀਆ ਦੀ ਵੈਲੀਡੇਸ਼ਨ ਕਰਨੀ ਹੁਣ ਬੰਦ ਕਰਨੀ ਹੈ। ਮੈਂ 8ਵੀਂ ਕਲਾਸ ਸੀ ਮੈਨੂੰ ਲੱਗਦਾ, ਅਤੇ ਸਟੇਟ ਚੈਂਪੀਅਨਸ਼ਿਪ 'ਚ ਮੇਰੀ ਸਵਿਮਿੰਗ ਦੇ 8 ਗੋਲਡ ਮੈਡਲ ਆਏ ਸੀ। 8 ਗੋਲਡ ਮੈਡਲ?
ਤੇ ਸਟੇਟ ਚੈਂਪੀਅਨਸ਼ਿਪ ਹਨਾ ਜੀ ਤੇ ਨੈਸ਼ਨਲਸ ਬਾਅਦ ਸੀ that's a big deal so ਮੈਂ ਹਾਂਜੀ ਤਾਂ obviously under 17 men's ਜੀ right swimming yeah 8 골ਡ ਮੈਡਲ ਆਏ ਸੀ ਤੇ ਮੈਨੂੰ ਲੱਗਿਆ ਵੀ ਚੱਲ ਹੁਣ ਮੈਨੂੰ ਮੁੰਡੇ ਕੀ ਕਹਿਣਗੇ ਸਕੂਲ 'ਚ ਹਨਾ ਟੀਚਰਸ ਕੀ ਕਹਿਣਗੇ ਕੁਛ ਨਹੀਂ ਹੁਣ ਟੀਚਰਸ ਚਲੋ ਪਹਿਲਾਂ ਵੀ ਕੁਛ ਨਹੀਂ ਕਹਿੰਦੇ ਸੀ ਤੇ ਸਕੂਲ ਵਾਪਸ ਆਏ 골ਡ ਮੈਡਲ ਲੈ ਕੇ ਜੀ ਮੈਂ ਬਹੁਤ ਆਪਣਾ ਸਮਝ ਰਹੀ ਸੀ ਵੀ ਬਸ ਹੁਣ ਮੇਰੀ ਬੋਲਿੰਗ ਥੋੜੀ ਘੱਟ ਜੂਗੀ ਇਹ ਉਹ ਅਸੈਂਬਲੀ ਸੀ ਅਗਲੇ ਦਿਨ ਅਸੈਂਬਲੀ 'ਚ ਉਹਨਾਂ ਨੇ ਸਾਨੂੰ ਸਭ ਨੂੰ ਮੈਡਲਸ ਦੇਣੇ ਸੀ ਉਹਨਾਂ ਨੇ ਇੱਕ ਕਰਕੇ ਸਭ ਨੂੰ ਉੱਤੇ ਬੁਲਾਇਆ ਸਟੇਜ 'ਤੇ ਹੈ ਨਾ ਬਾਕੀ ਹੋਰ ਟੀਮ ਮੇਟ ਸੀ ਸਾਡੇ ਸਕੂਲ ਤੋਂ ਜਿਨ੍ਹਾਂ ਨੇ ਜਿਨ੍ਹਾਂ ਨੇ ਬਾਕੀ ਮੈਡਲ ਤਗਮੇ ਜਿੱਤੇ ਸੀ ਅਤੇ ਜਦੋਂ ਮੇਰੀ ਵਾਰੀ ਆਈ ਮੈਂ ਉਹਨਾਂ ਨੇ ਕਿਹਾ ਵੀ ਇਹਦੇ 8 골ਡ ਮੈਡਲਸ ਅਤੇ ਉਹਨਾਂ ਨੇ ਪਾਇਆ ਮੇਰੀ 골ਡ ਮੈਡਲਸ ਪਾਏ ਅਤੇ ਉਹਨਾਂ ਨੇ ਮੇਰੀ ਸਾਈਡ ਜਿਹੜੀ ਕਲਾਸ ਸੀ ਨਾ ਸਾਹਮਣੇ ਗਰਾਊਂਡ ਸਾਹਮਣੇ ਖੜੀ ਸੀ ਉਹ ਸਭ ਨੇ ਮੈਨੂੰ ਗਲਤ ਅਪਸ਼ਬਦ ਕਹਿਣੇ ਸ਼ੁਰੂ ਕਰਤੇ ਜਿਹੜੇ ਕਿ ਹੈ ਨਾ ਸਾਡੀ ਕਮਿਊਨਿਟੀ ਦੇ ਲੋਕਾਂ ਨੂੰ ਕਹਿੰਦੇ ਆਪਾਂ ਸੁਣਦੇ ਹਾਂ 4-5 ਹੈਗੇ ਚੁਣਵੇਂ ਸ਼ਬਦ ਇੰਨੀ ਉੱਚੀ ਉੱਚੀ ਕਹਿਣ ਲੱਗ ਗਏ ਅਤੇ ਟੀਚਰਸ ਨੇ ਉਹਨਾਂ ਨੂੰ ਉੱਧਰੋਂ ਚੁੱਪ ਕਰਾਉਣ ਤਾਂ ਉਹਨਾਂ ਨਾਲ ਲਾ ਕੇ ਦੂਜੀ ਸਾਈਡ ਸ਼ੁਰੂ ਹੋ ਗਈ ਜਿਹੜੇ ਛੋਟੇ ਬੱਚੇ ਸੀ ਜਿਹੜੇ ਸਾਡੇ ਤੋਂ ਬਹੁਤ ਛੋਟੇ ਸੀ ਹੈ ਨਾ ਉਹਨਾਂ ਨੂੰ ਵੀ ਸੁਣ ਲਿਆ ਸ਼ਬਦ ਉੱਧਰੋਂ ਫਿਰ ਉੱਧਰ ਮੈਨੂੰ ਲੱਗਿਆ ਕਿ ਜਿਹੜੀ ਇੱਕ ਮੂਮੈਂਟ ਜਿੱਥੇ ਮੈਂ ਇੰਨਾ ਕੁਛ ਹਾਸਲ ਕੀਤਾ ਦੁਨੀਆ ਲਈ ਹੈ ਨਾ ਜੇ ਮੈਂ ਇੱਥੇ ਵੀ ਹੁਣ ਵੀ ਮਾੜੀ ਮੋਟੀ ਰਿਸਪੈਕਟ ਨਹੀਂ ਮਿਲ ਸਕਦੀ ਮੈਨੂੰ ਦੁਨੀਆ ਤੋਂ ਤਾਂ ਮੈਂ ਹੁਣ ਤੱਕ ਯਾਰ ਮੈਂ ਕੀ ਕਰਦੀ ਰਹੀ ਹਾਂ ਮੈਂ ਕਿਸ ਦਾ ਮਾੜਾ ਕੀਤਾ ਮੈਂ ਪੜ੍ਹਾਈ 'ਚ ਵੀ ਅੱਗੇ ਸਵਿਮਿੰਗ 'ਚ ਵੀ ਅੱਗੇ ਤਾਂ ਹੁਣ ਆਪਾਂ ਕਿਹਾ ਚਲੋ ਆਪਾਂ ਜੋ ਕਰਨਾ ਖੁਦ ਲਈ ਕਰਨਾ ਉਹ ਦਿਨ ਮੈਨੂੰ ਹਜੇ ਤੱਕ ਨਹੀਂ ਭੁੱਲਦਾ ਫਿਰ ਉਹਨੂੰ ਖਰਾਬ ਕਰਨ ਲਈ ਅਗਲੇ ਦਿਨ ਟੀਚਰ ਦੀ ਵੀ ਚਲੋ ਕੋਈ ਗਲਤੀ ਨਹੀਂ ਹੈ ਨਾ ਮੈਂ ਘਰੇ ਮੈਂ ਬਹੁਤ ਡਿਪਰੈਸ ਸੀ ਘਰੇ ਆਈ ਮੈਂ ਰੋਣਾ ਇਹ ਵੋ ਤਾਂ ਉਹਨਾਂ ਨੇ ਮੈਨੂੰ ਪੁੱਛਿਆ ਵੀ ਅਸੀਂ ਕਰੀਏ ਕੀ ਦੱਸ ਅਤੇ ਮੈਂ ਕਿਹਾ ਨਹੀਂ ਯਾਰ ਕੁਛ ਨਾ ਕਰੋ ਬਸ ਮੈਨੂੰ ਰੋਣ ਦਿਓ ਹੈ ਨਾ I just want sometimes that's healing yeah that's all I just wanted to cry it out ਅਤੇ ਉਹ ਅਗਲੇ ਦਿਨ ਚਲੇ ਗਏ ਮੈਨੂੰ ਬਿਨਾਂ ਸੇ ਮੇਰੇ ਡੈਡ ਚਲੇ ਗਏ ਪ੍ਰਿੰਸੀਪਲ ਕੋਲ ਅੱਛਾ ਅਤੇ ਪ੍ਰਿੰਸੀਪਲ ਨੂੰ ਕਿਹਾ ਵੀ ਤੁਹਾਡੇ ਸਕੂਲ ਹੁਣ ਤੱਕ ਸਾਡੀ ਬੱਚੀ ਨੂੰ ਤੁਸੀਂ ਹੈ ਨਾ ਇੱਥੇ ਬਹੁਤ ਕੁਛ ਹੁੰਦਾ ਆਇਆ ਅਤੇ ਹੁਣ ਉਹ ਇੰਨਾ ਕੁਛ ਕਰਕੇ ਵੀ ਨਹੀਂ ਉਹਨੂੰ ਮਾੜੀ ਮੋਟੀ ਰਿਸਪੈਕਟ ਮਿਲਦੀ ਤਾਂ ਵੀ ਤੁਸੀਂ ਕੁਛ ਕਰੋ ਤੁਸੀਂ ਕਿਹੋ ਜਿਹਾ ਸਕੂਲ ਚਲਾ ਰਹੇ ਹੋ ਮੈਨੂੰ ਇਹ ਕਿਸੇ ਗੱਲ ਦਾ ਪਤਾ ਨਹੀਂ ਸੀ ਜੇ ਮੈਨੂੰ ਪਤਾ ਹੁੰਦਾ ਮੈਂ ਉਹਨਾਂ ਨੂੰ ਜਾਣ ਨਹੀਂ ਦੇਣਾ ਸੀ ਉੱਥੇ ਉਹ ਤੋਂ ਅਗਲੇ ਦਿਨ ਪ੍ਰਿੰਸੀਪਲ ਅਤੇ ਵਾਈਸ ਪ੍ਰਿੰਸੀਪਲ ਪਹੁੰਚ ਕੇ ਮੇਰੀ ਕਲਾਸ 'ਚ ਗੱਲ ਕਰਨ ਤੁਹਾਡੇ ਨਾਲ ਹਾਂਜੀ ਅਤੇ ਮੈਨੂੰ ਉਹਨਾਂ ਦੀ ਚਲੋ ਗਲਤੀ ਨਹੀਂ ਸੀ ਪਰ ਮੈਨੂੰ ਅਟੈਂਸ਼ਨ ਹੋਰ ਨਹੀਂ ਚਾਹੀਦੀ ਸੀ ਜਿੰਨੀ ਅਟੈਂਸ਼ਨ ਹੋਰ ਹੋਊਗੀ ਉਹਨੇ ਬੱਚਿਆਂ ਨੂੰ ਕਿੱਥੋਂ ਆਪਾਂ ਹੈ ਨਾ ਚੁੱਪ ਕਰਾ ਸਕਦੇ ਹਾਂ ਅਤੇ ਚਲੋ ਗੱਲ ਕੀਤੀ ਉਹਨਾਂ ਨੇ ਕਿਹਾ ਪਤਾ ਨਹੀਂ ਕੀ ਹੋਇਆ ਮੈਕੈਂਜ਼ੀ ਨੂੰ ਅਤੇ ਮੇਰੇ ਟੀਚਰ ਨੇ ਸਾਡੇ ਜਿਹੜੀ ਮੈਥ ਦੇ ਟੀਚਰ ਸੀ ਉਦੋਂ ਉਹਨਾਂ ਨੇ ਸਭ ਦੇ ਸਾਹਮਣੇ ਮੈਨੂੰ ਅੱਗੇ ਖੜ੍ਹਾ ਕੀਤਾ ਕਲਾਸ ਦੇ ਕਹਿੰਦੇ ਵੀ ਕੁਛ ਇਹਨਾਂ ਨੇ ਮੈਨੂੰ ਹਜੇ ਤੱਕ ਗੱਲਾਂ ਇਹ ਯਾਦ ਨੇ ਕਹਿੰਦੇ ਵੀ ਕੁਛ ਬੱਚੇ ਫੋਰਚੂਨੇਟ ਹੁੰਦੇ ਨੇ ਕੁਛ ਬੱਚੇ ਅਨਫੋਰਚੂਨੇਟ ਹੁੰਦੇ ਨੇ ਜਿਹੜੇ ਬੱਚੇ ਤੁਹਾਡੇ ਤੋਂ ਘੱਟ ਫੋਰਚੂਨੇਟ ਹੁੰਦੇ ਨੇ ਉਹਨਾਂ ਨੂੰ ਘੱਟ ਨਹੀਂ ਸਮਝਣਾ ਚਾਹੀਦਾ Oh no ਮੈਂ ਕਿਹਾ ਸਾਰੀ ਕਲਾਸ ਦੇ ਸਾਹਮਣੇ ਤੁਹਾਨੂੰ ਅਨਫੋਰਚੂਨੇਟ ਕਿਹਾ ਜਾ ਰਿਹਾ ਵਾਓ ਪਰ ਉਹਨਾਂ ਦੀਆਂ ਇੰਟੈਂਸ਼ਨਸ ਬੁਰੀਆਂ ਨਹੀਂ ਸੀ ਹਨਾ ਪਰ ਉਹੀ ਜਿਵੇਂ ਦੁਨੀਆ ਦਾ ਪਤਾ ਨਹੀਂ ਹਾਂਜੀ ਦੁਨੀਆ ਨੂੰ ਲੱਗਦਾ ਵੀ ਅਸੀਂ ਘੱਟ ਤੇ ਮੈਂ ਕਿਹਾ ਓ ਯਾਰ ਮੈਂ ਅਨਫੋਰਚੂਨੇਟ ਮੈਂ ਮੈਡਲ ਲੈ ਕੇ ਆਈ ਆ ਮੇਰੇ ਗ੍ਰੇਡਸ ਵਧੀਆ ਸਾਰਾ ਕੁਝ ਮੈਂ ਚੱਲ ਮੇਰਾ ਹਨਾ ਉਦੋਂ ਬੱਚੇ ਸੀ ਮੇਰਾ ਰੋਣਾ ਨਿਕਲ ਗਿਆ ਸਭ ਦੇ ਸਾਹਮਣੇ ਫਿਰ ਕਹਿੰਦੇ ਮੁੰਡੇ ਰੋਂਦੇ ਨਹੀਂ ਹੁੰਦੇ ਹਾਏ ਮੈਂ ਕਿਹਾ ਯਾਰ ਮੈਨੂੰ ਹੁਣ ਕੀ ਕਰਾਂ ਲੜ ਮੈਂ ਸਕਦੀ ਨਹੀਂ ਰੋ ਮੈਂ ਸਕਦੀ ਨਹੀਂ ਕਿੱਧਰ ਜਾਵਾਂ ਵੈਕੈਂਸੀ ਕੋਈ ਦੋਸਤ ਸੀ ਉਦੋਂ ਕਿ ਇਕੱਲਾਪਨ ਸੀ ਬਹੁਤ ਇਕੱਲਾਪਨ ਸੀ ਦੋਸਤ ਨਹੀਂ ਸੀ ਕਿਉਂਕਿ ਜਿਹੜੇ ਲੋਕ ਸਮਝਦੇ ਵੀ ਸੀ this is hard oh my god I don't want to cry ਜਿਹੜੇ ਲੋਕ ਸਮਝਦੇ ਵੀ ਸੀ ਉਹ ਦੂਜਿਆਂ ਦੇ ਸਾਹਮਣੇ ਖੜੇ ਨਹੀਂ ਹੋਣਾ ਚਾਹੁੰਦੇ ਸੀ Oh my god, I'm so sorry. No, please don't be sorry. I told myself I wasn't going to do this. ਜਿਹੜੇ ਦੋਸਤ ਵੀ ਸੀ ਉਹ ਤੋਂ ਦੋਸਤ ਕਹਿ ਲਓ ਜਾਂ ਸਮਝਣ ਵਾਲੇ ਕਹਿ ਲਓ ਉਹ ਕਹਿੰਦੇ ਸੀ ਵੀ ਜੋ ਵੀ ਹੈ ਅਸੀਂ ਦੂਜੇ ਨਾਲ ਕੀ ਲੜੀਏ ਹੈ ਨਾ ਕਿਉਂਕਿ ਉਹਨਾਂ ਨੂੰ ਆਪਣੀ ਇੱਜ਼ਤ ਪਿਆਰੀ ਹੈ ਹਾਂਜੀ ਯਾ ਤਾਂ ਦੋਸਤ ਤਾਂ ਨਹੀਂ ਕਹਿ ਸਕਦੇ ਪਰ ਕੁਛ ਲੋਕ ਸੀ ਦੋ ਤਰ੍ਹਾਂ ਦੇ ਲੋਕ ਸੀ ਇੱਕ ਲੋਕ ਸੀ ਜਿਹੜੇ ਮੈਨੂੰ ਬਹੁਤ ਬੁਲੀ ਕਰਦੇ ਸੀ ਕਹਿੰਦੇ ਸੀ ਹੈ ਨਾ ਗੱਲਾਂ ਕਹਿੰਦੇ ਸੀ ਬਕਵਾਸ ਮਾਰਦੇ ਸਾਰੇ ਦਿਨ ਦੂਜੇ ਸੀ ਜਿਹੜੇ ਕੁਛ ਨਹੀਂ ਕਹਿੰਦੇ ਸੀ ਨਿਊਟਰਲ ਸੀ ਅਤੇ ਮੈਨੂੰ ਬਸ ਨਿਊਟਰੈਲਿਟੀ ਮੈਨੂੰ ਬਹੁਤ ਚੰਗੀ ਲੱਗਦੀ ਸੀ ਤੁਸੀਂ ਸੋਚੋ ਕਿ ਇੰਨਾ ਛੋਟਾ ਇੰਨਾ I don't know how to say this in Punjabi. I'm going to say it in English. No, you don't have to. Yeah. I don't know how the bar was so low. Yeah. The bar was so low that as long as they're kind to me and as long as they accept me as long as they tolerate me, not accept me,
ਟੋਲਰੇਟ as long as they tolerate me, ਤੁਹਾਨੂੰ ਤੰਗ ਨਹੀਂ ਕਰਦੇ right, ਹਾਂ ਉਹ ਤੁਹਾਡੀ ਨਜ਼ਰ ਦੇ ਉਹ ਵਿੱਚ ਬਹੁਤ ਹੈ। ਹਾਂ ਉਹ ਬਹੁਤ ਹਨਾ ਮੈਨੂੰ ਜੇ ਤਾਂ ਮੈਂ ਕਿਹਾ ਚਲ ਨਿਊਟਰਲ ਨੇ ਵਧੀਆ ਨੇ। ਉਹ ਚੀਜ਼ ਦਾ ਟਰਾਮਾ ਅੱਜ ਤੱਕ ਰਿਹਾ ਮੈਨੂੰ। 7 ਸਾਲ ਹੋ ਗਏ ਥੈਰੇਪੀ 'ਚ ਇੱਥੇ ਆ ਕੇ, ਥੈਰੇਪੀ ਸ਼ੁਰੂ ਕੀਤੀ ਕੈਨੇਡਾ ਆ ਕੇ, ਹੈ ਨਾ 18 ਸਾਲ ਦੀ ਸੀ ਜਦੋਂ ਆਈ ਹਾਂ, ਅਤੇ 19 ਸਾਲ ਮੈਂ ਥੈਰੇਪੀ ਸ਼ੁਰੂ ਕੀਤੀ ਸੀ ਟ੍ਰਾਂਜੀਸ਼ਨ ਦੇ ਨਾਲ। ਉਹ ਸਾਲਾਂ 'ਚ ਮੈਂ ਉਹ ਸਾਰਾ ਟਰਾਮਾ ਅਨਲਰਨ ਕੀਤਾ, ਅਨਡੂ ਕੀਤਾ, ਅਤੇ ਫਿਰ ਵੀ ਕੁਛ ਨਾ ਕੁਛ ਗੱਲਾਂ ਨੇ ਹਮੇਸ਼ਾ ਯਾਦ ਰਹਿੰਦੀਆਂ ਨੇ। ਕੋਪਿੰਗ ਮੈਕੈਨਿਜ਼ਮ ਹੁਣ ਵਧੀਆ ਹੋ ਗਏ ਨੇ ਚਲੋ, ਪਰ ਈਵਨ ਕਿ ਹੁਣ ਇਹਦਾ ਸੋਸ਼ਲ ਮੀਡੀਆ ਕਰਕੇ ਕੁਛ ਲੋਕ ਉਹ ਬੋਲੀਜ਼ ਨਾਲ ਮਾੜੀ ਮੋਟੀ ਗੱਲ ਵੀ ਹੋਈ, ਪਰ ਉਹ ਬਹੁਤੇ ਲੋਕ ਤਾਂ ਕਹਿੰਦੇ ਨੇ ਅਸੀਂ ਕੁਛ ਕੀਤਾ ਨਹੀਂ, ਅਤੇ ਹੈ ਨਾ ਵੀ ਦਿਨਾ ਨਹੀਂ ਅਸੀਂ ਤਾਂ ਦੂਜਿਆਂ ਨੂੰ ਕਹਿੰਦੇ ਸੀ। ਜੇ ਦੂਜਿਆਂ ਨੂੰ ਕਹਿੰਦੇ ਸੀ ਤਾਂ ਮੈਨੂੰ ਤਾਂ ਕਦੇ ਮੌਕਾ ਮਿਲਿਆ ਨਹੀਂ ਉਹ ਦਿਖਣ ਦਾ, ਹੈ ਨਾ। ਤਾਂ ਚਲੋ ਆਪਾਂ ਕਿਸੇ ਦਾ ਜਦੋਂ ਕੈਨੇਡਾ ਮੂਵ ਹੋਏ ਹੋ ਨਜ਼ਰ ਆਇਆ ਕਿ ਥੋੜ੍ਹੀ ਬਹੁਤ ਐਕਸੈਪਟੈਂਸ ਹੈ ਕਿ ਨਹੀਂ? ਦੇਖੋ 2005 'ਚ ਗੇ ਲੋਕਾਂ ਨੂੰ ਰਾਈਟਸ ਮਿਲ ਗਈਆਂ ਸੀ ਇੱਥੇ, ਹੈ ਨਾ ਜੀ, ਪਰ ਗੇ ਮੁੰਡਿਆਂ ਨੂੰ ਅਤੇ ਗੇ ਕੁੜੀਆਂ ਨੂੰ, ਟਰਾਂਸ ਲੋਕਾਂ ਨੂੰ ਨਹੀਂ। ਉਹ ਅੱਜ ਤੱਕ ਅਸੀਂ ਹਜੇ ਤੱਕ ਲੜ ਰਹੇ ਹਾਂ। ਸਾਡੀ ਆਪਸ਼ਨ ਸੀ ਵੀ ਤੁਸੀਂ ਆਪਣੀ ਟ੍ਰਾਂਜੀਸ਼ਨ ਪੂਰੀ ਕਰੋ ਅਤੇ ਬਲੈਂਡ ਇਨ ਹੋ ਜਾਓ, ਕਿਸੇ ਨੂੰ ਨਾ ਪਤਾ ਲੱਗੇ, ਫਿਰ ਤੁਸੀਂ ਆਪਣੀ ਜ਼ਿੰਦਗੀ ਐਵੇਂ ਜਾਓ ਵੀ ਨਾ ਕੋਈ ਪੁੱਛੇ ਨਾ ਕੋਈ ਦੱਸੇ, ਰਾਈਟ। ਅਤੇ ਮੈਨੂੰ ਵੀ ਮੈਂ ਵੀ ਇਹੀ ਕੀਤਾ, ਹੋਰ ਮੈਂ ਕੀ ਕੀਤਾ ਜਦੋਂ ਤੱਕ ਸਮਝ ਆਇਆ ਵੀ ਜਿੰਨਾ ਹੋਰ ਆਪਾਂ ਚੁੱਪ ਰਹਾਂਗੇ ਉਨਾ ਹੀ, ਹੁਣ ਸਪੈਸ਼ਲੀ ਹੁਣ ਪੋਲੀਟੀਕਲ ਇਨਵਾਇਰਮੈਂਟ ਜੋ ਬਣਿਆ ਹੋਇਆ ਜੀ, ਤਾਂ ਐਕਸੈਪਟੈਂਸ ਨਹੀਂ ਲੱਗੀ ਪਰ ਟੋਲਰੈਂਸ ਲੱਗਿਆ ਕਿ ਇੱਥੇ ਇਹ ਨਹੀਂ ਕਿ ਇੱਥੇ ਲੋਕ ਬਹੁਤ ਐਕਸੈਪਟਿੰਗ ਨੇ ਜਾਂ ਟੋਲਰੈਂਟ ਨੇ, ਇਹ ਇੱਥੇ ਹਰ ਕੋਈ ਆਪਣਾ ਹੈ ਨਾ ਮਤਲਬ ਰੱਖਦਾ, ਆਪਣਾ ਆਪਾਂ ਨੂੰ ਤਾਂ ਹੀ ਨਹੀਂ ਪਤਾ ਆਪਣੇ ਗੁਆਂਢੀ ਕੌਣ ਨੇ, ਇੰਟਰਫੇਰੈਂਸ ਘੱਟ। ਹਾਂਜੀ ਹਾਂ, ਸੋ ਤੁਹਾਨੂੰ ਪ੍ਰਾਈਵੇਸੀ ਮਿਲਦੀ ਹੈ, ਤੁਹਾਨੂੰ ਸਪੇਸ ਮਿਲਦੀ ਹੈ। ਬਾਕੀ ਚਾਹੇ ਮੈਂ ਇੱਥੇ ਮੂਵ ਹੁੰਦੀ, ਚਾਹੇ ਕਿਤੇ ਹੋਰ, ਜਿੰਨੀ ਦੇਰ ਵੀ ਆਪਣੀ ਫੈਮਿਲੀ ਆਪਣੀ ਕਾਮਨ ਕਮਿਊਨਿਟੀ ਤੋਂ ਥੋੜ੍ਹੇ ਦੂਰ ਸੀ ਅਤੇ ਮੈਂ ਬਲੈਂਡ ਇਨ ਹੋ ਚੁੱਕੀ ਹੁੰਦੀ, ਮੇਰੀਆਂ ਸਾਰੀਆਂ ਹੈ ਨਾ ਮੇਰੀ ਟ੍ਰਾਂਜੀਸ਼ਨ ਪੂਰੀ ਹੋ ਚੁੱਕੀ ਹੁੰਦੀ, ਤਾਂ ਮੈਨੂੰ ਉੱਥੇ ਵੀ ਮੈਨੂੰ ਲੱਗਦਾ ਉਨੀ ਟੋਲਰੈਂਸ ਤਾਂ ਉੱਥੇ ਵੀ ਮਿਲ ਜਾਣੀ ਸੀ ਜਿੰਨੀ ਇੱਥੇ ਹੈਗੀ। ਪਰ ਜਦੋਂ ਤੁਸੀਂ ਕੈਨੇਡਾ ਆਏ ਹੋ ਤੁਸੀਂ ਆਪਣੇ ਪੁਰਾਣੇ ਨਾਂ ਦੇ ਨਾਲ ਆਏ ਹੋ, ਹੈ ਨਾ? ਹਾਂਜੀ, ਉਹਦੇ ਬਾਰੇ ਵੀ ਗੱਲ ਕਰ ਸਕਦੇ ਹਾਂ। ਮੈਨੂੰ ਦੱਸੋ ਉਹਦੇ ਬਾਰੇ। ਮੈਨੂੰ ਪਤਾ ਹੈ ਕਿ ਡੈਡ ਨੇਮ ਇੱਕ ਇਹੋ ਜਿਹੀ ਚੀਜ਼ ਹੁੰਦੀ ਹੈ ਜਿਹਦੇ ਬਾਰੇ ਜ਼ਿਕਰ ਕਰਨਾ ਸਹੀ ਨਹੀਂ ਮੰਨਿਆ ਜਾਂਦਾ। ਹਾਂਜੀ, ਪਰ ਪਹਿਲਾਂ ਤਾਂ ਸਾਡੇ ਵਾਸਤੇ ਮੇਰਾ ਖਿਆਲ ਇਹ ਸਮਝ ਲੈਣਾ ਕਿ ਡੈਡ ਨੇਮ ਹੁੰਦਾ ਕੀ ਹੈ, ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਤੁਹਾਡੀ ਆਈਡੈਂਟਿਟੀ ਪਹਿਲਾਂ ਕੀ ਸੀ। ਹਾਂਜੀ, ਤਾਂ ਡੈਡ ਨੇਮ ਹੁੰਦਾ ਵੀ ਜਿਹੜਾ ਨਾਮ ਤੁਹਾਨੂੰ ਆਪਣੀ ਪੁਰਾਣੀ ਲਾਈਫ ਨੂੰ ਯਾਦ ਕਰਾਉਂਦਾ ਟਰਾਂਸ ਲੋਕਾਂ ਲਈ, ਹੈ ਨਾ। ਤਾਂ ਉਹ ਨਾ ਕੁਛ ਤਾਂ ਯੂਜਲੀ ਆਮ ਲੋਕਾਂ ਦੇ ਨਾਮ ਮੈਸਕੂਲਿਨ ਹੁੰਦੇ ਨੇ, ਹੈ ਨਾ। ਆਮ ਟਰਾਂਸ ਕੁੜੀਆਂ ਦੇ ਅਤੇ ਜਾਂ ਟਰਾਂਸ ਮੁੰਡਿਆਂ ਦੇ ਫੈਮਿਨਿਨ ਨਾਮ ਹੁੰਦੇ ਨੇ, ਟਰਾਂਸ ਕੁੜੀਆਂ ਦੇ ਮੈਸਕੂਲਿਨ ਨਾਮ ਹੁੰਦੇ ਨੇ। ਤਾਂ one thing that we have as an advantage as Punjabi people and especially Sikh people is that all our birth names are gender neutral. They are gender right? So ਮੇਰਾ ਨਾਮ gender neutral ਸੀ। Okay. ਹੁਣ ਤੇ ਇੰਨਾ ਉੱਪਰੋਂ ਮੇਰਾ ਨਾਮ ਸੀਗਾ, ਮੈਂ ਤੁਹਾਨੂੰ ਦੱਸਦੀ ਹਾਂ, ਹੁਣ ਮੈਂ ਇੰਨਾ ਬਿਲਡ ਅਪ ਕਰ ਰਹੀ ਹਾਂ। ਮੇਰਾ ਨਾਮ ਸੀ ਉਰਦੂ, ਮੇਰੇ ਮਾਂ ਨੇ ਰੱਖਿਆ ਸੀ ਉਰਦੂ ਇੰਸਪਾਇਰਡ, ਕਿਉਂਕਿ ਮੇਰੇ ਦੋਨੋਂ ਸਾਈਡ ਮੇਰੀ ਫੈਮਿਲੀ ਦੀਆਂ ਰਿਫਿਊਜੀ ਨੇ ਉਹ ਪਾਕਿਸਤਾਨ ਤੋਂ। ਹਾਂਜੀ, ਅਤੇ ਨਾਮ ਸੀ ਗੁਲ ਮਹਿਕ। ਹਾਏ, ਸੱਚ ਅ ਬਿਊਟੀਫੁਲ ਨੇਮ, ਗੁਲ ਮਹਿਕ। ਗੁਲ ਮਹਿਕ, ਮੈਂ ਉਹਨੂੰ ਚੇਂਜ ਵੈਸੇ ਕਰਨਾ ਨਹੀਂ ਚਾਹੁੰਦੀ ਸੀ। ਔਰ ਕਿੰਨਾ ਸੋਹਣਾ ਗੁਲ ਮਹਿਕ ਨਾਂ, ਕਿੰਨਾ ਵਧੀਆ ਹੋਣਾ। ਮੈਂ ਪਤਾ ਮੈਂ ਸਭ ਨੂੰ ਦੱਸਦੀ ਹਾਂ, ਮੈਂ ਚੇਂਜ ਕਰੂੰਗੀ ਹੁਣ ਵਾਪਸ ਗੁਲ ਮਹਿਕ 'ਤੇ, especially now that I'm reclaiming my identity as a Punjabi Sikh woman. ਗੁਲ ਮਹਿਕ ਸੀ, ਅਤੇ ਉਹ ਨਾਮ ਗੋਰਿਆਂ ਨੂੰ ਕਹਿਣਾ ਨਹੀਂ ਆਉਂਦਾ ਸੀ, ਹੈ ਨਾ। ਤਾਂ ਉਹ ਯੂਨੀਵਰਸਿਟੀ 'ਚ ਕਹਿੰਦੇ ਹੁੰਦੇ ਸੀ ਗੂਲ ਮੈਕ। ਗੁਲ ਮੈਕ, ਹਾਂਜੀ। ਮੈਂ ਰਾਇਰਸਨ ਪੜ੍ਹੀ ਹਾਂ, ਰਾਇਰਸਨ ਯੂਨੀਵਰਸਿਟੀ। I can see that yeah. Right, so it's a bit of a tongue twister. It is. So instead of being Gul Mehek, it became Gul Mak. Yeah. And then ਮੈਨੂੰ ਯਾਦ ਹੈ, my professor was like, I can't say Gul Mak. ਮੈਂ ਨਹੀਂ ਕਹਿ ਸਕਦੀ Gul Mak, ਤਾਂ I'm going to say Mac. So Gul Mehek became Mac. ਹਰ ਕੋਈ ਮੈਨੂੰ Mac ਕਹਿਣ ਲੱਗ ਗਿਆ। ਮੈਂ ਕਿਹਾ ਚਲੋ ਹੁਣ ਹੈ ਨਾ, ਗੋਰਿਆਂ ਦੇਸ ਆਇਆ, ਗੋਰਿਆਂ ਦੇ ਭੇਸ ਆਇਆ, ਤਾਂ ਚਲੋ ਆਪਾਂ ਜੋ ਕਹਿੰਦੇ ਮੈਂ ਕਿਹਾ ਮੈਂ ਤਾਂ ਤੁਸੀਂ ਕਿੰਨੇ ਕੁ ਜਾਣੇ ਨੂੰ ਕਰੈਕਟ ਕਰ ਸਕਦੇ ਹੋ ਵੈਸੇ ਵੀ ਨਾ, ਇਟਸ ਐਨ ਔਨਗੋਇੰਗ ਬੈਟਲ ਸਾਰਿਆਂ ਵਾਸਤੇ। ਮੈਂ ਕਿਹਾ ਮੇਰੇ ਹੋਰ ਬਹੁਤ ਲੜਾਈਆਂ ਨੇ, ਹੁਣ ਮੈਂ ਨਾਂ ਪਿੱਛੇ ਕੀ ਲੜੂੰਗੀ ਯਾਰ, ਜੋ ਬੁਲਾਉਣਾ ਬੁਲਾਓ। ਅਤੇ ਫਿਰ ਮੈਕ ਤੋਂ ਕਹਿੰਦੇ ਮੈਕ ਸ਼ੋਰਟ ਕਿਹਦੇ ਲਈ ਆ, ਜਦੋਂ ਮੈਂ ਕਿਹਾ ਗੁਲ ਮਹਿਕ, ਉਹਨਾਂ ਨੂੰ ਫਿਰ ਨਾ ਸਮਝਾਇਆ ਕਰੇ। ਫਿਰ ਕਿਸੇ ਨੇ ਕਿਹਾ ਮੈਕ ਸ਼ੋਰਟ ਮੈਕੈਂਜ਼ੀ ਦੀ ਹੈ, ਮੈਂ ਕਿਹਾ ਚੱਲ ਮੈਕੈਂਜ਼ੀ ਸਹੀ। ਤਾਂ ਮੈਂ ਈਵਨ ਕਿ ਮੈਂ ਦੁਨੀਆ ਲਈ ਹਰ ਚੀਜ਼ ਇੰਨੀ ਕੀਤੀ, ਮੈਂ ਆਪਣਾ ਨਾਮ ਵੀ ਖੁਦ ਨਹੀਂ ਚੁਣਿਆ, ਉਹ ਵੀ ਦੁਨੀਆ ਨੇ ਚੁਣਿਆ, ਇੱਥੇ ਹੀ ਦੁਨੀਆ ਨੇ। ਤਾਂ ਗੋ ਮੈਕ ਬਣ ਗਿਆ ਮੈਕੈਂਜ਼ੀ, ਹਰ ਕੋਈ ਮੈਕੈਂਜ਼ੀ ਕਹਿਣ ਲੱਗ ਗਿਆ। ਬਾਕੀ ਉਦੋਂ ਹੀ ਮੇਰੀ ਟ੍ਰਾਂਜੀਸ਼ਨ ਹਜੇ ਚੱਲ ਰਹੀ ਸੀ, ਤਾਂ ਮੈਂ ਕਿਹਾ ਚੱਲ ਲੀਗਲੀ ਹੁਣ ਇਹ ਚੇਂਜ ਕਰਾ ਲੈਂਦੇ ਹਾਂ, ਨਾਲੇ ਜਦੋਂ ਮੈਂ ਜੋਬਸ ਯੂਜ਼ਲੀ ਅਪਲਾਈ ਕਰੂੰਗੀ ਉਦੋਂ ਥੋੜ੍ਹਾ ਰੇਸਿਜ਼ਮ ਘੱਟ ਹੋਊਗਾ, ਸੌਖਾ ਹੋ ਜੂ।
ਤੇ ਬਾਕੀ ਮੇਰੀ ਪੁਰਾਣੀ ਆਇਡੈਂਟੀ ਵੀ ਇਹਦੇ ਨਾਲ ਖਤਮ ਹੋ ਜੂ। ਕਦੇ ਇਹ ਨਹੀਂ ਸੋਚਿਆ ਸੀ ਕਿ ਮੈਂ ਆਪਣੀ ਪੁਰਾਣੀ ਆਇਡੈਂਟੀ ਪੂਰਾ ਖਤਮ ਕਰਨਾ ਚਾਹੁੰਦੀ ਹਾਂ। ਵੈਸੇ ਇਹ ਮੇਰੀ ਨਹੀਂ ਸੀ ਕੋਸ਼ਿਸ਼। ਪਰ ਕਿਤੇ ਨਾ ਕਿਤੇ ਇਹ ਜ਼ਰੂਰ ਸੀ, ਇਹ ਡਰ ਸੀ ਤੇ ਇਹ ਥੋੜ੍ਹਾ ਜਿਹਾ ਸ਼ਿਕਵਾ ਆਪਣੀ ਕਮਿਊਨਿਟੀ ਦੇ ਨਾਲ ਵੀ ਸੀ ਕਿ ਤੁਹਾਨੂੰ ਲੱਗਦਾ ਸੀ ਕਿ ਆਪਣੀ ਕਮਿਊਨਿਟੀ ਨੇ ਤੁਹਾਨੂੰ ਐਕਸੈਪਟ ਨਹੀਂ ਕਰਨਾ। ਹਾਂਜੀ, ਸੋ ਹੋ ਸਕਦਾ ਕਿਤੇ ਨਾ ਕਿਤੇ ਮੈਕੈਂਜ਼ੀ ਰੱਖਣ ਦਾ ਕਾਰਨ ਇਹ ਵੀ ਹੈ। ਹਾਂਜੀ ਜ਼ਰੂਰ ਹੈ, ਇਹ ਪੂਰਾ ਕਾਰਨ ਹੈ। ਕਿਉਂਕਿ ਮੈਨੂੰ ਸੀ, ਮੈਂ ਕਿਹਾ ਮੈਨੂੰ ਐਕਸੈਪਟ ਤਾਂ ਹਜੇ ਵੀ ਨਹੀਂ ਕਰਦੇ। ਜਦੋਂ ਉਹਨਾਂ ਨੂੰ ਪਤਾ ਲੱਗਦਾ ਮੈਂ ਪੰਜਾਬੀ ਹਾਂ ਤੇ ਮੈਂ ਟ੍ਰਾਂਸ ਹਾਂ ਤਾਂ ਹੋਰ ਵੀ ਪ੍ਰੋਬਲਮਸ ਕ੍ਰੀਏਟ ਕਰਦੇ ਨੇ। ਕਿਹੋ ਜਿਹੀਆਂ ਪ੍ਰੋਬਲਮਸ ਕ੍ਰੀਏਟ ਕਰਦੇ ਨੇ? ਆਹੀ ਗਲਤ ਨਾਮ ਸ਼ਬਦ ਜਿਹੜੇ ਉੱਥੋਂ ਮੈਨੂੰ ਸੁਣਨੇ ਪੈ ਰਹੇ ਸੀ ਉਹ ਇੱਥੇ ਕੈਨੇਡਾ ਦੇ ਵਿੱਚ। ਹਾਂਜੀ, ਵਾਧੂ ਇੰਟਰਨੈਸ਼ਨਲ ਸਟੂਡੈਂਟਸ ਅਸੀਂ ਆਏ ਤਾਂ ਉੱਥੋਂ ਹੀ ਆ, ਤਾਂ ਉਹ ਵੀ ਗੱਲਾਂ ਉਹਨਾਂ ਨੂੰ ਸੁਣਨੀਆਂ ਪੈਂਦੀਆਂ ਨੇ। ਜਾਂ ਵੀ ਸਾਡੇ ਬੱਚਿਆਂ ਕੋਲ ਨਾ ਆਓ, ਸਾਡੇ ਇਹਨਾਂ ਨਾਲ ਨਹੀਂ ਫਿਰਨਾ ਹੈਗਾ। ਇਹ ਕਿਹੜੇ ਚੱਕਰਾਂ 'ਚ ਪੈ ਗਏ ਪੇਰੈਂਟਸ ਕਹਿੰਦੇ ਨੇ ਇੱਥੇ ਦੇ, ਹੈ ਨਾ। ਜੇ ਉਹਨਾਂ ਨੂੰ ਪਤਾ ਲੱਗੇ ਵੀ ਉਹਨਾਂ ਦੇ LGBT ਫਰੈਂਡਸ ਹੈਗੇ ਸਕੂਲ ਜਾਂ ਜੋ ਵੀ ਕੁਛ। ਰਾਇਰਸਨ ਪਹਿਲਾਂ ਮੈਂ 1 ਸਾਲ ਸ਼ੈਰਡਨ ਕਾਲਜ, ਉੱਥੇ ਤਾਂ ਬਹੁਤ ਹੀ ਔਖਾ ਸੀ। ਉਹ ਤੋਂ ਬਾਅਦ ਮੈਂ ਬ੍ਰਿਜ ਕਰ ਲਿਆ ਸੀ ਆਪਣਾ program Ryerson or TMU it's called now, I'm so sorry, Toronto Metropolitan University ਉਹਦਾ ਨਾਮ ਹੁਣ। ਤੇ ਉਦੋਂ ਜਦੋਂ ਬ੍ਰਿਜ ਕੀਤਾ ਉੱਥੋਂ ਉਹਨਾਂ ਨੇ ਉੱਥੇ ਹੈ ਨਹੀਂ ਸੀ ਇੰਟਰਨੈਸ਼ਨਲ ਸਟੂਡੈਂਟਸ, ਤਾਂ ਮੇਰੇ ਸਾਰੇ ਫਰੈਂਡਸ ਵੀ ਇੱਥੇ ਦੇ ਗੋਰੇ ਜਾਂ ਬਾਕੀ ਏਸ਼ੀਅਨ ਚਾਈਨਾ ਦੇ ਲੋਕ ਸੀ। ਤਾਂ ਕਿਹਾ ਵੀ ਚਲੋ ਇੱਥੇ ਇਹਨਾਂ 'ਚ ਹੀ ਹੁਣ ਇਹਨਾਂ 'ਚ ਹੀ ਮੈਕੈਂਜ਼ੀ ਸਹੀ ਹੈ। ਤੇ ਆਪਣੇ ਵਾਲੇ ਉਂਝ ਵੀ ਐਕਸੈਪਟ ਨਹੀਂ ਕਰਦੇ ਮੈਨੂੰ। ਉਦੋਂ ਮੈਂ ਹਜੇ ਵਿਜ਼ੀਬਲੀ ਟ੍ਰਾਂਸ ਸੀ, ਮੈਨੂੰ ਦੇਖਣ ਤੋਂ ਪਤਾ ਲੱਗਦਾ ਸੀ ਮੈਂ ਟ੍ਰਾਂਸ ਕੁੜੀ ਹਾਂ। ਤਾਂ ਮੈਂ ਕਿਹਾ ਜਿੰਨਾ ਦੂਰ ਸੀ ਓਨਾ ਹੀ ਸਹੀ। ਟ੍ਰਾਂਜ਼ੀਸ਼ਨ ਕਦੋਂ ਸ਼ੁਰੂ ਹੋਇਆ? ਕਦੋਂ ਫੈਸਲਾ ਕੀਤਾ ਕਿ ਹੁਣ ਮੇਰੇ ਤੋਂ ਇਹ ਜਿਹੜੀ ਬੋਡੀ ਲੋਕ ਦੇਖ ਰਹੇ ਨੇ ਇਹਦੇ 'ਚ ਰਹਿ ਨਹੀਂ ਹੋਣਾ? ਹਾਂਜੀ, ਦੇਖੋ ਟ੍ਰਾਂਜ਼ੀਸ਼ਨ ਦੇ 2 ਫੇਜ਼ ਹੁੰਦੇ ਨੇ। ਇੱਕ ਤਾਂ ਹੁੰਦਾ ਫਿਜ਼ੀਕਲ ਫੇਜ਼, ਇੱਕ ਹੁੰਦਾ ਸੋਸ਼ਲ ਫੇਜ਼, ਹੈ ਨਾ। ਸੋਸ਼ਲ ਫੇਜ਼ ਹੁੰਦਾ ਵੀ ਤੁਸੀਂ ਆਪਣਾ ਨਾਮ ਬਦਲ ਲਿਆ, ਆਪਣੇ ਪ੍ਰੋਨਾਊਨਸ ਕਹਿੰਦੇ ਵੀ ਮੇਰੇ ਇਹ ਪ੍ਰੋਨਾਊਨਸ ਨੇ। ਪ੍ਰੋਨਾਊਨਸ ਬਾਰੇ ਵੀ ਮੈਂ ਗੱਲ ਕਰੂੰਗੀ, ਤੁਸੀਂ ਫਿਨਿਸ਼ ਯੂਰ ਥਾਟ ਫਰਸਟ। ਹਾਂਜੀ ਉਹ ਅੰਗਰੇਜ਼ੀ ਦਾ ਕਨਸੈਪਟ ਹੈ ਵੈਸੇ, ਆਪਣੀ ਕੁਛ ਹਾਂਜੀ ਆਪਾਂ ਕਰਾਂਗੇ। ਤੇ ਆਪਾਂ ਟ੍ਰਾਂਜ਼ੀਸ਼ਨ ਦੇ 2 ਫੇਜ਼ਸ ਹੁੰਦੇ। ਸੋਸ਼ਲ ਫੇਜ਼ ਹੋ ਗਿਆ ਤੁਸੀਂ ਕਿਹੜੇ ਕੱਪੜੇ, ਰਹਿਣ ਸਹਿਣ ਤੁਹਾਡਾ, ਤੇ ਮੈਡੀਕਲ ਫੇਜ਼ ਹੋ ਗਿਆ ਤੁਸੀਂ ਆਪਣੀ ਬਾਡੀ 'ਚ ਕਿਹੜੀਆਂ ਚੇਂਜਸ ਲਿਆਉਣਾ ਚਾਹੁੰਦੇ ਹੋ। ਯੂਜੂਅਲੀ ਸੋਸ਼ਲ ਫੇਜ਼ ਨੂੰ ਏਡ ਕਰਨ ਲਈ ਤੁਹਾਨੂੰ ਕੁਛ ਨਾ ਕੁਛ ਮੈਡੀਕਲ ਫੇਜ਼ਸ ਹੈ ਨਾ ਲੈਣੇ ਪੈਂਦੇ ਨੇ। ਸੋ ਜਦੋਂ ਤੁਸੀਂ ਯੂਨੀਵਰਸਿਟੀ ਜਾ ਰਹੇ ਸੀ ਤੁਸੀਂ ਕਿਹਾ ਵਿਜ਼ੀਬਲੀ ਤੁਸੀਂ ਟ੍ਰਾਂਸ ਵੂਮਨ ਸੀ। ਹਾਂਜੀ, ਸੋ ਤੁਸੀਂ ਕੁੜੀਆਂ ਵਾਂਗੂ ਤਿਆਰ ਹੋ ਕੇ ਜਾ ਰਹੇ ਸੀ? ਹਾਂਜੀ। ਓਕੇ। 18 ਸਾਲ ਮੈਨੂੰ ਦੇਖੋ ਮਨ ਤਾਂ ਮੈਂ ਬਣਾ ਲਿਆ ਸੀ ਜਦੋਂ ਮੈਂ 5ਵੀਂ 6ਵੀਂ ਕਲਾਸ ਸੀ, ਤੇ 8ਵੀਂ 9ਵੀਂ 'ਚ ਮੈਂ ਕਿਹਾ ਤਾਂ ਵੀ ਹੁਣ ਇਹ ਤਾਂ ਮੈਂ ਕਰਨੇ ਆ ਕਿਸੇ ਟਾਈਮ 'ਤੇ ਜਾ ਕੇ, ਕਿਉਂਕਿ ਮੇਰੇ ਤੋਂ ਨਹੀਂ ਜਾਇਆ ਜਾਂਦਾ। ਸਪੈਸ਼ਲੀ ਉਹ ਜਦੋਂ ਮੇਰੀ ਹੈ ਨਾ ਉਹ ਇੰਸੀਡੈਂਟ ਹੋਇਆ, ਮੈਂ ਕਿਹਾ ਯਾਰ ਦੁਨੀਆ ਲਈ ਕਿਉਂ ਮੈਂ ਜਾ ਰਹੀ ਹਾਂ, ਮੈਂ ਜ਼ਰੂਰ ਹੋਣਾ। ਸੋ ਇਹ ਪਹਿਲੀ ਵਾਰੀ ਕੈਨੇਡਾ ਆ ਕੇ ਹੋਇਆ ਕਿ ਤੁਸੀਂ ਕੁੜੀਆਂ ਵਾਂਗੂ ਤਿਆਰ ਹੋ ਰਹੇ ਸੀ ਜਾਂ ਤੁਸੀਂ ਇੰਡੀਆ 'ਚ ਮਾੜਾ ਮੋਟਾ ਇੱਥੇ ਜਦੋਂ 11ਵੀਂ 12ਵੀਂ 'ਚ ਮੈਂ ਪਟਿਆਲੇ ਰਹਿੰਦੀ ਸੀ ਇਕੱਲੀ, ਤੇ NIS ਮੈਂ ਪ੍ਰੈਕਟਿਸ ਕਰਦੀ ਹੁੰਦੀ ਸਵਿਮਿੰਗ ਦੀ, ਤੇ ਬਾਕੀ ਕੋਚਿੰਗ ਐਂਟਰੈਂਸ ਐਗਜ਼ਾਮਸ ਦੀ ਕੋਚਿੰਗ ਲੈ ਰਹੀ ਸੀ। PG 'ਚ ਰਹਿੰਦੀ ਹੁੰਦੀ ਸੀ ਉਦੋਂ। ਹਾਂਜੀ, ਉਦੋਂ ਵੀਕਐਂਡਸ ਤੇ ਕਦੇ ਦਿਨ ਹੈ ਰਿਆ ਨਹੀਂ ਸੀ ਜਾਂਦਾ। ਨਹੀਂ ਬਿਲਕੁਲ। ਹੋਰ ਮੈਂ ਕਿਹਾ ਯਾਰ 1-2 ਦਿਨ ਤਾਂ ਹੈਗੇ, ਬਾਕੀ ਦੁਨੀਆ ਲਈ ਆਪਾਂ ਜਾਣੇ, ਇੱਕ ਦੂਜੇ ਲਈ ਖੁਦ ਲਈ ਵੀ ਜਾਣ ਲਓ। ਇੰਦਾ ਵੀ ਕੀ ਹੈ, ਕੱਪੜੇ ਹੀ ਪਾਏ ਨੇ, ਕਿਸੇ ਦਾ ਮਾੜਾ ਥੋੜ੍ਹੀ ਕੀਤਾ। ਤੇ ਬਾਹਰ ਨਹੀਂ ਜਾਂਦੀ ਸੀ ਉਸ ਅੰਦਰ ਹੈ ਨਾ ਤਿਆਰ ਤਿਉਰ ਹੋ ਕੇ, ਖੁਦ ਨਾਲ ਹੀ ਬਸ ਗੱਲਾਂ ਕਰਕੇ ਚੱਲੋ। ਮੈਂ ਕਿਹਾ ਸੋ ਪਬਲਿਕਲੀ ਕਦੋਂ ਤਿਆਰ ਹੋ ਕੇ ਕੁੜੀ ਵਾਂਗੂ ਬਾਹਰ ਨਿਕਲੇ ਹੋ ਪਹਿਲੀ ਵਾਰ? ਇੱਥੇ ਸੀ 18 ਸਾਲ ਜਦੋਂ ਮੈਂ ਰਹਿੰਦੀ ਸੀ ਹੁਣ ਵੀ ਡਾਊਨਟਾਊਨ ਹੀ ਰਹਿੰਦੀ ਹਾਂ, ਟੋਰਾਂਟੋ ਰਹਿੰਦੀ ਸੀ, ਚਰਚ ਵੈਲਸਲੀ ਜਿਹੜਾ ਗੇ ਏਰੀਆ ਉਹਦੇ ਕੋਲ। ਤੇ ਵੀਕਐਂਡ 'ਤੇ ਸੋਚਿਆ 19 ਸਾਲ ਦੀ ਹੋਈ, ਪਹਿਲੇ ਬਰਥਡੇ 'ਤੇ ਕਲੱਬ ਜਾਣਾ ਸੀ ਨਾ, ਉਦੋਂ ਹੀ ਲੀਗਲੀ ਜਾ ਸਕਦੀ ਸੀ। ਮੈਂ ਕਿਹਾ ਚਲੋ ਹੁਣ ਤਿਆਰ ਹੋ ਕੇ ਜਾਂਦੇ ਹਾਂ ਹੁਣ, ਹੈ ਨਾ। ਉਂਝ ਵੀ ਘਰੇ ਚਲੋ ਮੈਂ ਮੇਕਅਪ ਕਰਨਾ ਸਿੱਖਿਆ, ਖੁਦ ਕਰਨ ਲੱਗੀ YouTube ਤੋਂ ਤੇ ਬਾਕੀ ਸੋਸ਼ਲ ਮੀਡੀਆ ਤੋਂ। ਪਰ 19 ਸਾਲ ਦੀ ਸੀ ਜਦੋਂ ਪਹਿਲੇ ਬਰਥਡੇ 'ਤੇ, ਉਦੋਂ ਮੈਂ ਗਈ ਤਿਆਰ ਹੋ ਕੇ ਪਹਿਲੀ ਵਾਰ। ਕਿੱਦਾਂ ਮਹਿਸੂਸ ਹੋਇਆ? ਬਹੁਤ ਡਰ ਵੀ ਸੀ ਤੇ ਬਹੁਤ ਲਿਬਰੇਸ਼ਨ ਵੀ ਸੀ। ਮੈਨੂੰ ਤਾਂ ਲੱਗਿਆ ਇੱਥੇ ਕਿਉਂਕਿ ਹੈ ਨਾ ਗੇ ਮੁੰਡਿਆਂ ਦਾ ਤੇ ਲੈਸਬੀਅਨ ਕੁੜੀਆਂ ਦਾ ਇੰਨੀ ਐਕਸੈਪਟੈਂਸ ਹੈਗੀ ਹੈ। ਕੁਛ ਮੈਂ ਡਾਊਨਟਾਊਨ ਸੀ, ਗੇ ਏਰੀਆ 'ਚ ਵੀ ਮੈਨੂੰ ਕੋਈ ਤੰਗ ਨਹੀਂ ਕਰੂ। ਉਹ ਜਿਹੜੀ ਸੜਕ ਸੀ ਉੱਥੇ ਸਭ ਠੀਕ ਸੀ। ਜਦੋਂ ਉਹ ਸੜਕ ਤੋਂ ਵਾਪਸ ਆਈ, ਵਿਜ਼ੀਬਲ ਹੋਈ, ਤੇ ਉਹੀ ਆਪਣੇ ਲੋਕ ਤਾਂ ਉੱਥੇ ਹੈ ਨਹੀਂ ਖੈਰ ਮੇਰੇ ਏਰੀਆ 'ਚ। ਬਾਕੀ ਸਾਰੇ ਲੋਕ ਗਾਲਾਂ ਕੱਢਣ ਲੱਗ ਗਏ, ਬੋਲਣ ਲੱਗ ਗਏ। ਫਿਰ ਲੱਗਿਆ ਵੀ ਯਾਰ ਇੱਥੇ ਇੰਨੀ ਵੀ ਐਕਸੈਪਟੈਂਸ ਇੱਥੇ ਹੈ ਨਹੀਂ ਜਿੰਨੀ ਹਰ ਕੋਈ ਜਿਹਨਾਂ ਨੂੰ ਲੱਗਦੀ ਹੈ। ਹਾਂਜੀ, ਸਪੈਸ਼ਲੀ ਜਿਹੜੇ ਵਿਜ਼ੀਬਲੀ ਕੁਇਰ ਲੋਕ ਨੇ, ਹੈ ਨਾ, ਸਪੈਸ਼ਲੀ ਵਿਜ਼ੀਬਲੀ ਟ੍ਰਾਂਸ ਵੂਮਨ। ਸਾਡੇ ਤਾਂ ਸਭ ਨੂੰ ਲੱਗਦਾ ਵੀ ਅਸੀਂ ਇਹਨਾਂ ਨੂੰ ਤਾਂ ਈਜ਼ੀਲੀ ਠੋਕਰਾਂ ਮਾਰ ਸਕਦੇ ਹਾਂ। ਤੁਸੀਂ ਆਪ ਸੋਚੋ, ਸੋਸ਼ਲ ਆਰਡਰ ਹੁੰਦਾ ਹੈ ਨਾ, ਬੰਦੇ ਉੱਤੇ ਨੇ, ਗੋਰੇ ਬੰਦੇ ਸਭ ਤੋਂ ਉੱਤੇ ਨੇ, ਜਿਹਨਾਂ ਕੋਲ ਗੋਰੇ ਬੰਦੇ ਪੈਸੇ ਵਾਲੇ ਸਭ ਤੋਂ ਉੱਤੇ ਨੇ, ਫਿਰ ਬਾਕੀ ਗੋਰੇ, ਫਿਰ ਬਾਕੀ ਹੈ ਨਾ ਕਮਿਊਨਿਟੀਜ਼ ਆ ਜਾਂਦੀਆਂ ਨੇ, ਫਿਰ ਭੂਰੇ, ਕਾਲੇ, ਫਿਰ ਟ੍ਰਾਂਸ ਲੋਕ, ਸਪੈਸ਼ਲੀ ਟ੍ਰਾਂਸ ਔਰਤਾਂ, especially brown women of trans experience like me. So
ਉਹ ਬਿਲਕੁਲ ਅਖੀਰ 'ਚ ਆ ਜਾਂਦੇ ਨੇ or that That's a too whole a ton- brown total- woman, right? that's a brown woman, right? An yeah. immigrant woman, Yeah. a trans woman. Yeah. All that is at the bottom. That was at the intersection of all of that. ਜਦੋਂ ਉਸ ਹਰ ਚੀਜ਼ ਦਾ ਪਤਾ ਹਰ ਚੀਜ਼ ਉਹ ਜਿਹੜੇ ਸ਼ਬਦ ਨੇ ਉਹਨਾਂ ਦਾ ਕੰਪਾਊਂਡਿੰਗ ਬੋਝ ਹੁੰਦਾ। ਤੁਸੀਂ ਇਮੀਗ੍ਰੈਂਟ ਹੋ, ਕਿਸੇ ਹੋਰ ਦੇਸ਼ 'ਚ ਰਹਿ ਰਹੇ ਹੋ, ਤੁਸੀਂ ਔਰਤ ਹੋ, ਤੁਸੀਂ ਵਿਜ਼ਿਬਲੀ ਟਰਾਂਸ ਔਰਤ ਹੋ, ਤੁਸੀਂ ਇਕੱਲੇ ਰਹਿ ਰਹੇ ਹੋ, ਤੁਹਾਡਾ ਕੋਈ ਸਾਥ ਨਹੀਂ ਇੱਥੇ, ਫੈਮਿਲੀ ਨਹੀਂ, ਹੈ ਨਾ। ਉਹ ਸਭ ਚੀਜ਼ਾਂ ਦਾ ਇਕੱਲੇ ਕਰਨਾ ਤੇ ਬਹੁਤ ਔਖਾ ਸੀ। ਤੇ ਉੱਥੇ ਹੀ ਲੱਗਿਆ ਵੀ ਯਾਰ ਜੇ ਮੈਂ ਇਹ ਲਿਬਾਸ ਇੱਕ ਦਿਨ ਪਾ ਕੇ ਵੀ ਜਾਂਦੀ ਹਾਂ ਤਾਂ ਇੰਨਾ ਕੁਛ ਹੁੰਦਾ, ਚੱਲ ਛੱਡ। ਤਾਂ ਮੈਂ ਕਿਹਾ ਚੱਲ ਤੂੰ ਆਪਣਾ ਹੁਣ ਮੈਂ ਉਦੋਂ ਮੈਨੂੰ ਸਮਝਾਇਆ 18 ਸਾਲ ਦੀ ਉਮਰ 'ਚ ਵੀ ਮੈਂ ਅੰਦਰੂਨੀ ਸ਼ਾਂਤੀ ਵੱਲ ਧਿਆਨ ਦਿੰਦੀ ਹਾਂ। ਬਾਹਰੋਂ ਜਿਹੜਾ ਹੋਊਗਾ ਚਲੋ ਜਦੋਂ ਹੌਲੀ ਹੌਲੀ ਹੁਣ ਹਾਰਮੋਨ ਸ਼ੁਰੂ ਕੀਤੇ 18 ਸਾਲ ਦੀ ਉਮਰ 'ਚ ਹਾਰਮੋਨ ਸ਼ੁਰੂ ਕੀਤੇ ਸੀ ਇੱਥੇ ਆ ਕੇ ਟ੍ਰਾਂਜੀਸ਼ਨ ਵਾਸਤੇ। ਹਾਂਜੀ ਟ੍ਰਾਂਜੀਸ਼ਨ ਵਾਸਤੇ ਵੀ ਹੌਲੀ ਹੌਲੀ ਫੈਮਨਾਈਜ਼ਿੰਗ ਇਫੈਕਟਸ ਆਉਣਗੇ, ਮੇਰੀ ਸਕਿਨ ਚੇਂਜ ਹੋ ਜੂ, ਮੇਰੀ ਬਾਡੀ ਸ਼ੇਪ ਚੇਂਜ ਹੋ ਜੂ, ਮੇਰੇ ਫੇਸ ਦੀ ਸ਼ੇਪ ਚੇਂਜ ਹੋ ਜੂ, ਹੈ ਨਾ, ਫੈਟ ਰੀਡਿਸਟ੍ਰੀਬਿਊਸ਼ਨ ਹੋ ਜਾਂਦੀ ਹੈ ਉਹਦੇ ਨਾਲ। ਤਾਂ ਉਦੋਂ ਆਪਾਂ ਦੇਖੀ ਜਾਵਾਂਗੇ। ਹੁਣ ਮੈਂ ਧਿਆਨ ਦਿੰਦੀ ਆਪਣੀ ਪੜ੍ਹਾਈ ਵੱਲ ਤੇ ਆਪਣੀ ਟ੍ਰਾਂਜੀਸ਼ਨ ਵੱਲ, ਤੇ ਉਹ ਕੀਤਾ 18 ਟ੍ਰਾਂਜੀਸ਼ਨ। ਜੋਲੀਨ ਜਦੋਂ ਇੱਥੇ ਆਏ ਨਾ ਤੇ ਉਹਨਾਂ ਨੇ ਇਸ ਬਾਰੇ ਗੱਲ ਕੀਤੀ ਕਿ ਜਦੋਂ ਮੇਰੀ ਫੈਮਿਲੀ ਮੈਨੂੰ ਕਦੇ ਆਈਡੀਅਲੀ ਮੈਕੈਂਜ਼ੀ ਦੀ ਫੈਮਿਲੀ ਵਾਂਗੂ ਐਕਸੈਪਟ ਕਰਨ ਲੱਗ ਗਈ ਤਾਂ ਮੈਂ ਆਈ ਫੀਲ ਲਾਈਕ ਆਈ ਐਮ ਲਿਵਿੰਗ ਫਾਈਨਲੀ, ਹੈ ਨਾ। ਮੇਰਾ ਸਭ ਤੋਂ ਵੱਡਾ ਸੁਪਨਾ। ਕਦੋਂ ਗੱਲ ਕੀਤੀ ਘਰਦਿਆਂ ਨਾਲ ਕਿ ਮੈਂ ਟ੍ਰਾਂਜੀਸ਼ਨ ਕਰਨਾ? ਮੈਂ ਪਹਿਲਾਂ ਇਹ ਕਹਿਣਾ ਚਾਹੁੰਦੀ ਵੀ ਮੈਂ ਕਿਸੇ ਨੂੰ ਰეკਮੈਂਡ ਨਹੀਂ ਕਰਦੀ ਮੇਰਾ ਮੈਥਡ ਆਫ doing, and I don't want anybody to be isolated from their family, so please don't do what I did. ਤੁਹਾਨੂੰ ਗਾਈਡ ਕੌਣ ਕਰ ਰਿਹਾ ਸੀ ਮੈਕੈਂਜ਼ੀ ਉਸ ਵੇਲੇ? ਕੋਈ ਨਹੀਂ ਜੀ, ਅਸੀਂ ਆਪ ਹੀ ਖੁਦ ਹੀ ਸੀ। ਪਰ ਟ੍ਰਾਂਜੀਸ਼ਨ ਲਈ ਜਾਂ ਟ੍ਰਾਂਜੀਸ਼ਨ ਲਈ ਉਹ ਮੇਰੀ ਕਮਿਊਨਿਟੀ ਜਿੱਥੋਂ ਮੇਰਾ ਲਾਸਟ ਨੇਮ ਆਉਂਦਾ ਹੈ, ਓਕੇ, ਵੈਸਟ LGBT ਕਮਿਊਨਿਟੀ, ਸਪੈਸ਼ਲੀ ਬਰਾਊਨ ਤੇ ਬਲੈਕ ਲੋਕਾਂ ਦੀ, ਉਹਨੂੰ ਕਹਿੰਦੇ ਨੇ ਬਾਲਰੂਮ। ਆਪਾਂ ਉਹਦੇ ਬਾਰੇ ਗੱਲ ਕਰ ਸਕਦੇ ਹਾਂ ਅੱਗੇ, ਬਿਲਕੁਲ ਜ਼ਰੂਰ। ਪਰ ਉਦੋਂ ਘਰਦਿਆਂ ਨੂੰ ਅਗੇਨ ਮੇਰੇ ਕੋਲ 2 ਰੂਲ ਸੀ। ਜਦੋਂ ਤੱਕ ਮੇਰੀ ਕਿਸੇ ਤੋਂ ਸ਼ਿਕਾਇਤ ਨਹੀਂ ਆਉਂਦੀ, ਜਦੋਂ ਤੱਕ ਮੇਰੇ ਗ੍ਰੇਡਸ ਵਧੀਆ ਨੇ, ਜਦੋਂ ਤੱਕ ਮੈਂ ਆਪਣੀ ਹਰ ਚੀਜ਼ 'ਚ ਐਕਸੈਲ ਕਰ ਰਹੀ ਹਾਂ, ਮੈਨੂੰ ਮੇਰੀ ਜ਼ਿੰਦਗੀ 'ਤੇ ਥੋੜ੍ਹੀ ਏਜੰਸੀ ਹੈਗੀ ਆ, ਆਟੋਨਮੀ ਹੈਗੀ ਆ। ਤਾਂ ਆਪਾਂ ਬਸ ਸ਼ੁਰੂ ਕਰਤਾ ਟ੍ਰਾਂਜੀਸ਼ਨ ਹੋਣਾ। ਬਾਕੀ ਉਹਨਾਂ ਨਾਲ ਹੋਰ ਗੱਲਾਂ ਕਰਦੀ ਸੀ ਤੇ ਉਹਨਾਂ ਨੂੰ ਲੱਗਿਆ ਵੀ ਇੱਥੇ ਆ ਕੇ ਮੈਨੂੰ ਇਹ ਗੱਲਾਂ ਮੇਰੇ ਘੱਟ ਜਾਣਗੀਆਂ। ਉਹਨਾਂ ਨੂੰ ਨਹੀਂ ਪਤਾ ਸੀ ਵੀ ਇੱਥੇ ਜ਼ਿਆਦਾ ਐਕਸੈਪਟੈਂਸ। ਸੋ ਉਹਨਾਂ ਨੂੰ ਦੱਸਿਆ ਕਿ ਮੈਂ ਟ੍ਰਾਂਜੀਸ਼ਨ ਕਰ ਰਹੀ ਹਾਂ, ਹਾਰਮੋਨਸ ਲੈ ਰਹੀ ਹਾਂ, ਕਿ ਨਹੀਂ ਦੱਸਿਆ? ਨਹੀਂ, ਉਹਨਾਂ ਨੂੰ ਨਹੀਂ ਦੱਸਿਆ। ਪਰ ਉਹਨਾਂ ਨੂੰ ਮੇਰੇ ਕਹਿਣ ਦਾ ਇਹ ਹੈ ਕਿ ਉਹਨਾਂ ਨੂੰ ਪਤਾ ਸੀ 5ਵੀਂ ਕਲਾਸ ਤੋਂ, ਹੈ ਨਾ। ਤੇ ਸਾਡੀ ਗੱਲ ਹੁੰਦੀ ਸੀ ਰੋਜ਼, ਮਾਮ ਨਾਲ ਗੱਲ ਹੁੰਦੀ ਸੀ। ਤਾਂ ਇਹ ਨਹੀਂ ਦੱਸਿਆ ਕਿ ਮੈਂ ਟ੍ਰਾਂਜੀਸ਼ਨ ਕਰ ਰਹੀ ਹਾਂ, ਪਰ ਇਹ ਦੱਸੀ ਵੀ ਕਿ ਮੈਂ ਹੁਣ ਆਪਣੀ ਜ਼ਿੰਦਗੀ ਖੁੱਲ੍ਹ ਕੇ ਜਾ ਰਹੀ ਹਾਂ। ਤੇ ਮੈਂ ਕਿਹਾ ਟ੍ਰਾਂਜੀਸ਼ਨ ਦਾ ਹੌਲੀ ਹੌਲੀ ਜਦੋਂ ਮੇਰੀ ਬਾਡੀ ਚੇਂਜ ਹੋਊ ਉਹਨਾਂ ਨੂੰ ਪਤਾ ਲੱਗੂ। ਤੇ ਜਦੋਂ ਬਾਕੀ ਉਹਨਾਂ ਨੂੰ ਫਿਰ ਹੌਲੀ ਮਾਮ ਨੂੰ ਪਤਾ ਹੀ ਸੀ। ਮਾਮ ਨੂੰ ਪਤਾ ਸੀ ਕਿ ਤੁਸੀਂ ਕੁੜੀ ਵਾਂਗੂ ਤਿਆਰ ਹੋ ਕੇ ਬਾਹਰ ਜਾ ਰਹੇ ਹੋ? ਉਹ ਸਭ ਪਤਾ ਸੀ, ਉਹ ਸਭ ਤਾਂ ਪਤਾ ਸੀ। ਬਸ ਮੈਡੀਕਲ ਜਿਹੜੀਆਂ ਚੇਂਜਸ ਸੀ ਉਹ ਬਹੁਤ ਸਲੋ। ਹਾਊ ਵਾਸ ਸ਼ੀ ਫੀਲਿੰਗ ਅਬਾਊਟ ਦੈਟ? ਕਿੱਦਾਂ ਲੱਗ ਰਿਹਾ ਸੀ ਉਹਨਾਂ ਨੂੰ? ਇਨ ਦ ਬਿਗਿਨਿੰਗ ਉਹਨਾਂ ਨੂੰ ਲੱਗਿਆ ਕਿ ਮੈਂ ਉਹ ਆਪਣੀ ਐਜ਼ ਅ ਮਾਮ ਉਹ ਫੇਲ ਹੋ ਗਏ। And that was the hardest thing for me. Both my parents. My dad felt like he failed as a father. My mom felt like she failed as a mother. They said, we've been trying to change. We've been trying to help you with figuring this out, not being trans, since you were in grade 5, since you came out. Why is it taking so long? ਇੰਨੀ ਦੇਰ ਤੈਨੂੰ ਇੰਨਾ ਕੁਛ ਤੇਰੀ ਜ਼ਿੰਦਗੀ ਹੁਣ ਹੋਰ ਔਖੀ ਹੋਣੀ ਹੈ, ਤੂੰ ਹਜੇ ਵੀ ਨਹੀਂ ਹਟਦੀ ਹੈਗੀ, ਹੈ ਨਾ। ਤਾਂ ਉਹ ਸਾਲ ਬਹੁਤ ਔਖੀ ਸੀ, ਸਪੈਸ਼ਲੀ ਕਿਉਂਕਿ ਮੈਂ ਜਿੰਨੀ ਕੁ ਟੋਲਰੈਂਸ ਉਹਨਾਂ ਤੋਂ, ਹੈ ਨਾ, ਗੇਨ ਕੀਤੀ ਸੀ, ਉਹ ਸਾਰੀ ਇੱਕਦਮ ਫੇਰ ਚਲੀ ਗਈ। ਇਹ ਜਿਹੜੀ ਟੋਲਰੈਂਸ ਸੀ, ਇਹ ਇਸ ਡਰ ਤੋਂ ਸੀ ਕਿ ਲੋਕੀ ਕੀ ਕਹਿਣਗੇ, ਜਾਂ ਇਸ ਡਰ ਤੋਂ ਸੀ ਕਿ ਉਹ ਆਪਣੇ ਬੱਚੇ ਨੂੰ ਪ੍ਰੋਟੈਕਟ ਕਰਨਾ ਚਾਹੁੰਦੇ ਸੀ? ਤੁਹਾਨੂੰ ਕੀ ਲੱਗਦਾ? ਮੈਨੂੰ ਲੱਗਦਾ ਦੋਨੋਂ ਸੀ। ਮਾਮ ਲਈ ਦੋਨੋਂ ਸੀ, ਡੈਡ ਲਈ ਮੋਸਟਲੀ ਲੋਕੀ ਕੀ ਕਹਿਣਗੇ ਐਂਡ ਮਾਮ ਲਈ ਵੀ ਸੀ ਲੋਕੀ ਕਹਿਣਗੇ। ਪਰ ਇਹ ਵੀ ਹੈ ਵੀ ਉੱਤੋਂ ਤੁਸੀਂ ਇਹ ਦੇਖੋ, ਮੈਂ ਉਹਨਾਂ ਦਾ ਵੱਡਾ ਬੇਟਾ ਸੀ। ਆਪਣੀ ਕਮਿਊਨਿਟੀ 'ਚ ਮੁੰਡਿਆਂ ਦਾ ਕਿੰਨੀ ਵੈਲਿਊ ਹੁੰਦੀ ਹੈ। ਉਹ ਸਾਲਾਂ 'ਚ ਜਦੋਂ ਹੈ ਨਾ, ਜਿੰਨੀਆਂ ਕੁੜੀਆਂ ਦੇ ਹੁਣ ਤੱਕ ਅਸੀਂ ਗੱਲ ਕਰਦੇ ਹੁੰਦੇ ਹਾਂ ਮੈਂ ਤੇ ਮੇਰੇ ਮਾਮ, ਕਿ ਸ਼ਾਇਦ ਮੈਨੂੰ ਰੱਬ ਨੇ ਐਜ਼ ਅ ਪਹਿਲਾ ਮੁੰਡਾ ਤੇ ਐਜ਼ ਅ ਟ੍ਰਾਂਸ ਕੁੜੀ ਬਣਾ ਕੇ ਤਾਂ ਭੇਜਿਆ ਤਾਂ ਕਿ ਮੇਰੀ ਜ਼ਿੰਦਗੀ ਬਚ ਸਕੇ, ਕਿਉਂਕਿ 1990 'ਚ ਹੀ ਬਹੁਤ ਕੁੜੀਆਂ ਦੇ ਅਬੋਰਸ਼ਨਸ ਹੋ ਰਹੇ ਸੀ, ਰਾਈਟ। ਤੇ ਜਿਹੇ ਜੀ ਸਾਡੀ ਫੈਮਿਲੀ ਸੀ, ਪਿੰਡਾਂ ਦੇ ਜੀ ਅਸੀਂ ਹੈਗੇ ਹਾਂ, ਤਾਂ ਹੋ ਸਕਦਾ ਸੀ ਕਿ ਮੈਨੂੰ, ਜੇ ਤੁਸੀਂ ਕੁੜੀ ਹੁੰਦੇ ਤਾਂ ਸ਼ਾਇਦ ਮੇਰਾ ਅਬੋਰਸ਼ਨ ਹੋਇਆ ਹੁੰਦਾ, ਹੈ ਨਾ। ਇੰਨਾ ਪ੍ਰੈਸ਼ਰ ਸੀ ਉਹਨਾਂ ਦੀ ਮਾਮ, ਸਾਡੇ ਦਾਦਕੀ ਫੈਮਿਲੀ ਤੋਂ ਕਿ ਮੁੰਡਾ ਹੋਣਾ ਚਾਹੀਦਾ। ਤਾਂ ਉਹਦੇ ਕਰਕੇ ਸ਼ਾਇਦ ਦਿਸ ਵਾਜ਼ ਮਾਈ ਵੇ ਆਊਟ, ਰਾਈਟ। ਪਰ ਮੇਰੇ ਮਾਮ ਨੂੰ ਹਮੇਸ਼ਾ ਕੁੜੀ ਚਾਹੀਦੀ ਸੀ ਇੱਕ, ਤਾਂ ਹੀ ਉਹਨਾਂ ਨੇ ਮੇਰੇ ਤੋਂ, ਬਿਕਾਜ਼ ਬੋਥ ਮੇਰੇ ਪੇਰੈਂਟਸ ਦੋਨੋਂ ਟੀਚਰ ਨੇ, ਤੇ ਉਹਨਾਂ ਨੇ ਕਿਹਾ ਵੀ
ਇੱਕ ਮੈਂ ਕਰਾ ਲਿਆ, ਬਾਕੀ ਮੈਂ ਆਪਣੇ ਕਰੀਅਰ ਵੱਲ ਧਿਆਨ ਦੇਣਾ। ਚਲੋ ਹੁਣ ਇੱਕ ਬੇਟਾ ਹੋਗਾ, ਚਲੋ ਛੱਡੋ। ਫਿਰ ਮੈਂ 5 ਸਾਲਾਂ ਬਾਅਦ ਮਾਮ ਨੇ ਕਿਹਾ ਨਹੀਂ ਸ਼ਾਇਦ ਮੈਂ ਇੱਕ ਬੇਟੀ ਟਰਾਈ ਕਰਦੀ ਹਾਂ। ਫਿਰ ਮੇਰਾ ਛੋਟਾ ਭਰਾ ਹੋ ਗਿਆ, ਫਿਰ ਉਹ ਕਹਿੰਦੇ ਚੱਲ ਛੱਡ ਹੁਣ ਨਹੀਂ। 2 ਬੇਟੇ। So all along little did she know that she had a daughter, right? ਤੇ ਹੁਣ ਮੈਨੂੰ ਉਹ ਇਹੀ ਕਹਿੰਦੇ ਨੇ। But what a great way to look at it ਕਿ ਤੁਸੀਂ finally ਇਸ realization ਤੇ ਪਹੁੰਚ ਗਏ ਹੋ ਕਿ ਜੋ ਹੋਇਆ ਸ਼ਾਇਦ ਉਹਦੇ ਪਿੱਛੇ ਕੋਈ ਕਾਰਨ ਸੀ, ਕਿਉਂਕਿ ਹੁੰਦਾ ਤਾਂ ਹੈ ਹੀ ਆ, there's a reason for everything। ਜੋ ਕੁਝ ਹੋ ਰਿਹਾ ਹੁੰਦਾ, ਤੁਸੀਂ ਹਾਈਂਡਸਾਈਟ ਜਦੋਂ ਦੇਖਦੇ ਹੋ, ਪਿੱਛੇ ਮੁੜ ਕੇ ਦੇਖਦੇ ਹੋ, ਫਿਰ ਤੁਹਾਨੂੰ ਇਸ ਚੀਜ਼ ਦੀ ਸਮਝ ਆਉਂਦੀ ਆ। ਹਾਂਜੀ, ਹੈ ਨਾ। ਟ੍ਰਾਂਜ਼ੀਸ਼ਨ ਬਾਰੇ ਬਹੁਤ ਸਾਰੇ ਲੋਕ ਨੇ ਜਿਹੜੇ ਸੋਚ ਰਹੇ ਨੇ, ਬਹੁਤ ਲੋਕ ਘੁੱਟ ਕੇ ਜੀ ਰਹੇ ਨੇ, ਟ੍ਰਾਂਜ਼ੀਸ਼ਨ ਕਰਨਾ ਚਾਹੁੰਦੇ ਨੇ। ਕਈ ਲੋਕ ਟ੍ਰਾਂਜ਼ੀਸ਼ਨ ਨਹੀਂ ਕਰਦੇ, ਪਰ ਫਿਰ ਵੀ ਉਹ ਆਈ ਗੈਸ ਕਿਤੇ ਨਾ ਕਿਤੇ ਉਹ ਵੈਲੀਡੇਸ਼ਨ ਦੀ ਤਲਾਸ਼ ਦੇ ਵਿੱਚ ਨੇ, ਹੈ ਨਾ। ਸੋ ਉਹ ਜਿਹੜਾ ਪ੍ਰੋਸੈਸ ਹੈ, ਤੁਸੀਂ ਕਿਹਾ ਕਿ ਮੇਰੇ ਵਾਂਗੂ ਨਾ ਕਰੋ, ਇਹਦਾ ਕੀ ਕਾਰਨ ਹੈ ਅਤੇ ਕਿੰਨਾ ਕੁ ਔਖਾ ਪ੍ਰੋਸੈਸ ਹੈ? ਇੱਕ ਤਾਂ ਜੀ ਆਪਾਂ ਆਪਣੀ ਆਪਣਾ ਅਖੀਰ 'ਚ ਆਪਾਂ ਇਕੱਲੇ, ਆਪਾਂ ਹਿਊਮਨ ਬੀਇੰਗਸ ਆਈਲੈਂਡਸ ਵਾਂਗੂ ਨਹੀਂ ਹੈਗੇ। ਆਪਾਂ ਬਿਗ ਲੈਂਡ ਮਾਸ ਦਾ ਹਿੱਸਾ ਹਾਂ, ਆਪਾਂ ਇਕੱਲੇ ਨਹੀਂ ਜਾ ਸਕਦੇ। ਅਤੇ ਆਪਾਂ ਹੈ ਨਾ, 21ਵੀਂ ਸਦੀ 'ਚ ਆਪਾਂ ਨੂੰ ਇਹ ਇੱਕ ਮੈਂ ਮੰਨਦੀ ਹਾਂ ਕਿ ਇੱਕ ਝੂਠ ਦੱਸ ਦਿੱਤਾ ਗਿਆ ਵੀ ਸੈਲਫ ਲਵ ਹੀ ਸਾਰਾ ਕੁਛ ਹੈ। ਸੈਲਫ ਲਵ ਦਾ ਝੰਡਾ ਲੈ ਕੇ ਹੋਰ ਕੋਈ ਪੰਗੇ ਨਹੀਂ, ਪੰਗੇ ਸਾਰੇ ਕੈਪੀਟਲਿਜ਼ਮ ਦੇ ਨੇ, ਠੀਕ ਹੈ ਨਾ। ਉਹਨਾਂ ਨੇ ਤੁਹਾਨੂੰ ਕਹਿਣਾ ਵੀ ਤੁਸੀਂ ਇਕੱਲੇ ਰਹਿ ਕੇ ਕੰਮ ਕਰੀ ਜਾਓ, ਪ੍ਰੋਡਕਟ ਅਸੀਂ ਕਿਵੇਂ ਵੇਚ ਸਕਦੇ ਇਹਨਾਂ ਨੂੰ? ਸੈਲਫ ਲਵ। ਬਈ ਪਿਆਰ ਹੈਗਾ ਸ਼ੇਅਰਡ ਇਮੋਸ਼ਨ, ਆਪਾਂ ਨੂੰ ਇੱਕ ਦੂਜੇ ਦੀ ਜ਼ਰੂਰਤ ਹੈ, ਨਾਲੇ ਵੱਧਦਾ ਹੈ। ਪਿਆਰ ਵੰਡਿਆ ਵੱਧਦਾ ਹੈ, ਪਿਆਰ ਤੇ ਖੁਸ਼ੀ ਵੰਡਿਆ ਵੱਧਦੀ ਹੈ। ਹਾਂਜੀ, ਤੇ ਦੁੱਖ ਘੱਟਦਾ ਵੰਡਿਆ। ਐਗਜ਼ੈਕਟਲੀ। ਤਾਂ ਮੈਂ ਨਹੀਂ ਇਹ ਤਾਂ ਮੈਂ ਨਾਲ ਇਸ ਲਈ ਨਹੀਂ ਕਹੂੰਗੀ ਵੀ ਮੇਰੇ ਵਾਂਗੂ ਨਾ ਕਰਿਓ, ਕਿਉਂਕਿ ਹੋ ਸਕਦਾ ਤੁਹਾਡੀ ਫੈਮਿਲੀ ਤੋਂ ਦੂਰ ਹੋਣਾ ਪਏ, ਪਰ ਕੁਝ ਸਟੈਪਸ ਲੈਣੇ ਪੈਣੇ ਖੁਦ ਲਈ। ਮੈਂ ਦੇਖੋ ਜਿੰਨਾ ਮਰਜ਼ੀ ਮੈਂ ਕੁਛ ਕੀਤਾ ਜਾਂ ਨਹੀਂ ਕੀਤਾ, ਹੈ ਨਾ, ਮੈਂ ਆਪਣੇ ਦਮ 'ਤੇ ਤਾਂ ਕੀਤਾ, ਪਰ ਮੈਂ ਬਹੁਤ ਲੱਕੀ ਵੀ ਸੀ। ਮੈਂ ਉਹਨੂੰ ਜ਼ਰੂਰ ਇਕਨੋਲੇਜ ਕਰਨਾ ਚਾਹੁੰਦੀ ਹਾਂ। ਅਤੇ ਮੇਰੀ ਬਹੁਤ ਪ੍ਰਿਵਿਲੇਜ ਵੀ ਹੈ ਵੀ ਜੇ ਮੈਂ ਬਲੈਂਡ ਇਨ ਹੁੰਦੀ ਹਾਂ ਉਹ ਕੁਛ, ਕਿਉਂਕਿ ਮੇਰੀ ਪਹਿਲਾਂ ਵੀ ਸ਼ਕਲ ਬਹੁਤ ਫੈਮਿਨਿਨ ਸੀ, ਮੇਰੇ ਹਾਰਮੋਨਸ ਦਾ ਅਸਰ ਬਹੁਤ ਵਧੀਆ ਹੋਇਆ। ਤਾਂ ਹਰ ਕਿਸੇ ਨੂੰ ਇਹ ਪ੍ਰਿਵਿਲੇਜ ਨਹੀਂ ਮਿਲਦੀ। ਦੈਟਸ ਰਾਈਟ। ਮੇਰੇ ਵਿਜ਼ੀਬਲ ਹੋਣ ਦਾ ਮਕਸਦ ਇਹ ਹੈ ਕਿ ਜਿਹੜੇ ਲੋਕਾਂ ਨੂੰ ਬਲੈਂਡ ਇਨ ਹੋਣ ਦਾ ਮੌਕਾ ਨਹੀਂ ਮਿਲਦਾ, ਉਹਨਾਂ ਨੂੰ ਆਪਣੀ ਜ਼ਿੰਦਗੀ ਆਜ਼ਾਦੀ ਨਾਲ ਜਿਉਣ ਦਾ ਤਾਂ ਮੌਕਾ ਮਿਲ ਸਕੇ, ਕਿਉਂਕਿ ਆਪਾਂ ਹੈਗੇ ਸਾਰੇ ਇਨਸਾਨ ਹੀ ਹਾਂ। ਬਿਲਕੁਲ। ਨਾਲੇ ਹਰ ਕਿਸੇ ਨੂੰ ਆਪਣੀ ਬਾਡੀ ਨੂੰ ਇੰਨੀਆਂ ਚੇਂਜਿਸ ਕਰਨ ਦੀ ਜ਼ਰੂਰਤ ਨਹੀਂ ਹੋਣੀ ਚਾਹੀਦੀ ਐਕਸੈਪਟੈਂਸ ਲਈ। ਬਿਲਕੁਲ। Not everyone should have to transition all the way to just to fit in. And not everyone else wants to. So ਜਦੋਂ ਤੁਸੀਂ all the way ਕਹਿੰਦੇ ਹੋ, ਇਹਦਾ ਮਤਲਬ ਕਿ ਜਿਹੜੇ ਤੁਹਾਡੇ ਪ੍ਰਾਈਵੇਟ ਪਾਰਟਸ ਨੇ, ਤੁਸੀਂ ਉਸ ਨੂੰ ਵੀ ਚੇਂਜ ਕਰਦੇ ਹੋ? Yeah, I think this is one of the most asked questions on my TikTok. I am a post-op trans woman. I'm as womanly as it gets. Right. But physically ਕਿੰਨਾ challenging process ਹੈ? Oh my God. ਸਭ ਤੋਂ ਔਖੀ ਸਰਜਰੀ ਸੀ bottom surgery. We call it bottom surgery. It's just easier. Of course. Right? Yeah. 1 ਸਾਲ ਲੱਗ ਗਿਆ ਮੈਨੂੰ ਉਹ ਤੋਂ ਰਿਕਵਰ ਕਰਦੇ। ਨਾਲੇ ਮੈਂ 1 ਸਾਲ? ਹਾਂ, ਪੂਰਾ 1 ਸਾਲ। And it's expensive too, I've heard, ਹੈ ਨਾ? It is, especially as an international student. Right? If you live here, ਜੇ ਤੁਸੀਂ ਇੱਥੇ ਵੱਡੇ ਹੋਏ ਪੈਦਾ ਹੋਏ, ਤੁਹਾਡੇ ਕੋਲ ਉਹ ਹਿਪ ਕਵਰੇਜ ਹੈਗੀ ਹੈ, ਤਾਂ ਤੁਸੀਂ ਕੁਝ ਸਟੇਟਸ ਉਨੀ ਕਾਸਟ ਨਹੀਂ ਹੈ। ਉਨੀ ਕਾਸਟ ਨਹੀਂ, ਬਾਟਮ ਸਰਜਰੀ ਕਵਰਡ ਹੈ। ਪਲਾਸਟਿਕ ਸਰਜਰੀ ਨਹੀਂ, ਸਿਰਫ ਬਾਟਮ ਸਰਜਰੀ ਕਵਰਡ ਹੈ। ਪਰ ਬਹੁਤ ਲੋਕ ਤਾਂ ਬਾਟਮ ਸਰਜਰੀ ਚਾਹੁੰਦੇ ਨਹੀਂ, ਕਿਉਂਕਿ ਉਹਦੇ ਬਹੁਤ ਰਿਸਕ ਨੇ, ਬਹੁਤ ਜ਼ਿਆਦਾ ਰਿਸਕ ਨੇ। ਇੱਕ ਤਾਂ ਦੇਖੋ 1 ਸਾਲ ਲੱਗ ਗਿਆ ਪੂਰਾ ਰਿਕਵਰ ਹੁੰਦੇ ਹੈ ਨਾ, ਅਤੇ ਆਪਣੀ ਬਾਡੀ ਨੂੰ ਰੀਲਰਨ ਕਰਨਾ ਪੈਂਦਾ ਇਹ ਵੋ। ਜਿਵੇਂ ਜਦੋਂ ਆਪਾਂ ਛੋਟੇ ਹੁੰਦੇ ਸੁਣਦੇ ਆ ਰਹੇ, ਜਦੋਂ ਹੋਰ ਬਾਕੀ ਲੋਕਾਂ ਦੀਆਂ ਕਹਾਣੀਆਂ ਸੁਣਦੇ ਹਾਂ ਵੀ ਜਦੋਂ ਮੈਂ ਸਰਜਰੀ ਕੀਤੀ ਮੈਂ ਬਹੁਤ ਪੂਰਾ ਫੀਲ ਕੀਤਾ, ਆਈ ਫੈਲਟ ਕੰਪਲੀਟ। ਮੈਨੂੰ ਉਹ ਫੀਲਿੰਗ ਨਾਲ ਦੇ ਨਾਲ ਨਹੀਂ, ਮੈਨੂੰ ਸਾਲ ਲੱਗ ਗਿਆ, ਅਤੇ ਉਹ ਸਾਲ ਮੈਨੂੰ ਬਹੁਤ ਔਖਾ ਸੀ। ਅੱਛਾ। ਮੈਨੂੰ ਫਰੀਡਮ ਫੀਲ ਹੋਈ, ਕਿਉਂਕਿ ਮੈਨੂੰ ਖੁਦ ਦੀ ਬਾਡੀ ਪਾਰਟ ਤੋਂ ਥੋੜ੍ਹੀ ਬਹੁਤ ਨਫ਼ਰਤ ਸੀ, ਅਤੇ ਹਰ ਕਿਸੇ ਨੂੰ ਨਹੀਂ ਹੁੰਦੀ, ਅਤੇ ਹਰ ਟਰਾਂਸ ਇਨਸਾਨ 'ਤੇ ਜ਼ੋਰ ਵੀ ਨਹੀਂ ਪਾਉਣਾ ਚਾਹੀਦਾ। ਜ਼ਿੰਦਗੀ ਜਿਹਨੇ ਜਿਉਣੀ ਹੈ। ਔਰ ਹਰ ਟਰਾਂਸ ਇਨਸਾਨ, ਆਈ ਥਿੰਕ ਇਹ ਦੱਸਣਾ ਵੀ ਜ਼ਰੂਰੀ ਹੈ ਕਿ ਜਿਵੇਂ ਤੁਸੀਂ ਕਿਹਾ ਨਾ ਕਿ ਬਾਟਮ ਸਰਜਰੀ ਨਹੀਂ ਕਰਾਉਂਦਾ। ਹਾਂਜੀ। ਹਾਂ, ਸੋ ਇਹ ਤੁਹਾਡੀ ਆਪਣੀ ਪਰਸਨਲ ਚੋਇਸ ਹੈ। ਦੂਜੀ ਗੱਲ ਇਹ ਹੈ ਕਿ ਕੁਛ ਨਾਲੇ ਖੁਦ ਦੇ ਰੀਜ਼ਨਸ ਹੋਣੇ ਚਾਹੀਦੇ ਨੇ। ਤੁਸੀਂ ਕੀ ਰੀਜ਼ਨਸ ਨੇ ਤੁਸੀਂ ਬਾਟਮ ਸਰਜਰੀ ਚਾਹੁੰਦੇ ਹੋ? ਮੇਰੇ ਜੇ ਤੁਹਾਨੂੰ ਖੁਦ ਦੀ ਬਾਡੀ ਤੋਂ ਉਹ ਅੰਗ ਤੋਂ ਨਫ਼ਰਤ ਨਹੀਂ, ਬਾਕੀ ਤੁਹਾਡੀ ਬਾਡੀ ਐਜ਼ ਅ ਵੂਮਨ ਠੀਕ ਹੈ, ਅਤੇ ਤੁਸੀਂ ਖੁਸ਼ ਹੋ ਉਹਦੇ 'ਚ, ਤਾਂ ਨਾ ਕਰਾਓ, ਹੈ ਨਾ। ਫਿਰ ਉਹਦੇ ਨਾਲ ਆਵਾਜ਼ ਚੇਂਜ ਹੋਣ ਦੇ ਵੀ ਹਾਰਮੋਨਸ ਹੁੰਦੇ ਆ। ਮੈਂ ਤਾਂ ਸੋਚ ਰਹੀ ਹਾਂ ਵੀ ਇਟਸ ਲਾਈਕ ਲਿਟਰਲੀ ਕਿ ਬਹੁਤ ਸਾਰੇ ਚੇਂਜਿਸ ਤੋਂ ਤੁਹਾਨੂੰ ਲੰਘਣਾ ਪੈਂਦਾ। ਉਹਦਾ ਮੈਂਟਲ ਹੈਲਥ 'ਤੇ ਕੀ ਅਸਰ ਹੁੰਦਾ? ਮੈਂਟਲ ਹੈਲਥ 'ਤੇ ਦੇਖੋ ਜੀ, ਮੈਂਟਲ ਹੈਲਥ ਤਾਂ ਸਭ ਤੋਂ ਔਖਾ ਚੀਜ਼ ਹੈ ਨਾ। ਬੰਦੇ ਨੂੰ ਇਕੱਲਾਪਣ ਬਹੁਤ ਮਾਰ ਦਿੰਦਾ, ਅਤੇ ਮੇਰੇ ਕੋਲ ਸਾਰੀ ਜ਼ਿੰਦਗੀ ਬਸ ਮੈਂ ਇਕੱਲੀ ਰਹੀ ਹਾਂ, ਹਰ ਚੀਜ਼ ਇਕੱਲੀ ਕੀਤੀ ਹੈ, ਕੋਈ ਕਿਤੇ ਨਾਲ ਨਹੀਂ ਸੀ। ਚਾਹੇ ਜਦੋਂ ਇੱਥੇ ਇਕੱਲੀ ਆਈ ਹਾਂ,
ਤਾਂ ਉਹਦਾ ਮੇਰੀ ਮੈਂਟਲ ਹੈਲਥ 'ਤੇ ਬਹੁਤ ਅਸਰ ਪਿਆ ਤੇ there's one thing, I'm a huge proponent of therapy. Me too. Psychotherapy, right? ਸ਼ੁਰੂ 'ਚ ਥੈਰੇਪੀ ਜਦੋਂ ਸ਼ੁਰੂ ਕੀਤੀ ਉਹਦੇ ਕਰਕੇ ਮੈਂ ਬਚੀ ਰਹੀ ਹਾਂ। ਮੈਂ ਐਥਲੀਟ ਸੀ ਨਾ, ਤਾਂ ਫਿਜ਼ੀਕਲੀ ਤਾਂ ਮੈਂ ਆਪਣਾ ਹਮੇਸ਼ਾ ਹੀ ਬਹੁਤ ਧਿਆਨ ਰੱਖਿਆ, ਜਿਮ ਜ਼ਰੂਰ ਜਾਇਆ ਇਹ ਵੋ ਹੈ ਨਾ। ਤਾਂ ਜੋ ਬਾਡੀ ਲਈ ਵਰਜਿਸ਼ ਹੈਗੀ ਆ ਉਹੀ ਮੈਂਟਲ ਵਰਜਿਸ਼ ਥੈਰੇਪੀ ਆ। ਤਾਂ ਜੇ ਆਪਾਂ ਆਪਣੀ ਬਾਡੀ ਦਾ ਧਿਆਨ ਰੱਖਦੇ ਹਾਂ ਤਾਂ ਆਪਾਂ ਆਪਣੀ ਸੋਚ ਦਾ ਆਪਣੀ ਮੈਂਟਲ ਹੈਲਥ ਦਾ ਧਿਆਨ ਰੱਖਦੇ। ਸੋ therapy has saved me, otherwise it would have been really hard. ਮਮ ਡੈਡ ਨੂੰ ਕਦੋਂ ਦੱਸਿਆ ਕਿ ਤੁਸੀਂ ਬਾਟਮ ਸਰਜਰੀ ਕਰਾ ਰਹੇ ਹੋ? Okay, right. So ਜਦੋਂ by the time I was about to get bottom surgery, my family had come around. Okay. That didn't happen overnight. That did not happen overnight. I think TikTok ਦੇਖ ਕੇ ਲੱਗਦਾ ਵੀ ਇਹਦੀ ਫੈਮਿਲੀ ਹਮੇਸ਼ਾ ਤੋਂ ਸਪੋਰਟਿਵ ਰਹੀ ਆ, ਉਵੇਂ ਨਹੀਂ 10 ਸਾਲ ਲੱਗ ਗਏ ਉਹਨਾਂ ਨੂੰ ਸਪੋਰਟਿਵ ਹੁੰਦੇ 10 ਸਾਲ। ਸੋ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿਨ੍ਹਾਂ ਦੀ ਫੈਮਿਲੀ ਤੁਸੀਂ ਟਰਾਈ ਕਰ ਰਹੇ ਹੋ, ਪੇਸ਼ੈਂਸ ਤੇ ਟਾਈਮ ਹਰ ਚੀਜ਼ ਹੀਲ ਕਰਦਾ ਤੇ ਆਪਣੇ ਖੁਦ ਸਫਲ ਹੋਣ ਚ ਵੱਲ ਤੁਸੀਂ ਧਿਆਨ ਲਾਓ। ਤਾਂ ਤੁਹਾਡੇ ਬ੍ਰਦਰ ਦਾ ਕੀ ਰਵੱਈਆ ਸੀ this entire time? Big shout out to my brother. He's 6 years younger and ਉਹ ਸਭ ਤੋਂ ਜ਼ਿਆਦਾ ਸਪੋਰਟਿਵ ਉਹੀ ਸੀ। ਮੈਂ ਨਾ ਉਹ ਦੇਖ ਰਹੀ ਸੀ ਵੀਡੀਓ ਕੱਲ, ਤੁਹਾਡੀ ਟਿਕਟੋਕ ਦੇਖ ਰਹੀ ਸੀ ਤੇ ਤੁਸੀਂ ਮੈਗੀ ਬਣਾ ਰਹੇ ਹੋ ਅੱਧੀ ਰਾਤ ਨੂੰ and then you break into ਗਿੱਧਾ. It is, honestly, I kept looking at it, kept watching it over and over again. It's the sweetest thing I've ever seen. I know. So there's the backstory of that is 8 ਸਾਲ ਹੋ ਗਏ ਸਾਨੂੰ ਨਹੀਂ ਮਿਲੇ ਨੂੰ, ਹੈ ਨਾ। ਮੈਂ 18 ਸਾਲ ਦੀ ਜਦੋਂ ਇੱਥੇ ਆਈ ਹਾਂ ਤੇ ਉਹ ਛੋਟਾ ਜਿਹਾ ਮੇਰੇ ਤੋਂ 6 ਸਾਲ ਛੋਟਾ, ਉਹ ਤਾਂ 12 ਸਾਲ ਦਾ ਸੀ। ਹਾਂਜੀ। ਤਾਂ ਤੇ ਅਸੀਂ ਉਹ ਕਰਦੇ ਹੁੰਦੇ ਸੀ ਛੋਟੇ ਹੁੰਦੇ ਉਹ ਗੱਲਾਂ। ਤਾਂ ਜਦੋਂ ਮੈਂ ਹੁਣ 8 ਸਾਲ ਬਾਅਦ 1 ਮਹੀਨੇ ਜਦੋਂ ਗਈਆਂ ਵਾਪਸ ਇੰਡੀਆ, ਤਾਂ ਅਸੀਂ ਸਾਰੀਆਂ ਈਵਨ ਮੀ ਐਂਡ ਮਾਈ ਮਮ, ਮੀ ਐਂਡ ਮਾਈ ਡੈਡ ਤੇ ਮੈਂ ਤੇ ਮੇਰੇ ਭਰਾ ਨੇ ਉਹ ਚੀਜ਼ਾਂ ਕੀਤੀਆਂ ਜੋ ਅਸੀਂ ਪਹਿਲਾਂ ਕਰਦੇ ਹੁੰਦੇ ਸੀ, ਕਿਉਂਕਿ ਇਟ ਵਾਜ਼ ਆਲਮੋਸਟ ਲਾਈਕ ਰੀਇੰਟਰੋਡਕਸ਼ਨ ਸੀ ਨਾ। ਮੈਂ ਗਈ ਉਹਨਾਂ ਦੇ ਐਜ਼ ਅ ਬੇਟਾ ਸੀ, ਵਾਪਸ ਆਈ ਹਾਂ ਉਹਨਾਂ ਦੀ ਬੇਟੀ, ਉਹ ਵੀ ਨਾ ਕਿ ਛੋਟੀ ਬੇਟੀ, ਇੱਕ ਹੈ ਨਾ ਵੱਡੀ ਔਰਤ। ਸੋ ਮੇਰੇ ਮਮ ਨੂੰ ਸੀ ਕਿ ਮੈਂ ਆਪਣੀ ਛੋਟੀ ਧੀ ਨੂੰ ਜਿਵੇਂ ਨਹੀਂ ਪਾ ਸਕੀ ਉਹ ਚੀਜ਼ਾਂ ਕਰਾਂ। ਤਾਂ she treated me like a little child the whole time, and it was very affirming, right? Because ਮੈਨੂੰ ਮੌਕਾ ਨਹੀਂ ਮਿਲਿਆ ਮੈਨੂੰ ਬੱਚੇ ਬਣਨ ਦਾ ਕਦੇ ਮੌਕਾ ਮਿਲਿਆ ਨਹੀਂ। ਔਰ ਕਿੰਨੀ ਵੱਡੀ ਚੀਜ਼ ਹੁੰਦੀ ਹੈ ਕਿ ਤੁਹਾਨੂੰ ਪਹਿਲੀ ਵਾਰੀ ਆਪਣੇ ਪੇਰੈਂਟਸ ਦੀ ਸਪੋਰਟ ਮਿਲ ਰਹੀ ਹੈ ਤੇ ਉਹ ਵੀ ਤੁਹਾਡੇ ਆਪਣੇ ਘਰ ਦੇ ਵਿੱਚ। ਹਾਂਜੀ, ਕੁਛ ਵੀ ਚਲੋ ਕੁਛ ਤਾਂ ਇਹ ਵੀ ਸੀ ਕਿਉਂਕਿ ਹੁਣ ਥੋੜੇ ਕਲਚਰਲ ਡਿਫਰੈਂਸਿਸ ਵੀ ਸੀਗੇ। of course. ਮੈਂ ਨਾ ਆਪਣੇ ਆਪ ਨੂੰ ਬਹੁਤ ਇੰਡੀਅਨ ਸਮਝਦੀ ਸੀ ਵੀ ਜਦੋਂ ਤੁਸੀਂ ਵਾਪਸ ਜਾਂਦੇ ਹੋ ਤੁਹਾਨੂੰ ਫਿਰ ਅਹਿਸਾਸ ਹੁੰਦਾ ਵੀ ਨਹੀਂ 2-3 ਸਾਲ ਇੱਥੇ ਗੁਜ਼ਾਰਨ ਤੋਂ ਬਾਅਦ ਹੀ ਫਰਕ ਪੈਣਾ ਸ਼ੁਰੂ ਹੋ ਜਾਂਦਾ ਇਨਸਾਨ ਦੇ ਵਿੱਚ। ਹਾਂਜੀ, ਤੇ ਕੁਛ ਇੱਥੇ ਨੋਕ ਚੋਕ ਨਹੀਂ, ਕਿਸੇ ਚੀਜ਼ ਦੀ ਟੋਕ ਨਹੀਂ, ਜਦੋਂ ਮਰਜ਼ੀ ਤੁਸੀਂ ਇਕੱਲੇ ਰਹੇ ਹੋ। ਹਾਂਜੀ, ਦੂਜੀ ਗੱਲ all of a sudden and I can so relate to that. ਮੈਂ 3 ਸਾਲ ਬਾਅਦ ਗਈ ਸੀ, I came as a student ਜਦੋਂ ਮੈਂ 17 ਸਾਲ ਦੀ ਸੀ, and ਮੈਂ 3 ਸਾਲ ਬਾਅਦ ਜਦੋਂ ਗਈ ਤੇ ਪਾਪਾ ਨੇ ਜਦੋਂ ਪੁੱਛਣਾ ਸ਼ੁਰੂ ਕਰ ਦਿੱਤਾ ਕਦੋਂ ਆਉਣਾ, ਕਿਹਦੇ ਨਾਲ ਚੱਲੀ ਹੈ, ਕਿ ਕਿੰਨੇ ਵਜੇ ਆਉਣਾ, and I was just like ਮੈਨੂੰ ਪੁੱਛ ਕਿਉਂ। ਹਾਂਜੀ, ਨਾਲੇ ਦੂਜੀ ਗੱਲ ਇਹ, ਮੈਂ ਗਈ ਸੀ ਐਜ਼ ਅ ਮੁੰਡਾ ਹੈ ਨਾ, ਤਾਂ ਉਹ ਇੰਨੇ ਪ੍ਰੋਟੈਕਟਿਵ ਨਹੀਂ ਸੀ, ਵਾਪਸ ਆਈ ਐਜ਼ ਅ ਕੁੜੀ ਜੀ। ਉਹ ਤਾਂ ਕੀ ਤੂੰ ਪਾਉਣਾ ਹੈ, ਕਿੱਥੇ ਜਾਣਾ ਹੈ, ਕਿਉਂ, ਤਾਂ ਹੈ ਨਾ ਹਰ ਚੀਜ਼, ਹਰ ਛੋਟੀ ਚੀਜ਼। ਮੈਂ ਕਿਹਾ ਯਾਰ ਉਹ ਮੈਨੂੰ ਐਟੀਟਿਊਡ ਕਰ ਰਹੇ ਸੀ ਵੀ ਮੈਂ ਹਜੇ ਵੀ ਬੱਚੀ ਹਾਂ। ਮੈਂ ਕਿਹਾ ਮੈਂ 8 ਸਾਲ ਆਪ ਆਪਣੀ ਜ਼ਿੰਦਗੀ ਜਿਉਣ ਲਈ, ਹੁਣ ਤੁਹਾਨੂੰ ਲੱਗਦਾ ਮੈਂ ਇੰਨਾ ਕੁ ਨਹੀਂ ਕਰ ਸਕਦੀ। ਸੋ ਦੈਟ ਵਾਜ਼ ਉਹ ਥੋੜ੍ਹਾ ਸ਼ੌਕ ਸੀ, ਪਰ ਉਹ ਹੀ ਫਿਰ ਮੈਨੂੰ ਉਹ ਗੱਲ ਦਾ ਬਹੁਤ ਰਿਸਪੈਕਟ ਵੀ ਹੋਈ ਵੀ ਘੱਟੋ ਘੱਟ ਮੈਨੂੰ ਮੇਰੀ ਅਸਲੀ ਰੂਪ 'ਚ ਇਹ ਐਕਸੈਪਟ ਕਰ ਰਹੇ ਨੇ ਤੇ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ। ਥੋੜ੍ਹੇ ਡਰੇ ਤਾਂ ਹੋਣਗੇ ਜੋ ਤੁਸੀਂ ਸਰਜਰੀ ਬਾਰੇ ਦੱਸਿਆ। ਹਾਂਜੀ ਮੈਮ, ਹਾਂਜੀ ਮਮ ਕੁਛ ਦੇਖੋ ਇੱਕ ਫਿਨੋਮੀਨਾ ਇਹ ਹੁੰਦਾ ਵੀ ਜਦੋਂ ਆਪਾਂ ਆਪਣੇ ਘਰਦਿਆਂ ਤੋਂ ਦੂਰ ਰਹਿ ਰਹੇ ਹੁੰਦੇ ਹਾਂ, ਹੈ ਨਾ, ਪਰਾਏ ਦੇਸ਼, ਆਪਾਂ ਆਪਣੀਆਂ ਅਸਲੀ ਫੀਲਿੰਗਸ ਕਦੇ ਨਹੀਂ ਦੱਸਦੇ। ਉਹਨਾਂ ਨੂੰ ਟੈਨਸ਼ਨ ਹੋਊਗੀ, ਹੈ ਨਾ, ਦੂਰ ਬੈਠੇ ਨੂੰ ਹੁੰਦੀ ਵੀ ਜ਼ਿਆਦਾ। ਹਾਂਜੀ, because there's nothing you can do. ਐਗਜ਼ੈਕਟਲੀ। ਤੇ ਉਹਨਾਂ ਨੂੰ ਵੀ ਐਵੇਂ ਹੁੰਦਾ ਸੀ, ਹੈ ਨਾ। ਮੇਰੇ ਮਮ ਹਮੇਸ਼ਾ ਹੀ ਕਹਿੰਦੇ ਹੁੰਦੇ ਸੀ ਉਹ ਸਾਲਾਂ 'ਚ ਵੀ ਇੱਥੋਂ ਬੈਠੇ ਅਸੀਂ ਕੁਛ ਕਰ ਵੀ ਨਹੀਂ ਸਕਦੇ, ਇੰਨੀ ਦੂਰ ਹੈਗੇ ਹਾਂ ਤੇ ਪਤਾ ਨਹੀਂ ਤੂੰ ਕਿਵੇਂ ਕਰੀ ਜਾਂਦੀ ਹੈ ਸਾਰਾ ਕੁਛ। ਅਤੇ ਮੈਨੂੰ ਵੀ ਨਹੀਂ ਪਤਾ ਮੈਂ ਕਿਵੇਂ ਕਰੀ ਜਾਂਦੀ ਹਾਂ, ਬਸ ਮੈਨੂੰ ਇਹ ਹੈ ਕਿ ਮੈਂ ਜ਼ਿੰਦਗੀ 'ਚ ਕੁਛ ਬਣ ਕੇ ਦਿਖਾਉਣਾ ਹੈ ਇੱਕ ਦਿਨ। ਅਤੇ ਹਜੇ ਵੀ ਉਹੀ ਮੋਟੀਵੇਸ਼ਨ ਹੈ ਵੀ ਚਾਹੇ ਜ਼ਿੰਦਗੀ ਨੇ, ਚਾਹੇ ਦੁਨੀਆ ਨੇ ਐਕਸੈਪਟ ਕੀਤਾ ਨਹੀਂ ਕੀਤਾ, ਨਾ ਹੀ ਮੈਂ ਐਕਸੈਪਟੈਂਸ ਮੰਗ ਰਹੀ ਹਾਂ ਕਿਸੇ ਤੋਂ। ਬਸ ਮੈਂ ਤਾਂ ਜ਼ਿੰਦਗੀ 'ਚ ਆਪਣੇ ਪੈਰਾਂ 'ਤੇ ਖੜ੍ਹੇ ਹੋਣਾ ਚਾਹੁੰਦੀ ਹਾਂ ਅਤੇ ਆਪਣੇ ਮਮ ਐਂਡ ਡੈਡ ਨੂੰ ਪ੍ਰਾਊਡ ਫੀਲ ਕਰਾਉਣਾ ਚਾਹੁੰਦੀ ਹਾਂ, ਹੈ ਨਾ। ਤਾਂ ਬਸ ਇਹੀ ਸੀ। ਅਤੇ ਉਦੋਂ ਕਹਿੰਦੇ ਸੀ ਵੀ ਕੁਛ ਕਰ ਨਹੀਂ ਸਕਦੇ, ਤਾਂ ਮੈਂ ਵੀ ਨਹੀਂ ਬਹੁਤਾ ਦੱਸਿਆ ਆਪਣਾ ਵੀ ਅਸਲੀ 'ਚ ਕਿਵੇਂ ਫੀਲ ਹੋ ਰਿਹਾ, ਅਤੇ ਉਹਨਾਂ ਨੇ ਵੀ ਨਹੀਂ ਬਹੁਤਾ ਦੱਸਿਆ ਵੀ ਉਹ ਕਿਵੇਂ ਫੀਲ ਕਰ ਰਹੇ ਨੇ। ਬਸ ਹਾਲ ਪੁੱਛਦੇ ਹੁੰਦੇ ਸੀ ਜਦੋਂ ਸਰਜਰੀ ਨੂੰ। ਮੈਂ ਈਵਨ ਜਦੋਂ ਨੇੜੇ ਸੀ ਸਰਜਰੀ ਉਦੋਂ ਹੀ ਦੱਸਿਆ ਵੀ ਮੇਰੀ ਇਸ ਹਫ਼ਤੇ ਹੈ। ਉਹਨਾਂ ਨੂੰ ਦੱਸਿਆ ਵੀ ਮੈਂ ਇੱਕ ਦਿਨ ਕਰਵਾਉਣੀ ਆ, ਬਾਕੀ ਇਹ ਸਰਜਰੀਜ਼ ਹੋਰ ਹੋ ਰਹੀਆਂ ਸੀ, ਹੈ ਨਾ, ਪਲਾਸਟਿਕ ਸਰਜਰੀਜ਼। ਪਰ ਉਹਦਾ ਮੈਂ ਦੱਸਿਆ ਕਿ ਵੀ ਹਾਂਜੀ ਹੁਣ ਅਗਲੇ ਹਫ਼ਤੇ ਹੋਣੀ ਹੈ, ਮੇਰੇ ਫਰੈਂਡਸ ਹੈਗੇ ਨੇ ਇੱਥੇ ਵਾਧੂ ਮੇਰਾ ਧਿਆਨ ਰੱਖਣ ਨੂੰ,
ਮੈਂ ਨਰਸ ਵੀ ਹਾਇਰ ਕੀਤੀ ਹੋਈ ਹੈ ਵੀ ਜਦੋਂ ਮੇਰੇ ਧਿਆਨ ਰੱਖੂ ਬਾਅਦ 'ਚ। ਅਤੇ ਆਈ ਵਾਜ਼ ਡੇਟਿੰਗ ਸਮਬਡੀ, ਉਹ ਮੇਰਾ ਪਾਰਟਨਰ ਸੀ ਜਿਹੜਾ ਉਦੋਂ, ਵੀ ਉਹ ਮੇਰਾ ਧਿਆਨ ਰੱਖੋ, ਉਹਨੇ 1 ਹਫ਼ਤੇ ਦੀ ਛੁੱਟੀ ਲਈ ਆ, ਤਾਂ ਡੋਂਟ ਵਰੀ ਆਲ ਬੀ ਫਾਈਨ, ਚਾਹੇ ਮੈਂ ਇਕੱਲੀ ਹੋ ਸੀ। ਅੰਦਰੋਂ ਡਰ ਲੱਗ ਰਿਹਾ, ਹਾਂਜੀ, ਪਰ ਦਿਲਾਸਾ ਦੇਣਾ ਪੇਰੈਂਟਸ ਨੂੰ ਬਣਦਾ। ਹਾਂ ਬਹੁਤ। ਅਤੇ ਉਹ ਕਹਿੰਦੇ ਸੀ ਵੀ ਨਹੀਂ ਮੈਂ ਆ ਜਾਂਦੀ ਹਾਂ, ਮੈਂ ਛੁੱਟੀ ਲੈ ਕੇ ਆ ਜਾਂਦੀ ਹਾਂ, ਹੈ ਨਾ। ਮੈਂ ਕਿਹਾ ਨਹੀਂ ਯਾਰ, ਤੁਸੀਂ ਮੈਨੂੰ ਸੀ ਕਿ ਮੈਨੂੰ ਇੱਥੇ ਤੋਂ ਤੁਹਾਡਾ ਧਿਆਨ ਰੱਖਣਾ ਪਊ, ਨਾਲੇ ਤੁਸੀਂ ਪਰਾਏ ਦੇ ਇੱਕਦਮ ਹੈ ਨਾ ਆਉਂਗੇ, ਵੀ ਮੈਨੂੰ ਇਹ ਆਪੇ ਕਰ ਲੈਣ ਦਿਓ, ਫਿਰ ਮੈਂ ਤੁਹਾਨੂੰ ਆਪਣਾ ਪੂਰੇ ਅਸਲੀ ਰੂਪ 'ਚ ਹੀ ਮਿਲਣਾ ਚਾਹੁੰਦੀ ਹਾਂ, ਤਾਂ ਤੁਹਾਨੂੰ ਲੱਗੇ ਵੀ ਮੇਰੀ ਕੁੜੀ ਹੁਣ ਬਹੁਤ ਸਟਰੋਂਗ ਹੈ। ਆਈ ਕੈਂਟ ਇਵਨ ਇਮੈਜਿਨ ਜਦੋਂ ਪਹਿਲੀ ਵਾਰੀ ਉਹਨਾਂ ਨੇ ਤੁਹਾਨੂੰ ਦੇਖਿਆ ਹੋਣਾ। ਵੀ ਕ੍ਰਾਈਡ ਅ ਲੋਟ ਜਦੋਂ ਸਵੇਰੇ ਮੈਂ ਆਈ ਆਪਣੀ ਫਲਾਈਟ ਤੋਂ ਉਤਰ ਕੇ। ਐਂਡ ਓਬਵੀਅਸਲੀ ਸਾਰੇ ਨਾ ਮੈਨੂੰ ਤਾਂ ਆਈ ਵਾਜ਼ਨਟ ਯੂਜ਼ਡ ਟੂ ਦਿਸ। ਜਦੋਂ ਮੈਂ ਬਾਹਰ ਗਈ ਹਾਂ, ਹਰ ਕੋਈ ਮੇਰੇ ਵੱਲ ਐਂ ਦੇਖ ਰਿਹਾ ਸੀ। ਮੇਰੇ ਨਾਲੇ ਆਈ ਜਸਟ ਵਾਂਟ ਟੂ ਸੇ, ਮੈਂ ਕੱਪੜੇ ਪਾਏ ਸੀ ਪੂਰੇ ਢੱਕੇ ਹੋਏ, ਹੈ ਨਾ। ਲੋਕ ਮੈਨੂੰ ਕਹਿੰਦੇ ਨੇ ਵੀ ਹਾਂ ਤੇਰੇ ਕੱਪੜਿਆਂ ਕਰਕੇ ਦੇਖਦੇ ਸੀ ਤੈਨੂੰ। ਮੈਂ ਪਾਇਆ ਸੀ ਓਵਰਸਾਈਜ਼ ਸਵੈਟ ਸੂਟ, ਓਕੇ। ਮੈਂ ਹਜੇ ਬਾਹਰ ਨਿਕਲੀ ਹਾਂ, ਮੇਰੇ ਤਾਂ ਮੈਨੂੰ ਉਹ ਕਿਸੇ ਹੋਰ ਦੀ ਵੇਟ ਕਰ ਰਹੀ, ਸਾਰੇ ਜਾਣੇ ਮੇਰੇ ਵੱਲ ਦੇਖਣ ਲੱਗ ਗਏ। ਮੈਂ ਕਿਹਾ ਮੈਂ ਤਾਂ ਆਮ ਹੈ ਨਾ ਇਨਸਾਨ ਆ। ਅਤੇ ਮਮ ਐਂਡ ਡੈਡ ਸਾਹਮਣੇ ਖੜ੍ਹੇ ਸੀ, ਆਲਮੋਸਟ ਇੰਨੀ ਫਿਲਮੀ ਸੀਨ ਸੀ ਨਾ, ਸਾਰੇ ਜਾਣੇ ਖੜ੍ਹੇ ਸੀ ਭੀੜ, ਅਤੇ ਮਮ ਐਂਡ ਡੈਡ ਨੇ ਆਵਾਜ਼ ਮਾਰੀ, ਮੈਨੂੰ ਲੱਗਿਆ ਉਹਨਾਂ ਨੇ ਮੈਨੂੰ ਦੇਖਿਆ, ਅਤੇ ਸਾਰੇ ਜਾਣੇ ਦੇ ਮੂਵਡ ਅਪਾਰਟ, ਆਈ ਡੋਂਟ ਨੋ ਵਾਈ, or maybe it was a thing in my mind, right? And then I just like ran, and ਫਿਰ we hugged, we cried. ਮੈਕੈਂਜ਼ੀ, ਐਂ ਲੱਗਦਾ ਹੁੰਦਾ ਕਦੇ ਕਿ ਜਦੋਂ ਤੁਸੀਂ ਲੋਕਾਂ ਦੇ ਵਿੱਚ ਹੁੰਦੇ ਹੋ, ਫੋਰ ਐਗਜ਼ਾਮਪਲ ਅੱਜ ਜਦੋਂ ਤੁਸੀਂ ਏਅਰਪੋਰਟ 'ਤੇ ਉਤਰੇ ਹੋ, ਵੀ ਲੋਕਾਂ ਨੂੰ ਤੁਹਾਡੀ ਅਸਲੀਅਤ ਤਾਂ ਨਹੀਂ ਪਤਾ ਸ਼ਾਇਦ, ਤਾਂ ਕਰਕੇ ਤੁਹਾਡੇ ਵੱਲ ਦੇਖ ਰਹੇ ਨੇ, ਇਹ ਡਰ ਰਹਿੰਦਾ? ਹਾਂਜੀ, ਇਹ ਡਰ ਹਮੇਸ਼ਾ ਰਹਿੰਦਾ ਹੈ। ਇਹ ਕਿਉਂ ਰਹਿੰਦਾ? ਕਿਉਂਕਿ ਜਿਹੜੀ ਓ ਮਾਈ ਗॉड, ਜਿਹੜੇ ਸਪੈਸ਼ਲੀ ਜਿਹੜੇ ਬੰਦੇ ਨੇ ਨਾ, ਉਹਨਾਂ ਇੱਕ ਤਾਂ ਮੈਂ ਮੈਸਕੁਲਿਨਿਟੀ, ਓਕੇ ਲੈਟ ਮੀ ਮੇਕ ਸੈਂਸ ਆਫ ਦਿਸ ਇਨ ਪੰਜਾਬੀ, let me say it in English and then we'll go from there, right? So ultimately men are attracted to trans women, and that's okay. It doesn't make them anything other than being attracted to trans women. If you're attracted to me, you're obviously attracted to women, right? But when you grasp the reality of being attracted to me, you feel like I must be gay or bi or something. मैं straight नहीं, बंदे नहीं लगता, and it's their own insecurity, right? So, and they don't want to accept the fact that it's okay. Like, that's, girl, she's a hot, beautiful woman. I'm attracted to her, and that's the end of that. It doesn't have to be more than that. Yeah. But they feel so insecure. ਇਹ ਮੈਸਕੁਲਿਨਿਟੀ ਦੇ ਖਿਲਾਫ ਚਲਾ ਜਾਂਦਾ ਹੈ ਨਾ, ਜੇ ਕਲਚਰਲੀ ਆਪਾਂ ਦੇਖੀਏ, right? ਹੋ ਸਕਦਾ ਕਿ ਕਲਚਰਲੀ ਵੀ ਨਾ ਹੋਵੇ. No, it's not culturally. I have never dated around men. Every culture has been always the same. So, especially towards trans women. Finally, ਨਾ ਇਹ ਚੀਜ਼ ਹਾਲ ਹੀ ਦੇ ਵਿੱਚ ਇੰਡੀਅਨ ਫਿਲਮਸ ਨੇ ਦਿਖਾਈ, ਔਰ ਮੈਂ ਬੱਚਿਆਂ ਦੇ ਨਾਲ ਉਹ ਫਿਲਮ ਦੇਖੀ, ਔਰ ਮੇਰੇ ਵਾਸਤੇ ਉਹ ਬੱਚਿਆਂ ਨੂੰ ਦਿਖਾਉਣੀ ਬਹੁਤ ਜ਼ਰੂਰੀ ਸੀ। ਚੰਡੀਗੜ੍ਹ ਕਰੇ ਆਸ਼ਕੀ, ਹੈ ਨਾ, ਆਯੁਸ਼ਮਾਨ ਐਂਡ ਵਾਣੀ, ਐਂਡ ਦ ਵੇ ਇਟ ਵਾਜ਼ ਡਨ, ਮੇਰੇ ਵਾਸਤੇ, ਜਿਹਨੂੰ ਇਸ ਦੁਨੀਆ ਬਾਰੇ ਸ਼ਾਇਦ ਉਦੋਂ ਕੁਛ ਨਹੀਂ ਸੀ ਪਤਾ, ਮੈਨੂੰ ਬਹੁਤ ਕਮਾਲ ਦੀ ਲੱਗੀ ਔਰ ਕਮਾਲ ਦੀ ਕੋਸ਼ਿਸ਼ ਲੱਗੀ। ਤੁਸੀਂ ਜਦੋਂ ਉਹੋ ਜਿਹੀ ਕੋਈ ਚੀਜ਼ ਦੇਖਦੇ ਹੋ ਤਾਂ ਤੁਸੀਂ ਕੀ ਮਹਿਸੂਸ ਕਰਦੇ ਹੋ? ਦੇਖੋ, ਕੁਛ ਤਾਂ ਮੈਨੂੰ ਇਹ ਲੱਗਦਾ ਵੀ ਫਾਈਨਲੀ ਕੋਈ ਗੱਲਾਂ ਹੋ ਰਹੀਆਂ ਜਿਹੜੀਆਂ ਪਹਿਲਾਂ ਨਹੀਂ ਹੁੰਦੀਆਂ ਸੀ, ਹੈ ਨਾ। ਪਰ ਮੇਰੀ ਬਸ ਇਹੀ ਦੁਆ ਹੈ ਕਿ, ਔਰ ਇਹੀ ਇੱਛਾ ਹੈ ਕਿ ਉਹਦੇ 'ਚ ਸ਼ਾਇਦ there were it's a beautiful film, by the way. Yeah. And but there's so many things that they got wrong in it. Like what? For example, ਮੈਂ ਕਿਸੇ ਨੂੰ ਆਪਣੀਆਂ ਪੁਰਾਣੀਆਂ ਫੋਟੋਜ਼ ਜਦ ਬੱਚੇ ਹੁੰਦੇ ਦਿਖਾਉਂਗੀ, ਜਦੋਂ ਮੈਂ ਐਜ਼ ਅ ਮੁੰਡਾ ਦਿਖਦੀ ਸੀ, ਮੈਂ ਉਹ ਫੋਟੋ ਕਿਸੇ ਨੂੰ ਨਹੀਂ ਦਿਖਾਉਂਗੀ। ਐਂਡ ਹੈ ਨਾ ਜਿਵੇਂ, ਐਂਡ ਦੂਜੀ ਗੱਲ, ਇੰਨੀ ਦੇਰ ਬਿਨਾਂ ਦੱਸੇ ਕਿਸੇ ਨੂੰ ਆਮ ਟਰਾਂਸ ਲੋਕ ਨਹੀਂ ਰਹਿੰਦੇ ਹੈਗੇ, ਸਪੈਸ਼ਲੀ ਜਦੋਂ ਮੈਂ ਨਾਲ ਦੀ ਨਾਲ ਨਹੀਂ ਦੱਸਦੀ ਜਦੋਂ ਕੋਈ ਮੈਨੂੰ ਤੇ ਸਮਝੋ ਮੈਨੂੰ ਡੇਟ ਲਈ ਪੁੱਛਦਾ, ਪਰ ਜਦੋਂ ਮੈਂ ਡਿਸਾਈਡ ਕਰ ਲੈਂਦੀ ਹਾਂ ਕਿ ਜਾਂ ਉਹਨਾਂ ਨੂੰ ਡਿਸਾਈਡ ਕਰ ਲੈਂਦੇ ਨੇ ਮੈਂ ਵੀ ਅਸੀਂ ਰੋਮਾਂਟਿਕਲੀ ਇਨਵੋਲਵਡ ਹੋਣਾ, I usually tell them, right? Right, so that was the biggest part that they got wrong in that movie. Only because it leads to a negative stereotype that us as trans women are out here fooling men and not telling them, and you know, ਤੁਸੀਂ ਲੁਕੋ ਰਹੇ ਹੋ ਉਸ ਚੀਜ਼ ਨੂੰ intentionally. ਇਹ ਚੀਜ਼ ਹਾਲ ਹੀ ਦੇ ਵਿੱਚ ਮੇਡ ਇਨ ਹੈਵਨ ਨੇ ਵੀ ਦਿਖਾਈ, ਜਿਹੜੀ ਜ਼ੋਇਆ ਅਖਤਰ ਤੇ ਫਰਹਾਨ ਅਖਤਰ ਨੇ ਪ੍ਰੋਡਿਊਸ ਕੀਤੀ ਹੈ, ਜਿਹੜੀ ਸੀਰੀਜ਼, ਉਹਦੇ ਵਿੱਚ ਫਾਈਨਲੀ ਇੱਕ ਟਰਾਂਸ ਵੂਮਨ ਐਕਟਰ ਨੂੰ ਲਿਆ ਗਿਆ, ਐਂਡ ਇਟ ਵਾਜ਼ਨਟ ਜਸਟ ਵਨ ਸਟੋਰੀ, ਉਹ ਸਾਰੀ ਜਿਹੜੀ ਸੀਰੀਜ਼ ਸੀਗੀ ਉਹਦੇ ਵਿੱਚ ਉਹਨਾਂ ਦਾ ਬਹੁਤ ਇੰਪੋਰਟੈਂਟ ਰੋਲ ਸੀ, ਔਰ ਇਸ ਚੀਜ਼ ਨੂੰ ਹੈਂਡਲ ਕੀਤਾ ਗਿਆ। ਔਰ ਇਹ ਚੀਜ਼ ਮੈਂ ਵਾਰ-ਵਾਰ ਦੇਖ ਰਹੀ ਸੀ ਕਿ ਉਹ ਜਦੋਂ ਡੇਟ 'ਤੇ ਜਾਣਾ ਚਾਹੁੰਦੇ ਸੀ, ਸ਼ੀ ਇਜ਼ ਸੀਕਿੰਗ ਦੈਟ, ਰਾਈਟ, ਉਹ ਹਮੇਸ਼ਾ ਇਹ ਜ਼ਿਕਰ ਕਰਦੇ ਸੀ ਕਿ ਉਹ ਟਰਾਂਸ ਨੇ। ਹਾਂਜੀ, ਇਹ ਕਿਉਂ ਜ਼ਰੂਰੀ ਆ ਤੁਹਾਡੇ ਵਾਸਤੇ? Yes, oh my God, this is so complicated in so many ways, because I'm still trying to figure out what is the right way. Like,
ਜੇ ਤਾਂ if they meet me online, they obviously know I'm trans because it's all over my social media now. But if they get to meet me in person, sometimes it's really hard for me to, there's no right moment. Like, we're hanging out. ਕਰਨਾ ਔਖਾ ਹੈ. Yeah, ਕਦੋਂ ਮੈਂ ਮੈਨੂੰ ਹਜੇ ਤੱਕ ਯਾਦ ਹੈ, recently, this happened recently, and I was just talking to my friends about this. My friends and I after work went to get drinks. And sorry, can I talk about drinking? Of course. Okay. Absolutely. Yeah. My friends and I went to get drinks after work, and we were at a bar. There were a group of guys that came in. It was Caribana weekend, and one of the guys was, it was like a bunch of basketball players, and out of everybody, he was looking at me, and I just smiled back because he was smiling at me. And then when we left the bar, he chased after me and my friend, and it was raining, to give me, like, be like, you forgot something. And I was like, what? And he's like, oh, it's my number, and my name is, and text me. And first of all, it's raining and I'm trying to get home. Baby, at what point am I going to be like, by the way, I just want to let you know. I just want to let you know, right? Yeah. So I was like, okay, I'm going to text him. I'm going to tell him, but hey, sure, I think you're cute. Everything's great. But just so you know, ਘਰ ਗਈ, ਘਰ ਜਾ ਕੇ ਮੈਂ ਮੈਸੇਜ ਕੀਤਾ, ਉਹ ਕਹਿੰਦਾ ਮੈਂ ਇੱਥੇ ਸਿਰਫ ਵੀਕਐਂਡ ਲਈ ਆ। ਤੇ ਮੈਂ ਕਿਹਾ ਯਾਰ ਮੈਂ ਹੁਣ ਹਰ ਕਿਸੇ ਨੂੰ ਆਪਣੀ ਕਹਾਣੀ ਦੱਸਾਂ, ਕਿਉਂ ਦੱਸਾਂ? ਚੱਲ ਜੇ ਅਸੀਂ ਡੇਟ ਤੇ ਗਏ ਤਾਂ ਅਸੀਂ ਲੰਚ ਕਰਾਂਗੇ, ਡਿਨਰ ਕਰਾਂਗੇ, whatever it is, and then ਇੱਕ ਦੂਜੇ ਨੂੰ ਜਾਣਾਂਗੇ ਤਾਂ ਫਰੈਂਡ ਮਿਲ ਜੂਗਾ, ਬਾਅਦ ਚ ਦੱਸ ਦਾਂਗੇ ਨਾ, ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ। ਪਰ ਮਨ ਚ ਫਿਰ ਵੀ ਡਰ ਸੀ ਵੀ ਜੇ ਮੈਂ ਇਹਨੂੰ ਨਾ ਦੱਸਿਆ ਨਾ ਤਾਂ ਕੱਲ ਨੂੰ ਮੈਨੂੰ ਕਹੋ ਵੀ ਤੂੰ ਮੈਨੂੰ ਧੋਖਾ ਦਿੱਤਾ ਹੈ। ਚਾਹੇ ਮੇਰੀ ਚਾਹੇ ਦੇਖੋ ਤੁਸੀਂ ਮੈਨੂੰ ਮਿਲ ਰਹੇ ਹੋ ਐਜ਼ ਔਰਤ, ਮੈਂ ਹੈ ਵੀ ਔਰਤ, ਹਰ ਚੀਜ਼ ਮੇਰੀ ਜ਼ਿੰਦਗੀ, ਮੇਰੀ ਦੁਨੀਆ, ਮੈਂ 18 ਸਾਲ ਤੋਂ ਐਜ਼ ਔਰਤ ਰਹਿ ਰਹੀ ਹਾਂ, ਹੈ ਨਾ, ਤਾਂ ਝੂਠ ਤਾਂ ਨਹੀਂ, ਪਰ ਫਿਰ ਵੀ ਦੁਨੀਆ ਮੈਨੂੰ ਇਹ ਗਿਲਟੀ ਬਹੁਤ ਫੀਲ ਕਰਾਉਂਦੀ ਹੈ। ਤਾਂ ਉਹ ਅੰਦਰ ਗਿਲਟ ਹੈਗੀ ਹੈ ਵੀ ਜੇ ਮੈਂ ਨਾ ਦੱਸਿਆ ਸ਼ਾਇਦ ਮੈਨੂੰ ਕਹਿਣ ਵੀ ਤੂੰ ਮੈਨੂੰ ਧੋਖਾ ਦਿੱਤਾ ਹੈ। ਤਾਂ ਆਪਾਂ ਸ਼ੁਰੂ ਤੋਂ ਹੀ ਦੱਸੀਦਾ, ਜੇ ਮੈਨੂੰ ਇਕੱਲਾ ਵੀ ਰਹਿਣਾ ਪੈ ਜੇ ਨਾ ਸਾਰੀ ਉਮਰ ਤਾਂ ਵੀ ਸਹੀ ਹੈ, ਪਰ ਆਪਾਂ ਦੱਸ। ਪਰ ਟਿਪੀਕਲੀ ਰਿਐਕਸ਼ਨ ਕੀ ਹੁੰਦਾ ਜਦੋਂ ਤੁਸੀਂ ਦੱਸਦੇ ਹੋ? there's mixed reactions usually. ਮੁੰਡੇ ਤਾਂ ਕਹਿੰਦੇ ਨੇ ਵੀ, so everybody still says like, okay, well, I think you're attractive, but it's not for me, right? Like, it's all like, that's the baseline, that's where we start. And then a few days later it's like, maybe I can get to know you. So my last relationship was like that. We worked together, I wasn't out at work. He asked me out and I said I don't want to, I'm not interested. First of all, we work together. Yeah, that's awkward. So then when he left that workplace and went to a different branch, he asked me out again, and then when I said, well, just so you know, I'm trans, and I don't want you to be outing me at work. I don't want to talk about this at work. ਕੰਮ ਤੇ ਇਹਦੇ ਬਾਰੇ ਮੈਂ ਗੱਲ ਨਹੀਂ ਕਰਨਾ ਚਾਹੁੰਦੀ, ਤੁਸੀਂ ਰੈਡੀ ਨਹੀਂ ਹੋ। ਹਾਂਜੀ, that's fine. ਤੇ ਉਹ he was like, okay, well, that's not for me, but I've known you for a while. Good luck. I was like, okay, sounds good. No hard feelings, baby. Really? Yeah. But then 2 days later, no, ਛੋਟੇ ਹੁੰਦੇ ਜਦੋਂ 18-19 ਸਾਲ ਦੇ ਸੀ ਨਾ ਉਦੋਂ ਲੱਗਦਾ ਸੀ। ਹੁਣ baby, I'm a 26-year-old woman. If you want me, you gotta want me for all that I am. I agree. If you don't, then okay, next. There's, and if there's nobody ultimately for me, I'm happy by myself, right? Like, life's a lot more than finding and seeking validation in love and men. Do I need love? Of course I do, right? But if romantic love isn't written for me, that's okay. ਹੁਣ ਇੱਕ ਚੀਜ਼ ਜਿਹੜੀ ਮੈਨੂੰ ਨਜ਼ਰ ਆ ਰਹੀ ਹੈ ਨਾ ਤੁਹਾਡੇ ਸੋਸ਼ਲ ਮੀਡੀਆ ਤੇ, ਉਹ ਇੱਕ ਪੰਜਾਬੀ ਕਮਿਊਨਿਟੀ ਦੇ ਵਿੱਚ ਐਕਸੈਪਟੈਂਸ ਜਿਹੜੀ ਹੈ ਕਿ ਤੁਸੀਂ ਮੇਰੇ ਵੱਲ ਹੱਥ ਵਧਾਓ ਨਾ ਵਧਾਓ, ਮੈਂ ਤੁਹਾਡੇ ਵੱਲ ਹੱਥ ਵਧਾ ਰਹੀ ਹਾਂ। ਉਹ ਚੀਜ਼ ਮੈਨੂੰ ਟੋਰਾਂਟੋ ਪ੍ਰਾਈਡ ਦੇ ਵਿੱਚ ਨਜ਼ਰ ਆਈ, ਕਿਉਂਕਿ ਉਹਨਾਂ ਨੇ ਪੰਜਾਬੀ ਪ੍ਰਾਈਡ ਦੀ ਸਟੇਜ ਲਾਈ ਹੋਈ ਸੀ ਪਹਿਲੀ ਵਾਰੀ, ਹੈ ਨਾ। ਉਹ ਕਿਉਂ ਜ਼ਰੂਰੀ ਸੀ ਤੁਹਾਡੇ ਵਾਸਤੇ? ਇੱਕ ਤਾਂ ਮੈਨੂੰ ਇੰਨੇ ਸਾਲ ਜਦੋਂ ਮੈਂ ਆਪਣੀ ਪੰਜਾਬੀਅਤ ਨੂੰ ਆਪਣੇ ਆਪ ਤੋਂ ਦੂਰ ਰੱਖਿਆ ਨਾ, ਤਾਂ ਮੈਨੂੰ ਘਰ ਜਾ ਕੇ ਹੁਣ 2022 ਚ ਦਸੰਬਰ ਗਈ ਹਾਂ, ਉਦੋਂ ਪਤਾ ਲੱਗਿਆ ਕਿ ਨਹੀਂ, ਚਾਹੇ ਕੁਛ ਵੀ ਹੈ, ਚਾਹੇ ਜਿੰਨਾ ਮਰਜ਼ੀ ਮੈਂ ਆਪਣੇ ਪੰਜਾਬੀਅਤ ਤੋਂ ਦੂਰ ਹਾਂ, ਤਾਂ ਮੇਰੇ ਅੰਦਰ ਬਹੁਤ ਅਪਰੀਸੀਏਸ਼ਨ ਹੈ ਪੰਜਾਬੀ ਕਲਚਰ ਨੂੰ ਲੈ ਕੇ ਆਪਣੇ। ਔਰ ਜਿੰਨਾ ਸੂਟ ਜੱਚਦਾ ਹੈ ਮੈਕੈਂਜ਼ੀ ਤੁਹਾਨੂੰ, ਉਹ ਜਿਹੜੀਆਂ ਮੈਂ ਆਈ ਵਾਸ ਗੈਟਿੰਗ ਸੋ ਜੈਲਸ, ਕਿਉਂਕਿ ਉਹ ਇੰਡੀਆ ਦੇ ਵਿੱਚ ਜਿਹੜੇ ਸੂਟ ਪਾ ਕੇ ਤੇ ਪੱਖੀ ਚੱਲਦੇ ਆ ਦੀਆਂ ਫੋਟੋਜ਼ ਐਂਡ ਫੁਲਕਾਰੀ ਪਾਈ, ਸਰੋਂ ਦਾ ਖੇਤ, ਹੈ ਨਾ। ਉਹ ਪਤਾ ਤੁਹਾਨੂੰ ਮੇਰੀਆਂ ਸਾਰੀਆਂ ਛੋਟੇ ਹੁੰਦੇ ਦੀਆਂ ਫੈਂਟਸੀ ਸੀ, ਮੈਂ 1 ਮਹੀਨੇ 'ਚ ਸਾਰੀਆਂ ਫੈਂਟਸੀਜ਼ ਪੂਰੀਆਂ ਕੀਤੀਆਂ। ਮੰਮੀ ਨੇ ਕਿਹਾ ਸਾਰੇ ਸੂਟ ਕੱਢੋ, ਮੈਂ ਕਿਹਾ ਜੋ ਵੀ, ਮੈਨੂੰ ਪਤਾ ਨਹੀਂ ਸੀ ਉਹਦੇ ਸੂਟ ਮੈਨੂੰ ਫਿੱਟ ਆਉਣਗੇ, ਪਰ ਫਿਰ ਵੀ ਉਹਨਾਂ ਦੇ ਉਹ ਸਿੱਧੇ ਸਿੱਧੇ ਹੈ ਨਾ 80-90 ਦੇ ਦਹਾਕੇ ਦੇ ਸੂਟ ਮੇਰੇ ਪੂਰੇ ਫਿੱਟ ਵਧੀਆ ਆਏ, ਚੁੰਨੀ ਰਹਿ ਕੇ ਆਪਾਂ ਖੇਤਾਂ 'ਚ ਘੁੰਮੇ, ਆਪਾਂ ਸਭ ਉਹ ਸਭ। ਔਰ ਕਿੰਨੀ ਖੁਸ਼ੀ ਦੀ ਗੱਲ ਹੈ ਕਿ ਜਦੋਂ ਤੁਸੀਂ ਉਹ ਵੀਡੀਓ ਸਾਂਝੀ ਕਰਦੇ ਹੋ ਜਿਹਦੇ ਵਿੱਚ ਤੁਹਾਡੇ ਮਦਰ ਨੇ ਤੁਹਾਡੀ ਉਹ
ਜਿਹੜੀ ਪੱਖੀ ਝਲਦਿਆਂ ਦੀ ਫੋਟੋ ਹੈ ਹਨਾ ਉਹਦੇ ਉੱਤੇ ਔਰ ਵੀਡੀਓ ਆ ਉਹਦੇ ਤੇ ਬੋਲੀਆਂ ਪਾਈਆਂ ਹੋਈਆਂ ਨੇ ਕਿਉਂਕਿ ਉਹਨਾਂ ਨੇ ਜਦੋਂ ਉਹ ਦੇਖੀ ਤਾਂ ਉਹ ਤੁਹਾਡੇ ਨਾਲ ਬੋਲੀਆਂ ਸਾਂਝੀਆਂ ਕਰ ਰਹੇ ਨੇ ਵੌਇਸ ਨੋਟ ਤੇ ਔਰ ਤੁਸੀਂ ਉਹ ਵੌਇਸ ਨੋਟ ਸਾਂਝੇ ਕੀਤੇ ਸੀਗੇ। ਮੇਰੇ ਮਮ ਹਜੇ ਵੀ ਕਹਿੰਦੇ ਨੇ ਵੀ ਮੇਰੇ ਸਾਰੇ ਚਾਅ ਜਿਹੜੇ ਮੇਰੀ ਧੀ ਨਾਲ ਹੈਗੇ ਸੀ ਹੁਣ ਮੈਂ ਪੂਰੇ ਕਰਨੇ ਨੇ ਤਾਂ ਮੈਂ ਹੁਣ ਉਹ ਕਰ ਰਹੀ ਹਾਂ। ਦੈਟਸ ਬਿਊਟੀਫੁਲ। ਤੇ ਮੈਂ ਵੀ ਆਪਣੇ ਆਪ ਨੂੰ ਨਾ ਐਜ਼ ਅ ਟੀਨੇਜਰ ਥੋੜਾ ਜਾਣਦਾ ਮੰਗਦਾ। ਆਬਵੀਅਸਲੀ ਆਮ ਅ ਗਰੋਨ ਵੂਮਨ ਐਂਡ ਆਈ ਕੈਨਟ ਬੀ ਅ ਟੀਨੇਜਰ ਨੋ ਮੋਰ ਬਟ ਮੇਰੀ ਪੰਜਾਬੀਅਤ ਨੂੰ ਲੈ ਕੇ ਮੈਂ ਆਪਣੇ ਆਪ ਨੂੰ ਮੌਕਾ ਦੇ ਰਹੀ ਹਾਂ ਕਿ ਮੈਂ ਉਵੇਂ ਜਾਵਾਂ। ਤੇ ਹਾਂ ਚਲੋ ਕੁਛ ਗੱਲਾਂ ਨੇ ਮੈਂ ਨਹੀਂ ਐਕਸਪੀਰੀਅੰਸ ਕਰ ਸਕਦੀ ਹੁਣ ਉਹ ਟਾਈਮ ਲੰਘ ਗਿਆ ਪਰ ਜਿੰਨਾ ਕਰ ਸਕਦੇ ਹਾਂ ਜਿੰਨਾ ਵਿਰਸੇ ਨਾਲ ਜਿੰਨਾ ਜੁੜ ਸਕਦੇ ਹਾਂ ਚਾਹੇ ਜਿੰਨਾ ਮਰਜ਼ੀ ਹੇਟ ਮਿਲੇ ਹੈ ਨਾ ਆਨਲਾਈਨ ਇਹ ਵੋ। ਮੇਰੀ ਥਿਊਰੀ ਇਹੀ ਹੈ ਕਿ ਯਾਰ ਉਹ ਆਪ ਵੀ ਦੁਖੀ ਨੇ ਸਾਰੇ ਜੇ ਉਹ ਮੈਨੂੰ ਗਲਤ ਕਹਿ ਕੇ I know this is a little bit of a weird theory when it comes to my haters ਪਰ ਮੇਰੇ ਤਾਂ ਇਹੀ ਅਪਰੋਚ ਹੈ ਵੀ ਉਹ ਆਪਣੀ ਜ਼ਿੰਦਗੀ 'ਚ ਬਹੁਤ ਦੁਖੀ ਨੇ ਤਾਂ ਹੀ ਮੈਨੂੰ ਸਾਰਾ ਕੁਝ ਕਹਿ ਰਹੇ ਨੇ। ਔਰ ਇਹ ਸੱਚ ਵੀ ਤਾਂ ਹੈ। ਹਾਂਜੀ ਮੈਨੂੰ ਤਾਂ ਤਰਸ ਆਉਂਦਾ ਜਿਹੜੇ ਲੋਕ ਨੈਗੇਟਿਵਿਟੀ ਸੋਸ਼ਲ ਮੀਡੀਆ ਉੱਤੇ ਪ੍ਰੋਜੈਕਟ ਕਰਦੇ ਇਹਦਾ ਮਤਲਬ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੰਨੇ ਔਖੇ ਹੋ ਕਿ ਤੁਹਾਡੇ ਤੋਂ ਕੋਈ ਸੌਖਾ ਦੇਖਿਆ ਨਹੀਂ ਜਾਂਦਾ ਰਾਈਟ। ਇੱਕ ਤਾਂ ਉਹਨਾਂ ਨੂੰ ਆਉਣਾ ਵੀ ਯਾਰ ਅਸੀਂ ਖੁਦ ਦੀ ਜ਼ਿੰਦਗੀ ਨਹੀਂ ਖੁੱਲ੍ਹ ਕੇ ਜਾ ਰਹੇ ਇਹ ਤਾਂ ਟ੍ਰਾਂਸ ਹੋ ਕੇ ਵੀ ਇਹ ਤਾਂ ਸਭ ਤੋਂ ਆਰਾਮ ਨਾਲ ਜਾ ਰਹੀ ਹੈ ਇੰਨਾ ਇਹਦੇ 'ਚ ਕੌਨਫੀਡੈਂਸ ਹੈ ਜਿੱਥੇ ਜਾ ਰਹੀ ਉੱਥੇ ਸਾਨੂੰ ਜਾਣ ਦਾ ਮੌਕਾ ਮਿਲਦਾ। ਇਹ ਕੌਨਫੀਡੈਂਸ ਸੱਚ ਹੈ ਕਿ ਇਹ ਕੌਨਫੀਡੈਂਸ ਕਿਤੇ ਨਾ ਕਿਤੇ ਡਿਫੈਂਸ ਮੈਕੈਨਿਜ਼ਮ ਵੀ ਹੈ। ਉਹ ਤਾਂ ਦੇਖੋ ਸਾਰੇ LGBT ਲੋਕਾਂ 'ਚ ਹੀ ਹੁੰਦਾ ਜਦੋਂ ਸਾਡੇ ਸਾਨੂੰ ਪਤਾ ਵੀ ਤੁਸੀਂ ਸਾਨੂੰ ਕੁੱਟ ਮਾਰ ਜ਼ਰੂਰ ਕਰ ਸਕਦੇ ਹੋ ਪਰ ਸਾਡੇ ਜਿਹੜੇ ਡਿਲੂਜਨ ਹੈ ਕੌਨਫੀਡੈਂਸ ਡਿਲੂਜਨ ਹੈ ਜਿਹੜੀ ਹੈ ਨਾ ਉਹਨੂੰ ਨਹੀਂ ਤੁਸੀਂ ਢਾਹ ਸਕਦੇ। ਕੁੱਟ ਮਾਰ ਆਮ ਹੁੰਦੀ ਹੈ ਇਹਦੇ ਬਾਰੇ ਸੁਣਿਆ ਵੀ ਹੈ। ਹਾਂਜੀ ਤੁਸੀਂ ਵੀ ਇਸ ਤੋਂ ਲੰਘ ਚੁੱਕੇ ਹੋ ਫਿਜ਼ੀਕਲੀ ਤੁਹਾਨੂੰ ਅਸੌਲਟ ਕੀਤਾ ਗਿਆ ਤੁਸੀਂ ਇਹਦੇ ਬਾਰੇ ਜ਼ਿਕਰ ਵੀ ਕੀਤਾ ਆਪਣੇ ਟਿਕਟੋਕ ਉੱਤੇ ਤੁਹਾਡੇ ਬੁੱਲ ਉੱਤੇ ਹਾਂਜੀ ਜਿਹੜਾ ਸਕਾਰ ਹੈ ਉਸ ਦੀ ਦੇਣ। ਹਾਂਜੀ ਕਿੰਨਾ ਕੁ ਡਰ ਹਮੇਸ਼ਾ ਜ਼ਿਹਨ ਦੇ ਵਿੱਚ ਰਹਿੰਦਾ? ਬਹੁਤ ਰਹਿੰਦਾ ਸਪੈਸ਼ਲੀ ਪੰਜਾਬੀ ਮੁੰਡਿਆਂ ਨੂੰ ਲੈ ਕੇ ਬਹੁਤ ਰਹਿੰਦਾ ਤਾਂ ਹੀ ਹਜੇ ਤੱਕ ਕਿਸੇ ਪੰਜਾਬੀ ਮੁੰਡੇ ਦੇ ਕੋਲ ਨਹੀਂ ਆ ਸਕੀ ਈਵਨ ਐਜ਼ ਫਰੈਂਡਸ ਬਹੁਤ ਔਖਾ ਹੁੰਦਾ ਮੈਨੂੰ। ਡਿਫੈਂਸ 'ਚ ਹੀ ਰਹਿੰਦੀ ਹਾਂ ਹਮੇਸ਼ਾ ਜਦੋਂ ਵੀ ਪੰਜਾਬੀ ਬੰਦਿਆਂ ਦੇ ਆਲੇ ਦੁਆਲੇ ਹੁੰਦੀ ਹਾਂ। ਆਪਣੀ ਸਿੱਖ ਕੌਮ ਇੰਨੀ ਸਪੋਰਟਿਵ ਹੈ ਤੁਸੀਂ ਇਹ ਦੇਖੋ ਸਾਰੀ ਦੁਨੀਆ ਨੂੰ ਆਪਾਂ ਐਜ਼ ਅ ਸੇਫਟੀ ਦਾ ਸਿੰਬਲ ਵਿਜ਼ੀਬਲੀ ਹਾਂ ਹਰ ਕੋਈ ਕਹਿੰਦਾ ਗੋਰੇ ਕਹਿੰਦੇ ਨੇ ਕਾਲੇ ਹਰ ਕੋਈ ਕਹਿੰਦਾ ਵੀ ਜਦੋਂ ਅਸੀਂ when we see a guy with a turban we feel safe because right ਉਹ ਆਪਣੀ ਆਈਡੈਂਟੀਟੀ ਹੈ। ਪਰ ਮੈਨੂੰ ਮੇਰੇ ਖੁਦ ਦੇ ਸਪੈਸ਼ਲੀ ਆਪਣੇ ਲੋਕਾਂ ਤੋਂ ਮੈਨੂੰ ਬਹੁਤ ਡਰ ਲੱਗਦਾ ਵੀ ਯਾਰ ਜਿਹੜੇ ਛੋਟੇ ਹੁੰਦੇ ਤੋਂ ਇੰਨੀ ਕੁੱਟਮਾਰ ਹੁੰਦੀ ਆਈ ਹੈ ਜਾਂ ਇੰਨਾ ਕੁਛ ਕਹਿੰਦੇ ਨੇ ਵੀ ਹੁਣ ਨਾ ਹੋਵੇ। ਇਹੋ ਜਿਹਾ ਕੋਈ ਇਨਸੀਡੈਂਟ ਐਜ਼ ਐਨ ਅਡਲਟ ਹੋਇਆ ਤਾਂ ਕਰਕੇ ਡਰ ਲੱਗਦਾ? ਹਾਂਜੀ ਉਹ ਚਲੋ ਉਹ ਤਾਂ ਹਰ ਕਿਸੇ ਦੇ ਜ਼ਿੰਦਗੀ 'ਚ ਹੁੰਦੇ ਨੇ ਸਪੈਸ਼ਲੀ ਮੇਰੇ ਵਰਗੇ ਲੋਕ ਕੁੜੀਆਂ ਦੇ ਹੈਗੇ ਨੇ ਜਿਹੜੇ ਇਨਸੀਡੈਂਟ ਦੀ ਆਪਾਂ ਗੱਲ ਕੀਤੀ ਸੀ ਉਦੋਂ ਇਹੀ ਹੋਇਆ ਸੀ ਵੀ ਉਹ ਮੈਨੂੰ ਕਹਿ ਰਹੀ ਸੀ ਹੈ ਨਾ ਛੱਕਾ ਅਤੇ ਮੈਂ ਕਿਹਾ ਮੈਂ ਨਹੀਂ ਤੇਰੀ ਫੈਮਿਲੀ ਹੋਊਗੀ ਅਤੇ ਉਹਨੇ ਆ ਕੇ ਬਸ ਨਾਲ ਦੇ ਨਾਲ ਮੇਰੇ ਹੈ ਨਾ ਮਾਰਨਾ ਸ਼ੁਰੂ ਕਰ ਦਿੱਤਾ ਮੇਰਾ ਬੁੱਲ ਪੱਟ ਗਿਆ। ਪਰ ਉਹ ਤੋਂ ਬਿਨਾਂ ਵੀ ਹੋਰ ਵੀ ਜਦੋਂ ਮੈਨੂੰ ਯਾਦ ਆਇਆ ਮੈਂ ਪਹਿਲੀ ਵਾਰ ਜਦੋਂ ਡੇਟ 'ਤੇ ਗਈ ਹਾਂ ਇੱਥੇ 19 ਸਾਲ ਦੀ somebody asked me out on a date and I went on a date. I thought I told I did not I thought let me be very clear because this is going to be misconstrued. I told the person that I was trans and it was also it was off of a dating app so it was in my bio. He chose to ignore it or whatever. We were talking and then he asked me why I moved to Canada and I said to finish my transition and he freaked the F out. We were in his car because we were driving to the place that we were going to and I was 19. Yeah, I was 19 and he started calling me the slurs and he opened the door and he kicked me out with his leg. Like he literally he pulled the car over, opened the door, kicked me out. That was the day that I was like, ooh, never again. I was so upfront and honest with my life. Nobody will ever have access to me like this ever again. And this has to stop. So I just kind of like kept to myself for the most part after that. And I've always been very like careful of whoever asks me out. And if even, you know what, this is the thing. I know I'm conventionally attractive. So a lot of people pursue me with a lot of intent. But I cannot just overlook the fact that the world is a very hostile place for trans people, especially currently, that I'm very careful with just letting myself live. And that's all I hope for. That one day, people like me can just kind of like live. If you're asking me on a date, we should be able to just go for a coffee and then figure this out later, right? And not think about, I shouldn't have to tap into my trauma. Any kind of physical abuse. Yeah, exactly, right. It's so unjustified. Yeah. So that's always as an afterthought. So ideal ਦੁਨੀਆ ਇਹਦੇ ਵਿੱਚ ਇੰਗਲਿਸ਼ ਤਾਂ ਤੁਸੀਂ ਜ਼ਿਕਰ ਕੀਤਾ ਹਾਂਜੀ ਆਈਡੀਅਲ ਦੁਨੀਆ ਦੇ ਵਿੱਚ LGBTQ ਜਿਹੜੇ ਲੋਕ ਨੇ ਉਹਨਾਂ ਦੇ ਵਾਸਤੇ ਕੀ ਵਿਸ਼ ਕਰਦੇ ਹੋ ਕੀ ਤਮੰਨਾ ਹੈ?
ਇੱਕ ਇਹ ਤਮੰਨਾ ਹੈ ਕਿ ਇੱਕ ਤਾਂ ਚਲੋ ਖੁੱਲ੍ਹ ਕੇ ਜਾਣ ਦਾ ਤਾਂ ਹਰ ਕੋਈ ਚਾਹੁੰਦਾ ਹੁੰਦਾ ਹੈ ਨਾ, ਵੀ ਖੁੱਲ੍ਹ ਕੇ ਜਾਣ ਦਾ ਮੌਕਾ ਮਿਲੇ, ਕਿਸੇ ਤੋਂ ਕੋਈ ਚੀਜ਼ ਦਾ ਡਰ ਨਾ ਹੋਏ। ਸਿਰਫ ਕੱਪੜੇ ਪਾਉਣ 'ਤੇ ਇਹ ਚੀਜ਼ਾਂ ਤਾਂ ਬਹੁਤ ਛੋਟੀਆਂ ਨੇ ਹੈ ਨਾ, ਅਸੀਂ ਕਿਹੜਾ ਕਿਸੇ ਨੂੰ ਮਾਰ ਰਹੇ ਹਾਂ। ਆਪਣੀ ਫੈਮਲੀ ਤੋਂ ਦੂਰ ਜਾਣ ਦਾ ਮੌਕਾ ਨਾ ਮਿਲੇ। ਦੇਖੋ ਛੋਟੀ ਜਿਹੀ ਜ਼ਿੰਦਗੀ ਆ, ਉਹ 'ਚ ਵੀ ਜੇ ਆਪਾਂ ਇੰਨੀ ਦੂਰ ਇੱਕ ਦੂਜੇ ਤੋਂ ਰਹਿਣਾ ਤਾਂ ਕੀ ਫਾਇਦਾ। ਸਪੈਸ਼ਲੀ ਮੇਰੀ ਫੈਮਲੀ ਤੋਂ ਸਿਰਫ ਮੇਰੀ ਅਸਲੀਅਤ ਕਰਕੇ ਮੈਨੂੰ ਇੰਨਾ ਦੂਰ ਆਉਣਾ ਪਿਆ, ਨਹੀਂ ਤਾਂ ਮੈਂ ਤਾਂ ਕਦੇ ਨਾ ਜਾਂਦੀ, ਆਪਾਂ ਤਾਂ ਇੰਨੇ ਰਹਿਣਾ ਸੀ ਚਾਹੇ ਕੁਛ ਵੀ ਸੀ। ਤੇ ਲੁੱਕ ਕੇ ਨਾ ਜੀਣਾ ਪਵੇ, ਲੁੱਕ ਕੇ ਨਾ ਜਾਣਾ ਕਿ ਤੁਸੀਂ ਐਂ ਜੀ ਰਹੇ ਹੋ ਕਿ ਤੁਸੀਂ ਹੋ ਹੀ ਨਹੀਂ, ਤੇ ਤੁਸੀਂ ਕੁਛ ਪ੍ਰਟੈਂਡ ਕਰ ਰਹੇ ਹੋ। ਤੁਸੀਂ ਕਿੰਨੇ ਲੋਕਾਂ ਦੇ, ਔਰ ਜੋਲੀਨ ਦੇ ਨਾਲ ਵੀ ਇਹ ਜ਼ਿਕਰ ਹੋਇਆ ਸੀ, ਕਿੰਨੇ ਲੋਕੀ ਜਿਹੜੇ ਨੇ ਉਹਨਾਂ ਦੇ ਵਿਆਹ ਕਰਾ ਦਿੱਤੇ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਘਰਦਿਆਂ ਨੂੰ ਕਿ ਹਾਲਾਤ ਜਿਹੜੇ ਨੇ ਉਹ ਠੀਕ ਹੋ ਜਾਣਗੇ। ਟਿਕਟੋਕ ਪੰਜਾਬੀ ਦੇ ਵਿੱਚ ਸ਼ੁਰੂ ਕਰਨ ਦਾ ਇਹਦਾ ਵੀ ਇਹੀ ਕਾਰਨ ਸੀ ਕਿ ਥੋੜ੍ਹਾ ਜਿਹਾ ਪੰਜਾਬੀ ਕਮਿਊਨਿਟੀ ਨੂੰ ਅਵੇਅਰ ਕੀਤਾ ਜਾ ਸਕੇ, ਉਹ ਜਿਹੜੀਆਂ ਗਲਤ ਫਹਿਮੀਆਂ ਨੇ ਉਹਨਾਂ ਨੂੰ ਦੂਰ ਕੀਤਾ ਜਾ ਸਕਦੇ। ਕਿੰਨਾ ਕੁ ਕਾਮਯਾਬ ਹੋ ਸਕਿਓ ਇਸ ਦੇ ਵਿੱਚ? ਦੇਖੋ ਟਿਕਟੋਕ ਤੋਂ ਲੱਗਦਾ ਇੰਨਾ ਕਾਮਯਾਬ ਨਹੀਂ, ਕਿਉਂਕਿ ਇੰਨਾ ਉੱਥੇ ਹੇਟ ਮਿਲਦਾ ਹੈ ਨਾ, ਉਹਦਾ ਕੁਛ ਐਲਗੋਰਿਦਮ ਇਹੋ ਜਿਹਾ, ਅਤੇ ਉੱਥੇ ਹੇਟ ਜਿੰਨਾ ਹੀ ਹੇਟ ਕਮੈਂਟਸ ਆਉਂਦੇ ਉਨੇ ਜ਼ਿਆਦਾ ਵੀਡੀਓ ਵਾਇਰਲ ਹੁੰਦੀਆਂ, ਅਤੇ ਆਈ ਫੀਡ ਇਨਟੂ ਇਟ, full disclosure. Is that a fact? Is that oh my god, at least that's what's been my experience. Like as long as there's hate, I don't block people block their haters, right? I don't. Baby, comment, get my video, get it viral, say whatever you want to say, right? So I ਇਹ ਗੱਲਾਂ ਮੈਂ ਸ਼ੁਰੂ ਤੋਂ ਸੁਣਦੀਆਂ ਆਈਆਂ. This is nothing new. It's been 10 years since I started transitioning, so ਇਹ ਤਾਂ ਬਹੁਤ ਹੋਰ ਗੱਲਾਂ ਸੁਣੀਆਂ ਨੇ ਹੈ ਨਾ। ਇੱਕ ਦੋ ਗੱਲਾਂ ਤੁਹਾਨੂੰ ਲੱਗਦਾ ਤੁਸੀਂ ਕੁਛ ਕਹਿ ਕੇ ਮੇਰਾ ਕੀ ਖਾੜ ਲਓਗੇ ਯਾਰ, ਮੇਰੀ ਜਿੰਨੀ ਮੇਰੇ ਕੋਲ ਖੁੱਲ੍ਹ ਹੈ, ਜਿੰਨੀ ਆਜ਼ਾਦੀ ਆ, ਉਹ ਨਹੀਂ ਤੁਸੀਂ ਦੂਰ ਕਰ ਸਕਦੇ। ਆ ਜਿਹੜੀ ਸੈਲਫ ਅਸ਼ੋਰੈਂਸ ਹੈ ਨਾ, ਅਤੇ ਜਿਹੜਾ ਸੈਲਫ ਕੌਨਫੀਡੈਂਸ ਹੈ, ਆਈ ਰੀਅਲੀ ਹੋਪ ਕਿ ਹਰ ਇਨਸਾਨ ਦੇ ਵਿੱਚ ਹੋਵੇ। ਪਰ ਹਰ ਇਨਸਾਨ ਦੇ ਵਿੱਚ ਤਾਂ ਹੀ ਹੋਊਗਾ ਜੇ ਉਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਹੋਊਗਾ ਕਿ ਦਰਅਸਲ ਉਹ ਕੌਣ ਨੇ। ਤੁਹਾਨੂੰ ਇਹ ਚੀਜ਼ ਸ਼ੁਰੂ ਤੋਂ ਪਤਾ ਹੈ, ਔਰ ਮੈਕੈਂਜ਼ੀ ਮੈਨੂੰ ਇਹ ਲੱਗਦਾ ਕਿ ਆਪਣੀ ਜਿਹੜੀ ਅੱਜ ਦੀ ਗੱਲਬਾਤ ਹੈ ਨਾ, ਬੜੇ ਲੋਕਾਂ ਨੂੰ ਇੰਸਪਾਇਰ ਕਰੇਗੀ। ਕਿੱਦਾਂ ਲੱਗਿਆ ਚਾਹੇ ਮਿੱਠੀ ਤੇ ਆ ਕੇ? This is great. I want to say one more thing about your name. For when we say tea, especially in the queer community, we mean gossip. That's right. Okay, so it's like we're spilling tea with tea. Yeah. That's pretty much what the intent was. Awesome. Did you have a good time? That's all. I had a great time. Wonderful. Shukriya. Thank you for coming. Of course. Thank you so much for coming. Thank you.